ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਅੱਜ ਆਪਾਂ ਬਾਬਾ ਜਗਜੀਤ ਸਿੰਘ ਜੀ ਦੇ ਨਾਲ ਜੁੜੇ ਹੋਏ ਹਾਂ ਵੀ ਉਹਨਾਂ ਦੇ ਜੀਵਨ ਬਾਰੇ ਜਾਂ ਮਹਾਂਪੁਰਖਾਂ ਦੀ ਜਿਨ੍ਹਾਂ ਦੀ ਸੰਗਤ ਕੀਤੀ ਉਹਨਾਂ ਬਾਬਤ ਅੱਜ ਮਹਾਂਪੁਰਖਾਂ ਤੋਂ ਕੁਝ ਕੁ ਵਿਚਾਰ ਆਪਾਂ ਸਰਵਣ ਕਰਾਂਗੇ। ਸੋ ਬਾਬਾ ਜੀ, ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪ ਜੀ ਦੇ ਜੀਵਨ ਬਾਰੇ, ਆਪ ਜੀ ਦੇ ਮਾਤਾ ਪਿਤਾ ਜੀ ਜਾਂ ਆਪ ਜੀ ਦਾ ਜਿਹੜਾ ਜਨਮ ਸੀ ਉਹ ਕਿਹੜੇ ਨਗਰ ਵਿੱਚ ਹੋਇਆ, ਉਹਦੀ ਬਾਬਤ ਆਪ ਜੀ ਕਿਰਪਾ ਕਰਕੇ ਦੱਸਣਾ ਕਰੋਗੇ ਜੀ। ਹਰ ਚੀਜ਼ ਜਿਹੜੀ ਆ ਦੇਸ਼, ਕਾਲ ਤੇ ਵਸਤੂ, ਤਿੰਨ ਚੀਜ਼ਾਂ ਹੁੰਦੀਆਂ। ਦੇਸ਼, ਸਮਾਂ, ਵਸਤੂ ਜਿਹਦੇ ਦੁਆਰਾ ਕੋਈ ਨਾ ਕੋਈ ਕਾਰਨ ਬਣਦਾ, ਚਾਹੇ ਜਨਮ ਦਾ, ਚਾਹੇ ਰਹਿਣ ਦਾ, ਚਾਹੇ ਮੌਤ ਦਾ। ਇਹ ਤਿੰਨ ਚੀਜ਼ਾਂ ਪ੍ਰਧਾਨ ਰਹਿੰਦੀਆਂ। ਤੇ ਆਪਣੇ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਰਾਜਸਥਾਨ 'ਚੋਂ ਆਏ ਸੀ। ਇੱਕ ਸਾਡੇ ਮਤਲਬ ਪਰਿਵਾਰ ਉੱਥੇ ਚੱਲਦਾ ਤੇ ਕੁਝ ਜਿਹੜੀ ਬੰਸਾਵਲੀ ਆ ਉਹ ਸੂਰਜ ਵੰਸ਼ ਨਾਲ ਰਲਦੀ ਆ। ਉਹਦੇ 'ਚ ਲਛਮਣ ਤੇ ਸਾਨੂੰ ਉਹ ਬੰਸਾਵਲੀ ਮਿਲਦੀ ਆ। ਸ਼੍ਰੀ ਰਾਮ ਚੰਦਰ ਦੇ ਭਰਾ ਸੀਗੇ, 4 ਭਰਾ ਸੀ ਨਾ, ਮਹਾਰਾਜ ਰਾਮ ਚੰਦਰ ਜੀ, ਲਛਮਣ ਜੀ, ਸ਼ਤਰੂਘਨ ਤੇ ਭਰਤ। ਜਿੱਲੇ ਉਹਨੇ ਦਿਗਵਿਜੇ ਕੀਤੀ, ਰਾਮ ਰਾਜ ਕੀਤਾ, ਇਹ ਹਿੰਦੁਸਤਾਨ ਜਿਹੜਾ ਸੀ ਉਹਨੇ 4 ਭਰਾਵਾਂ ਨੂੰ 4 ਹਿੱਸਿਆਂ 'ਚ ਵੰਡ ਦਿੱਤਾ ਸੀ। ਤੇ ਲਛਮਣ ਜੀ ਨੂੰ ਜਿਹੜਾ ਹਿੱਸਾ ਆਇਆ ਉਹ ਹੇਮਕੁੰਟ ਦਾ ਹਿੱਸਾ ਆਇਆ ਸੀ, ਜਿਹਨੂੰ ਕਾਰਾਪਥ ਕਹਿੰਦੇ ਆ। ਅੱਜ ਵੀ ਉਹਨਾਂ ਦਾ ਉੱਥੇ ਅਸਥਾਨ ਹੈਗਾ। ਹਾਂਜੀ। ਤੇ ਉਹਨਾਂ ਦੇ 2 ਸਪੁੱਤਰ ਸੀਗੇ, ਅੰਗਦ ਤੇ ਚੰਦਰਕੇਤੂ। ਉਹਨਾਂ ਤੋਂ ਗਾਂਹ ਫਿਰ ਪੀੜ੍ਹੀ ਚੱਲਦੀ ਸੀ। ਉਹਦੇ ਦਰਮਿਆਨ ਫਿਰ ਕੁਝ ਨਾਂ ਜਿਹੜੇ ਉਹ ਮਿਲ ਨਹੀਂ ਰਹੇ ਤੇ ਮਹਾਂਭਾਰਤ ਕਾਲ ਤੋਂ ਕੁਝ ਨਾਂ ਮਿਲੇ ਆ। ਉਹਦੇ 'ਚ ਜਗ ਪ੍ਰਹਾਰ ਹੋਇਆ। ਹਾਂਜੀ। ਬਾਕੀ ਜਿਹੜੇ ਗੋਤ ਆ ਉਹ ਤਕਰੀਬਨ ਬਜ਼ੁਰਗਾਂ ਦੇ ਨਾਂ 'ਤੇ ਜ਼ਿਆਦਾ ਚੱਲਦੇ ਆ। ਜਿਹੜਾ ਸਾਡਾ ਗੋਤ ਆ ਉਹ ਨਾਂ 'ਤੇ ਨਹੀਂ ਹੈ, ਕਿਉਂ ਲਛਮਣ ਜੀ ਜਿਲੇ ਮਹਾਰਾਜ ਰਾਮ ਚੰਦਰ ਬਣਵਾਸ ਰਹੇ ਨਾ, ਉਹ ਉਹਨਾਂ ਦੇ ਅੰਗ ਰੱਖ ਬਣ ਕੇ ਜਾਂ ਬੋਡੀਗਾਰਡ ਕਹਿ ਲਓ, ਸਾਰੀ ਰਾਤ ਪਹਿਰਾ ਦਿੰਦੇ ਸੀ। ਉਹਨੂੰ ਪ੍ਰਤਹਾਰ ਜਾਂ ਪ੍ਰਹਾਰ ਕਹਿੰਦੇ ਆ। ਉਹ ਉਹਨਾਂ ਦੇ ਇਸ ਨਾਂ ਦੇ ਉੱਤੇ ਚੱਲਦਾ ਇਹ। ਹਾਂਜੀ। ਅਤੇ ਉਹਦੇ 'ਚੋਂ ਜਗ ਪ੍ਰਹਾਰ ਤੋਂ ਲੈ ਕੇ ਫਿਰ ਉਹ ਨਾਂ ਸਾਡੇ ਕੋਲ ਤਕਰੀਬਨ ਹੈਗੇ ਆ। ਕੁਝ ਬੁੱਕਾਂ ਅਸੀਂ ਫਿਰ ਰਾਜਸਥਾਨ 'ਚੋਂ ਮੰਗਵਾਈਆਂ, ਉਹਨਾਂ 'ਚੋਂ ਮਿਲੇ ਆ। ਉਹਨਾਂ ਦੇ ਫਿਰ ਅੱਗੇ 94 ਜਗ੍ਹਾ ਦੇ ਵਿੱਚ ਰਾਜਾ ਹਰ ਦੇਵ ਹੋਇਆ। ਕਿਉਂ ਉਸ ਵੇਲੇ ਸਨਾਤਨੀ ਮਾਤਾ ਹੀ ਪ੍ਰਭਾਵ ਸੀ। ਉਹ ਫਿਰ ਜਵਾਲਾ ਜੀ ਦੀ ਯਾਤਰਾ ਨੂੰ ਆਏ ਸੀ ਇੱਥੇ। ਜਿਲੇ ਉਹ ਆਏ ਤੇ ਕਾਂਗੜੇ ਦਾ ਰਾਜਾ ਤਰਲੋਕ ਚੰਦ ਸੀ। ਉਹਨਾਂ ਨੇ ਉਹਨਾਂ ਨੂੰ ਸੂਰਵੀਰ ਕਰਕੇ ਜਾਣ ਨਹੀਂ ਦਿੱਤਾ। ਆਪਣੇ ਭਰਾ ਸੰਜਮ ਰਾਏ ਨੂੰ ਉਹ ਰਾਜਸਥਾਨ ਦੇ ਵਿੱਚ ਆਪਣਾ ਰਾਜ ਦੇ ਕੇ ਤੇ ਇੱਧਰ ਆ ਗਿਆ। ਉਹਨਾਂ ਨੇ ਫਿਰ ਉਹਨਾਂ ਨੂੰ ਕਾਂਗੜੇ ਸਟੇਟ ਦੇ ਵਿੱਚ ਹਾਂਜੀ ਕੋਈ ਜਗੀਰ ਦੇ ਦਿੱਤੀ ਕਿ ਉਹ ਹੁਣ ਤਰਲੋਕ ਚੰਦ ਆਪਣੀ ਲੜਕੀ ਵਿਆਹ ਤੀ। ਹਾਂਜੀ। ਉਹ ਫਿਰ ਉਹਨਾਂ ਨੇ ਇੱਕ ਪਿੰਡ ਵਸਾਇਆ, ਉਹਦਾ ਨਾਂ ਰਾਜਪੁਰ ਰੱਖਿਆ। ਅਤੇ ਉਦੋਂ ਫਿਰ ਬ੍ਰਾਹਮਣ ਮੱਤ ਦਾ ਜ਼ੋਰ ਹੁੰਦਾ ਸੀ। ਉਹ ਕਹਿੰਦੇ ਸਾਨੂੰ ਦਕਸ਼ਣਾ ਹੀ ਦੇ ਦਿਓ। ਉਹਨੇ ਪਿੰਡ ਉਹਨਾਂ ਨੂੰ ਦੇ ਦਿੱਤਾ। ਹਾਂਜੀ। ਅਤੇ ਉਹਨਾਂ ਦੇ ਫਿਰ ਸਾਡੇ ਇੱਥੇ ਗੋਤ ਦੇ ਜਾਣੀ 2 ਪਿੰਡ ਹੀ ਆ, ਇੱਕ ਕਲਰਾ ਅਤੇ ਇੱਕ ਕਰਨਾਣਾ। ਅਤੇ ਉਹਦੇ ਵਿੱਚ ਫਿਰ ਆਪਣੇ ਗਾਂਹ ਬੰਸੋ ਚੱਲਦੀ ਰਹੀ। ਅਤੇ ਆਪਣੇ ਇੱਥੇ ਜਿਹੜੀ ਪੁਰਾਣੀ ਡਰੋਲੀ ਆਦਮਪੁਰ ਕੋਲ, ਅਤੇ ਇੱਥੇ ਧੁੰਦੂ ਰਾਜਾ ਸੀ। ਹਾਂਜੀ। ਉਹਨਾਂ ਨੇ ਉਹਨਾਂ ਦੀ ਲੜਕੀ ਨਾਲ ਸ਼ਾਦੀ ਕਰ ਲਈ। ਉਹਨੇ ਫਿਰ ਜਾਣ ਨਹੀਂ ਦਿੱਤਾ। ਉਹਨੇ ਫਿਰ ਕਿਹਾ ਵੀ ਤੂੰ ਮੇਰੇ ਰਾਜ ਵਿੱਚ ਪਿੰਡ ਵਸਾ ਲਾ। ਉਹ ਕਲਰ ਜਿਹਾ ਪਿਆ ਸੀ, ਉਹਨੇ ਘੋੜਾ ਘੁਮਾ ਲਿਆ। ਉਹ ਕਲਰ ਕਰਕੇ ਪਿੰਡ ਦਾ ਨਾਂ ਕਲਰਾ ਬਣ ਗਿਆ। ਹਾਂਜੀ। ਅਤੇ ਦੂਜਾ
ਫਿਰ ਕਰਨਾਣਾ ਗੁਣਾਚੌਰ ਦਾ ਜਿਹੜਾ ਰਾਜਾ ਸੀ, ਹਾਂਜੀ, ਉਹ ਅਮਨ ਨੂੰ ਤੇ ਫੁੱਲ ਸੀਗੇ, ਹਾਂਜੀ। ਇੱਕ ਨੇ ਫਿਰ ਗੁਣਾਚੌਰ ਦੇ ਰਾਜੇ ਦੀ ਲੜਕੀ ਨਾਲ ਹੋ ਗਿਆ, ਉਹਨੂੰ ਆਪਣੇ ਰਾਜ 'ਚ ਪਿੰਡ ਦੇ ਦਿੱਤਾ, ਜਿਵੇਂ ਉਸ ਤਰ੍ਹਾਂ ਦਾ ਸਮਾਂ ਸੀ। ਅਤੇ ਇਸ ਗੋਤ ਦੇ ਸਿਰਫ 2 ਪਿੰਡ ਇੱਧਰ ਹੈਗੇ ਆ, ਅਤੇ ਉੱਧਰ ਕਾਂਗੜੇ 'ਚ ਵੀ ਅਤੇ ਕੁਝ ਪਰਿਵਾਰ ਮਿਲਦੇ ਆ। ਅਤੇ ਦੂਜੀ ਜਿਹੜੀ ਬੰਸਾਵਲੀ ਅਸੀਂ ਉਹ ਕਢਾਈ ਹੈ, ਜਿਹੜੀ ਉਹ ਸੰਜਮ ਰਾਜ ਤੋਂ ਚੱਲਦੀ ਆ, ਉਹ ਰਾਜਸਥਾਨ 'ਚ ਚੱਲ ਰਹੀ ਆ। ਕਿਉਂਕਿ ਅੱਜ ਕੱਲ੍ਹ ਸਾਇੰਸ ਦਾ ਯੁੱਗ ਆ, ਬੱਚੇ ਖੋਜ ਬਹੁਤ ਕਰਦੇ ਆ, ਉਹ ਫਿਰ ਪੁਰਾਣੀਆਂ ਚੀਜ਼ਾਂ ਕੱਢ ਕੁੱਢ ਲੈਂਦੇ ਆ, ਹਾਂਜੀ। ਅਤੇ ਉਹ ਬੁੱਕਾਂ ਲਿਖੀਆਂ ਆ, ਅਤੇ ਉਹਨਾਂ ਦੇ ਵਿੱਚ ਫਿਰ ਉਹ ਸਾਰਾ ਮਿਲ ਮਿਲਾ ਜਾਂਦਾ। ਇੱਥੇ ਫਿਰ ਜਿਹੜੇ ਸਾਡੇ ਪੜਦਾਦਾ ਜੀ ਸੀਗੇ, ਉਹ ਗਰਚਾ ਪਿੰਡ ਆ ਇੱਧਰ ਨਵੇਂ ਸ਼ਹਿਰ ਦੇ ਨੇੜੇ, ਉੱਥੇ ਬਰਾਗੀ ਮਹਾਂਪੁਰਖ ਹੋਏ ਆ ਗੋਕਲ ਦਾਸ ਜੀ, ਉਹ ਉਹਨਾਂ ਨੂੰ ਮੰਨਦੇ ਸੀਗੇ। ਅਤੇ ਉਹਨਾਂ ਤੋਂ ਬਾਅਦ ਫਿਰ ਉਹਨਾਂ ਦੇ ਜਿਹੜੇ ਮਹੰਤ ਦਰਸ਼ਨ ਨਹੀਂ ਕੀਤੇ, ਉਹਨਾਂ ਦੇ ਜਿਹੜੇ ਭਰਾ ਸੀਗੇ ਉਹ ਸਾਡੇ ਘਰਾਂ 'ਚ ਆਉਂਦੇ ਸੀ, ਰਹਿੰਦੇ ਸੀ, ਅਤੇ ਜਿਵੇਂ ਉਹਨਾਂ ਦਾ ਸੋਚ ਵਿਵੇਕ ਦਾ ਉਹ ਨਹੀਂ ਲੰਗਰ ਛਕਣਾ ਛਕਾਉਣਾ, ਇਸ ਤਰ੍ਹਾਂ ਦਾ ਉਹ ਕਈ ਦਿਨ ਰਹਿ ਜਾਂਦੇ ਸੀ ਬਜ਼ੁਰਗ ਜਿਹੜੇ ਸੀ। ਜਿਹੜੇ ਫਿਰ ਸਾਡੇ ਬਾਬਾ ਜੀ ਸੀਗੇ ਸਰਦਾਰ ਮੀਆਂ ਸਿੰਘ ਜੀ, ਅਤੇ ਸਿੰਗੜੀ ਪਿੰਡ ਆ, ਉੱਥੇ ਸੰਤ ਹੀਰਾ ਸਿੰਘ ਜੀ ਨਿਰਮਲੇ ਸੰਤ ਹੋਏ ਆ। ਉਹਨਾਂ ਬਹੁਤ ਵਿਦਵਾਨ ਸੀ, ਬੜੇ ਕਮਾਈ ਵਾਲੇ ਮਹਾਂਪੁਰਖ ਸੀਗੇ। ਉਹਨਾਂ ਦੇ ਘਰ ਭਾਈ ਗਿਆਨੀ ਲਾਲ ਸਿੰਘ ਸੀ, ਉਹ ਸਿੰਗੜੀ ਪੜ੍ਹਾਉਂਦੇ ਸੀ, ਅਤੇ ਨਵੀਂ ਡਰੋਲੀ ਪਿੰਡ ਆਦਮਪੁਰ ਦੇ ਕੋਲ ਉਹਨਾਂ ਨੇ ਉੱਥੇ ਸਥਾਨ ਰੱਖ ਕੇ ਵਿਦਿਆਰਥੀਆਂ ਨੂੰ ਟਕਸਾਲ ਚਲਾਈ ਸੀ, ਵਿੱਦਿਆ ਪੜ੍ਹਾਉਂਦੇ ਸੀ। ਅਤੇ ਜਿਹੜੇ ਸਾਡੇ ਬਾਬਾ ਜੀ ਸੀਗੇ, ਉਹਨਾਂ ਨੇ ਉਹਨਾਂ ਤੋਂ ਸੰਥਿਆ ਕੀਤੀ, ਕਥਾ ਵੀ ਸੁਣੀਆਂ। ਸੰਥਿਆ ਉਹਨਾਂ ਨੇ ਲਿਖ ਕੇ ਕੀਤੀ, 10 ਵੇਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਿਖ ਕੇ ਕੀਤੀ। ਫਿਰ ਲਗਾ ਮਾਤਰਾਂ ਦਾ ਗਿਆਨ ਬਹੁਤ ਹੋ ਜਾਂਦਾ ਨਾ ਲਿਖਣ ਨਾਲ, ਜੇਨ 'ਚ ਬਹਿ ਜਾਂਦਾ, ਇੱਥੇ ਅੰਗ ਖੜਿਆ, ਦਿਲ ਖੜਿਆ, ਸਿਹਾਰੀ ਆ ਬਿਹਾਰੀ ਆ। ਉਹ ਫਿਰ ਇੱਧਰ ਗੁਰਸਿੱਖੀ ਲੈਣ 'ਚ ਉਹਨਾਂ ਦਾ ਪ੍ਰਭਾਵ ਹੋ ਗਿਆ, ਫਿਰ ਉਹਨਾਂ ਦਾ ਪਰਿਵਾਰ 'ਚ ਵੀ ਹੋ ਗਿਆ। ਉਹ ਤਾਂ ਫਿਰ ਜ਼ਿਆਦਾ ਭਜਨ ਬਾਣੀ ਸੀ। ਉਹ 4 ਭਰਾ ਸੀ, ਉਹਨਾਂ ਦੇ ਇੱਕ ਭਰਾ 1921 ਵਿੱਚ ਇਰਾਕ ਦੀ ਜੰਗ ਵਿੱਚ ਸ਼ਹੀਦ ਹੋਇਆ, ਹਾਂਜੀ। ਅਤੇ ਨਾਲ ਉਹਨਾਂ ਦੇ ਭਤੀਜੇ ਸਰਦਾਰ ਮੇਹਰ ਸਿੰਘ ਜੀ, ਭਤੀਜੇ ਸਰਦਾਰ ਜਗ ਸਿੰਘ। ਉਹ ਹਾਲੈਂਡ ਦੇ ਵਿੱਚ ਇੱਕ ਸਿੰਘ ਨੇ ਪੁਸਤਕ ਲਿਖੀ ਆ, ਜਿਹੜੇ ਸਿੰਘ ਵਰਲਡ ਵਾਰਾਂ 'ਚ ਸ਼ਹੀਦ ਹੋਏ ਆ, ਉਹਦੇ ਵਿੱਚ ਉਹਨਾਂ ਦੇ ਨਾਂ ਹੈਗੇ ਆ, ਹਾਂਜੀ, ਦੋਵਾਂ ਦੇ। ਉਹਦੇ 'ਚ ਫਿਰ ਉਹਨਾਂ ਨੂੰ ਕੋਈ ਮਰੱਬੇ ਵੀ ਮਿਲੇ ਸੀਗੇ, ਹਾਂਜੀ। ਅਤੇ ਉਸ ਤੋਂ ਬਾਅਦ ਫਿਰ ਸਾਡੇ ਨਗਰ ਦੇ ਵਿੱਚ ਬਾਬਾ ਸ੍ਰੀ ਚੰਦ ਦੀ ਗੱਦੀ ਆ, ਹਾਂਜੀ, ਜਿਹੜਾ ਬ੍ਰਹਮ ਬੂਟਾ ਅਖਾੜਾ ਨਾ ਦਰਬਾਰ ਸਾਹਿਬ ਦੇ ਨਾਲ ਹੀ, ਉਸ ਅਖਾੜੇ ਵਿੱਚੋਂ ਇੱਕ ਮਹਾਂਪੁਰਖ ਬਾਬਾ ਸਰਮੁਖ ਦਾਸ ਜੀ ਇੱਥੇ ਆਏ ਆ, ਹਾਂਜੀ। ਅਤੇ ਉਹ ਕੁਦਰਤੀ ਫਿਰ ਸਾਡੇ ਪਰਿਵਾਰ ਦੇ ਨਾਲ ਉਹਨਾਂ ਦਾ ਜ਼ਿਆਦਾ ਲਿੰਕ ਜੁੜ ਗਿਆ। ਫਿਰ ਬਾਬਾ ਗੁਰਮੁਖ ਦਾਸ ਜੀ ਹੋਏ ਆ, ਅਤੇ ਉਹ ਤੋਂ ਬਾਅਦ ਨਰੈਣ ਦਾਸ ਜੀ, ਹਾਂਜੀ। ਫਿਰ ਠਾਕਰ ਦਾਸ ਜੀ, ਫਿਰ ਸ਼੍ਰੀਮਾਨ ਪੰਡਤ ਸ਼ਿਆਮ ਦਾਸ ਜੀ ਹੋਏ ਆ। ਉਹ ਬਹੁਤ ਵੱਡੇ ਵਿਦਵਾਨ ਸੀਗੇ। ਜਿਹੜਾ ਉਦਾਸੀਆਂ ਦਾ, ਹਾਂਜੀ, ਅਖਾੜਾ ਨਾ, ਉਹਦੇ ਉਹ ਸ਼੍ਰੀਮੰਤ ਵੀ ਰਹੇ ਆ। ਫਿਰ ਉਹ ਉੱਥੇ ਨਗਰ ਦੇ ਵਿੱਚ ਉਹਨਾਂ ਨੂੰ ਸੇਵਾ ਦੇ ਦਿੱਤੀ, ਅਤੇ ਉਹ ਬਹੁਤ ਵਿਦਵਾਨ ਸੀਗੇ, ਵੈਦ ਵੀ ਬਹੁਤ ਤਕੜੇ ਹਰ ਤਰ੍ਹਾਂ ਹੀ। ਅਤੇ ਜਿਹੜੇ ਬਾਬਾ ਠਾਕਰ ਦਾਸ ਜੀ, ਉਹਨਾਂ ਨੇ ਮੇਰਾ ਨਾਂ ਰੱਖਿਆ, ਹਾਂਜੀ, ਕਿਉਂਕਿ ਮਤਲਬ ਮਹਾਂਪੁਰਖਾਂ ਦੀ ਸੰਗਤ ਸੀ, ਹਾਂਜੀ। ਅਤੇ ਉਸ ਤੋਂ ਬਾਅਦ ਫਿਰ ਸਾਡੇ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਸਾਧੂ ਰਹਿੰਦਾ। ਇੱਕ ਤਾਂ ਸੰਤ ਰੱਖਾ ਸਿੰਘ ਜੀ ਸੀਗੇ, ਜਿਹੜੇ ਬਾਬਾ ਵਿਸਾਖਾ ਸਿੰਘ ਜੀ ਦਦੇਰ ਸਾਹਿਬ ਹੋਏ ਆ, ਉਹ ਸ਼੍ਰੀ ਅਕਾਲ ਤਖਤ ਜਥੇਦਾਰ ਵੀ ਰਹੇ ਆ, ਉਹ ਉਹਨਾਂ ਦੇ ਸ਼ਿਸ਼ ਸੀਗੇ। ਉਹ ਫਿਰ ਪਿੰਡੇ ਹੀ ਆਪਣੇ ਖੇਤ 'ਚ ਡੇਰਾ ਬਣਾ ਕੇ ਰਹਿੰਦੇ ਰਹੇ, ਹਾਂਜੀ। ਫਿਰ ਬਾਬਾ ਹੀਰਾ ਸਿੰਘ ਜੀ ਦੇ ਇੱਕ ਸੇਵਕ ਤਪੱਸੀ ਮਤਾਬ ਸਿੰਘ ਸੀ, ਉਹ ਨਦੀ ਕਿਨਾਰੇ ਕੁਟੀਆ ਬਣਾ ਕੇ ਰਹਿੰਦੇ ਸੀ, ਬਹੁਤ ਬਰਕਤ ਸੀ। ਸਾਡੇ 2-3 ਘਰਾਂ 'ਚੋਂ ਹੀ ਉਹ ਭਿਖਿਆ ਦਿੰਦੇ ਸੀਗੇ। ਇਹ ਭਜਨ ਤਿਆਗੀ ਵਿਰਾਗੀ ਸੀ, ਉਹਨਾਂ ਮਹਾਂਪੁਰਖਾਂ ਦਾ ਰਿਹਾ। ਇਹ ਸਾਡੇ ਮਤਲਬ ਸਾਧੂ ਸੰਤਾਂ ਦਾ ਪਿਤਾ ਜੀ ਨੂੰ ਕਾਫੀ ਸ਼ੌਕ ਸੀਗਾ,
ਉਹ ਕੋਈ ਨਾ ਕੋਈ ਸੰਤ ਸਾਡੇ ਹਵੇਲੀ 'ਚ ਟਿਕਿਆ ਰਹਿੰਦਾ ਸੀ। ਅਸੀਂ ਫਿਰ ਨਿਆਣੇ ਹੁੰਦਿਆਂ ਨੇ ਕੋਈ ਜਲ ਪਾਣੀ ਛਕਾਉਣਾ, ਲੰਗਰ ਛਕਾਉਣਾ, ਉਦੋਂ ਨਲਕੇ ਤਾਂ ਹੁੰਦੇ ਨਾ, ਅਤੇ ਖੂਹੀ ਸਾਡੇ ਹਵੇਲੀ ਖੂਹ ਸੀਗਾ ਪਿੰਡ, ਉੱਥੇ ਪਾਣੀ ਭਰਦਾ ਸੀ ਅਤੇ ਮਾਈਆਂ 3-3 4-4 ਘੜੇ ਸਿਰ 'ਤੇ ਰੱਖ ਕੇ ਉਹ ਕੱਛਾਂ 'ਚ ਲੈ ਕੇ ਜਾਂਦੀਆਂ ਸੀ, ਤਕੜੀਆਂ ਹੁੰਦੀਆਂ ਸੀ। ਹਾਂਜੀ। ਅਤੇ ਉਹ ਫਿਰ ਉਹ ਨਿਆਣਿਆਂ ਨੂੰ ਫਿਰ ਜਿਵੇਂ ਜੇ ਇਹੋ ਜਿਹੀ ਘਾਸੀ ਪੈ ਜਾਏ, ਹਾਂਜੀ, ਅਤੇ ਇਸ ਤਰ੍ਹਾਂ ਦਾ ਫਿਰ ਮਾਹੌਲ ਸੀ। ਫਿਰ ਸਾਨੂੰ ਆਪਣੇ ਸੰਤ ਬਾਬਾ ਦਲੀਪ ਸਿੰਘ ਡਮੇਲੀ ਵਾਲੇ, ਅਤੇ ਉੱਥੇ ਬਾਬਾ ਮਸਤ ਹੋਇਆ ਗਿਆਨਦਾਸ ਜੀ, ਜਿਹੜੀ ਇਹਨਾਂ ਸਾਧਾਂ ਦੀ ਕੌਂਸਲ ਹੈ ਨਾ, ਉਹਦੇ ਉਹ ਪ੍ਰਧਾਨ ਸੀਗੇ ਗੁਪਤ। ਹਾਂਜੀ। ਅਤੇ ਉਹਨਾਂ ਦੀ ਵੀ ਸੰਗਤ ਫਿਰ ਹੋ ਗਈ, ਕਿਉਂ ਜਦੋਂ ਇੱਕ ਮਹਾਂਪੁਰਖ ਨੂੰ ਸਾਰਿਆਂ ਨੇ ਪ੍ਰੇਮ ਪੈ ਜਾਂਦਾ। ਹਾਂਜੀ। ਅਤੇ ਉਸ ਤੋਂ ਬਾਅਦ ਫਿਰ ਇੱਕ ਉੱਥੇ ਸਿੰਘ ਫੇਰੀ ਲਾਉਣ ਆਉਂਦਾ ਹੁੰਦਾ ਸੀ, ਕੱਪੜੇ ਦੀ, ਅੰਮ੍ਰਿਤਧਾਰੀ। ਉਹ ਧੰਨ ਧੰਨ ਬਾਬਾ ਬਸੰਤ ਸਿੰਘ ਜੀ ਮਹਾਰਾਜ ਜੋੜਾ ਵਾਲਿਆਂ ਦਾ ਸੰਗੀ ਸੀ। ਉਹ ਫਿਰ ਸਾਡੇ ਘਰੇ ਉਹਨਾਂ ਦੀ ਬੜੀ ਵਡਿਆਈ ਕਰਨੀ। ਫਿਰ ਸਾਨੂੰ ਮਹਾਰਾਜ ਨਾਲ ਉਹਨਾਂ ਨਾਲ ਵੀ ਸੰਗਤ ਹੋ ਗਈ, ਉੱਥੇ ਫਿਰ ਜਾਣਾ ਆਉਣਾ ਕਾਫੀ ਹੋ ਗਿਆ, ਮਤਲਬ ਬਹੁਤ ਪ੍ਰੇਮ ਪੈ ਗਿਆ ਵੱਡੇ ਬਾਬਾ ਜੀ, ਬਾਬਾ ਬਸੰਤ ਸਿੰਘ ਜੀ। ਹਾਂਜੀ। ਅਤੇ ਫਿਰ ਜਿਹੜੇ ਸੰਤ ਹਰਖੋਲੀਏ ਸੀ, ਇਹਨਾਂ ਦੇ ਸਾਡੇ ਇੱਕ ਪ੍ਰੇਮੀ ਸੀਗਾ, ਉਹ ਫਿਰ ਇਹਨਾਂ ਦੀ ਉਸਤਤ ਬਹੁਤ ਕਰਦੇ ਸੀ। ਹਾਂਜੀ। ਅਤੇ ਉਹਨਾਂ ਦੇ ਤੂੰ ਦਰਸ਼ਨ ਜ਼ਰੂਰ ਕਰ, ਤੈਨੂੰ ਸਾਧੂ ਸੰਤ ਦਾ ਠਰਕਿਆ। ਅਤੇ ਉਹ ਪਿਤਾ ਜੀ ਚੰਗੇ ਪੜ੍ਹੇ ਲਿਖੇ ਸੀ, ਸੰਸਕ੍ਰਿਤ ਵੀ ਪੜ੍ਹੇ ਸੀ, ਇੰਗਲਿਸ਼ ਪੜ੍ਹੀ ਹੋਈ ਸੀ, ਅਤੇ ਫੌਜ 'ਚ ਰਹੇ ਸਿਗਨਲ 'ਚ, ਉੱਥੇ ਫਿਰ ਜ਼ਿਆਦਾ ਅੰਗਰੇਜ਼ੀ ਦਾ ਹੀ ਹੁੰਦਾ। ਅਤੇ ਉਹਨਾਂ ਨੂੰ ਫਿਰ ਪੁਰਾਤਨ ਇਤਿਹਾਸ ਵੀ ਕਾਫੀ ਚੇਤੇ ਸੀ। ਆ ਮਹਾਂਭਾਰਤ ਰਾਮਾਇਣ ਇਹ ਮੈਨੂੰ ਨਹੀਂ ਰੋਜ਼ ਹੀ ਸੁਣਾਉਂਦੇ ਰਹਿੰਦੇ ਸੀ। ਸੰਤਾਂ ਕੋਲ ਜਾਣਾ ਅਤੇ ਫਿਰ ਗੁਰੂ ਦਾ ਇਤਿਹਾਸ ਭਾਈ ਗੁਰਦਮ 12 ਕਵਿਤ ਸੋਈਏ ਕਾਫੀ। ਹਾਂਜੀ। ਅਤੇ ਉਹ ਫਿਰ ਜਿਸ ਵੇਲੇ ਸੰਤ ਹਰਖੋਲੀਆਂ ਦੀ ਉਸਤਤ ਕਰਦੇ ਸੀ ਨਾ, ਅਤੇ ਉਹਦੇ ਮਨ 'ਚ ਫਿਰ ਸਕਰਪ ਹੋਇਆ ਅਤੇ ਮਹਾਂਪੁਰਖਾਂ ਦੀ ਇਹ ਕਾਫੀ ਵਡਿਆਈ ਕਰਦੇ ਆ, ਅਤੇ ਜੇ ਉਹ ਪਹੁੰਚੇ ਹੋਏ ਸੰਤ ਆ ਅਤੇ ਉਹ ਫਿਰ ਆਪੇ ਦਰਸ਼ਨ ਦੇਣਗੇ। ਇਹ ਫੁਰਨਾ ਬਣ ਗਿਆ। ਉਹ ਜਿਹੜੇ ਫੁਰਨਾ ਬਣਿਆ ਦੇ ਨਾਲ ਇੱਕ ਦੂਆ ਫੁਰਨਾ ਪੈਦਾ ਹੋ ਗਿਆ ਵੀ ਜਿਹੜੇ ਬ੍ਰਹਮ ਗਿਆਨੀ ਅੰਤਰਜਾਮੀ ਤਾਂ ਹੁੰਦੇ ਹੀ ਆ, ਵੀ ਜੇ ਉਹ ਆ ਗਏ ਅਤੇ ਤੈਨੂੰ ਫਿਰ ਉਹਨਾਂ ਦੀ ਭੇਟਾ ਦੇਣੀ ਪੈਣੀ ਆ ਕੋਈ ਨਾ ਕੋਈ। ਫਿਰ ਹੁਣ ਵਿਚਾਰਿਆ ਵੀ ਗ੍ਰਸਤੀ ਕੋ ਵੱਡੀ ਭੇਟ ਕੀ ਆ? ਉਹ ਕਹਿੰਦਾ ਵੀ ਗ੍ਰਸਤੀ ਕੋ ਵੱਡੀ ਭੇਟ ਦੁੱਧ ਅਤੇ ਪੁੱਤ ਦੀ ਹੁੰਦੀ ਆ, ਸਭ ਨੂੰ ਵੱਡੀ, ਬਾਕੀ ਚੀਜ਼ਾਂ ਹੀ ਤੋਂ ਥੱਲੇ ਆ। ਅਤੇ ਅਸੀਂ ਉਹ 2 ਭਰਾ ਸੀਗੇ, ਇੱਕ ਤਾਂ ਉਹਨੇ ਮੇਰਾ ਸੰਕਲਪ ਕਰ ਲਿਆ ਅਤੇ ਸੰਤ ਹਰਖੋਲੀਆਂ ਨੂੰ ਇਹਨੂੰ ਚੜ੍ਹਾ ਦੇਣਾ, ਅਤੇ ਦੂਜਾ ਡੇਰੇ ਲੰਗਰ ਵਾਸਤੇ ਹਰਖੋਲ ਡੇਰਾ ਸੰਤਗੜ੍ਹ, ਅਤੇ ਮੱਝ ਪਾਲ ਕੇ ਛੱਡਣੀ ਆ ਸੰਗਤ ਦੇ ਦੁੱਧ ਵਾਸਤੇ। ਹਾਂਜੀ। ਉਹ ਫਿਰ ਉਹਨੇ ਸੰਕਲਪ ਕਰ ਲਿਆ। ਹਾਂਜੀ। ਅਤੇ ਇਸੇ ਦੌਰਾਨ 'ਚ ਸਾਨੂੰ ਸੰਤ ਬਾਬਾ ਪ੍ਰੀਤਮ ਸਿੰਘ ਜੀ ਮਾਨਖੇੜੀ ਵਾਲੇ, ਹਾਂਜੀ, ਅਤੇ ਬਾਬਾ ਅਜੀਤ ਸਿੰਘ ਜੀ ਬ੍ਰਹਮ ਗਿਆਨੀ ਨਸਲਪੁਰ ਵਾਲੇ, ਉਹ ਬਾਲ ਜੋਤੀ ਸੀਗੇ, ਖੇਤੀ ਕਰਦੇ ਸੀ, ਕੋਈ ਸਾਧਾਂ ਦਾ ਨਹੀਂ, ਅਤੇ ਆਏ ਹੋਏ ਨੂੰ ਲੰਗਰ ਛਕਾਉਂਦੇ, ਕਿਸੇ ਤੋਂ ਪੈਸਾ ਲੈਂਦੇ ਨਾ। ਅਤੇ ਉਹਨਾਂ ਦਾ ਤੇਜ ਪ੍ਰਤਾਪ ਉਦੋਂ ਅੰਬਾਲਾ ਜ਼ਿਲ੍ਹਾ, ਹੁਣ ਰੋਪੜ ਆ, ਬਹੁਤ ਸੀ ਉਸ ਇਲਾਕੇ 'ਚ। ਉਹਨਾਂ ਨੇ ਫਿਰ ਸਾਨੂੰ ਅੰਮ੍ਰਿਤ ਛਕਾਇਆ। ਇੱਥੇ ਪੂਰਨ ਪਿੰਡ ਆ ਆਪਣੇ ਭੋਜੋਵਾਲ ਦੇ ਨੇੜੇ, ਇੱਥੇ ਅੰਮ੍ਰਿਤ ਪ੍ਰਚਾਰ ਸੀ। ਬਾਬਾ ਕਿੰਨੀ ਕੁ ਉਮਰ ਸੀ ਆਪ ਜੀ ਦੀ? ਕਿੰਨੀ ਸਾਲ? ਉਦੋਂ ਮੇਰਾ ਖਿਆਲ ਨਿਆਣਾ ਹੀ ਸੀਗਾ, ਬਾਕੀ ਪਰਿਵਾਰ ਨੇ ਵੀ ਛਕਿਆ ਅਤੇ ਮੈਂ ਵੀ ਨਾਲ ਹੀ, ਕਿਉਂ ਸੰਤ ਪ੍ਰੀਤਮ ਸਿੰਘ ਆਪ ਵਿੱਚ ਹਾਜ਼ਰ ਹੋਏ ਸੀ ਨਸਲਪੁਰ ਵਾਲੇ। ਉਹਨਾਂ ਨਾਲ ਫਿਰ ਪ੍ਰੇਮ ਬਹੁਤ ਬਣ ਗਿਆ। ਉਹ ਫਿਰ ਸਾਡੇ ਘਰੇ 15-15 ਦਿਨ ਰਹਿ ਕੇ ਅਖੰਡ ਪਾਠ ਕਰਦੇ ਸੀ। ਜਿੱਥੇ ਤੇ ਉਹਨਾਂ ਦੀ ਸੰਗਤ ਸੀ ਸਾਰੀ ਆਉਂਦੀ ਸੀ। ਰਾਤ ਨੂੰ ਉਹ ਕੀਰਤਨ ਕਰਦੇ ਸੀ ਅਤੇ ਬਾਬੇ ਨਸਲਪੁਰ ਵਾਲੇ ਬੱਸ ਚੜ੍ਹ ਕੇ ਆ ਜਾਂਦੇ ਸੀ, ਅਤੇ 3 ਦਿਨ ਉਹਨੇ ਪਾਠ 'ਚ ਰਹਿਣਾ, ਇੱਕੋ ਚੌਂਕੜੇ ਬੈਠੇ ਰਹਿੰਦੇ ਸੀ ਮਹਾਂਪੁਰਖ। ਨਹੀਂ ਤਾਂ ਆਮ ਇਕੱਠੇ ਇਉਂ ਘਰਾਂ ਜਾਂਦੇ ਸੀ ਅਤੇ ਕਿਰਪਾ ਕਰ ਦਿੰਦੇ ਸੀ। ਹਾਂਜੀ। ਫਿਰ ਉਹਨਾਂ ਦੀ ਸਾਨੂੰ ਸੰਗਤ ਕਾਫੀ, ਫਿਰ ਮੈਂ ਵੀ ਉਹਨਾਂ ਕੋਲ ਜਾ ਕੇ ਰਹਿ ਆਉਂਦਾ ਸੀ, ਉੱਥੇ ਚੱਲ ਜਾਣਾ। ਉਹਨੇ ਸਾਨੂੰ ਕਈ ਵਾਰ ਗੰਨੇ ਛੱਲਣ ਲੈ ਜਾਣਾ, ਇੱਥੇ ਕਰਦੇ ਸੀ ਨਾ, ਫਿਰ ਉਹਨਾਂ ਕੋਲ ਬੈਠੇ ਰਹਿਣਾ ਉੱਥੇ। ਹਾਂਜੀ।
ਤੇ ਵਚਨ ਸੁਣੀ ਜਾਣੇ। ਉਹਨਾਂ ਨੂੰ ਕੋਈ ਭਿੰਨ ਭੇਦ ਹੈ ਨਾ ਸੀ। ਕੋਈ ਦੁਨੀਆ ਦਾ ਸੰਤ ਨਹੀਂ ਜਿਹੜਾ ਉਹਨਾਂ ਕੋਲ ਨਹੀਂ ਗਿਆ। ਹੁਣ ਸੰਤ ਗਿਆਨੀ ਗੁਰਗੋਬਿੰਦ ਦੇਖ ਲਓ, ਸੱਤ ਖਾਲਸੇ ਸੀ, ਉਹਨਾਂ ਦੀ ਸਾਖੀ ਵੀ ਬੜੀ ਲੰਮੀ ਆ, ਜਿਵੇਂ ਉੱਥੇ ਉਹ ਗਏ ਆ। ਹਾਂਜੀ, ਹੋਰ ਮਹਾਂਪੁਰਖ ਵੀ ਮਤਲਬ ਬਹੁਤ ਪੂਰਨ ਮਹਾਂਪੁਰਖ ਸੀਗੇ ਉਹ। ਹਾਂਜੀ, ਦਰਗਾਹ ਹੀ ਡਿਊਟੀਆਂ ਹੁੰਦੀਆਂ, ਦੇਖ ਲਓ ਘਰੇ ਹੀ ਰਹੇ ਆ, ਕਿਸੇ ਪੈਸਾ ਨਹੀਂ ਲੈਣਾ। ਹਾਂਜੀ, ਅਤੇ ਸੰਤ ਪ੍ਰੀਤਮ ਸਿੰਘ ਦੇ ਫਿਰ ਉਹਨਾਂ ਨੇ ਅੰਮ੍ਰਿਤ ਛਕਾਉਣ ਦੀ ਡਿਊਟੀ ਲਾਈ ਸੀ। ਉਹਨੇ ਫਿਰ ਸਾਡੇ ਦੁਆਬੇ 'ਚ ਇੱਧਰ ਪਠਾਨਕੋਟ ਇਲਾਕੇ ਗਰਮ ਬਹੁਤ ਅੰਮ੍ਰਿਤ ਛਕਾਇਆ ਸੰਤਾਂ ਨੇ। ਹਾਂਜੀ, ਉਸ ਤੋਂ ਬਾਅਦ ਫਿਰ ਸੰਤ ਮਹਾਰਾਜ ਹਰਖਵਾਲ ਵਾਲੇ ਡਮੇਲੀ ਆਏ ਸੀ, ਅਤੇ ਮੈਂ ਉੱਥੇ ਹਾਈ ਸਕੂਲ ਉੱਥੇ ਪੜ੍ਹਦਾ ਸੀ। ਉਸ ਵੇਲੇ ਮੈਂ ਆਪਣੇ 5ਵੀਂ 6ਵੀਂ 'ਚ ਪੜ੍ਹਦਾ ਹੁਣ। ਅਤੇ ਉਹ ਮਾਤਾ ਨੂੰ ਮੈਂ ਪੁੱਛਿਆ ਵੀ ਪਿਤਾ ਜੀ ਕਿੱਥੇ? ਉਹ ਕਹਿੰਦੇ ਵੀ ਸੰਤ ਹਰਖਵਾਲ ਹੀ ਆਏ ਆ, ਦਰਸ਼ਨ ਨੂੰ ਗਏ ਆ। ਉਹ ਹੁਣ ਬਚਨ ਵਾਲਾ ਸੁਣਦੇ ਰਹੀਦਾ ਸੀ, ਅਤੇ ਉਹ ਮਨ 'ਚ ਬਰਾਗ ਸੀ, ਅਤੇ ਮੈਂ ਤੇ ਚਲੇ ਗਿਆ। ਉਹ ਸਾਡੀ ਪਾਕਿਸਤਾਨ ਦੀ ਜ਼ਮੀਨ ਹੈਗੀ ਆ, ਅਤੇ ਉਹ ਉੱਥੋਂ ਡਮੇਲੀ ਤੋਂ ਵਾਪਸ ਆ ਗਏ ਸੀ ਦਰਸ਼ਨ ਕਰਕੇ। ਜਦੋਂ ਮੈਂ ਗਿਆ ਤਾਂ ਮੈਨੂੰ ਪੁੱਛਣ ਲੱਗ ਪਿਆ ਕਿਵੇਂ ਆ, ਅਤੇ ਮੈਂ ਕਿਹਾ ਵੀ ਮਹਾਰਾਜ ਉਹਨਾਂ ਦੇ ਦਰਸ਼ਨ ਕਰਨੇ ਆ। ਉਹ ਕਹਿੰਦੇ ਗੱਲ ਇਹ ਆ ਵੀ ਮੈਂ ਤਾਂ ਹੁਣੇ ਆਇਆ, ਵੀ ਆਪਾਂ ਪਸ਼ੂ ਨੂੰ ਪੱਠੇ ਇੱਥੇ ਵੀ ਕਰਨੇ ਆ, ਫਿਰ ਬਾਕੀ ਚਿੱਤ ਤਾਂ ਕਰਦਾ ਨਹੀਂ ਹੁੰਦਾ ਵੀ ਸੰਗਤ ਛੱਡ ਕੇ ਆਈਏ। ਮਹਾਂਪੁਰਖਾਂ ਕਿਹੜੀ ਸੰਗਤ ਮਿਲਦੀ ਆ ਵੱਡਿਆਂ ਲੋਕਾਂ ਦੀ, ਅਤੇ ਮਜਬੂਰੀ ਗ੍ਰਸਤੀਆਂ ਨੂੰ ਆਉਣਾ ਪੈਂਦਾ। ਅਤੇ ਜਲ ਜੇ ਤੇਰਾ ਖਿਆਲ ਆ ਅਤੇ ਆਪਾਂ ਫੇਰ ਚੱਲਦੇ ਹਾਂ। ਹਾਂਜੀ, ਉਹਦੇ ਅੰਦਰ ਸਿੱਖੀ ਵਾਲੀ ਗੱਲ ਹੈਗੀ ਸੀ। ਜੇ ਉਹ ਜਿਹਾ ਹੁੰਦਾ ਕਹਿਣਾ ਬਹਿ ਜਾ ਆਰਾਮ ਨਾਲ, ਹੁਣ ਤਾਂ ਮੈਂ ਆਇਆ ਉੱਥੋਂ, ਉਹ ਪੈਰ ਫੇਰ ਮੁੜ ਪਿਆ। ਅਤੇ ਮਹਾਰਾਜ ਹੁਣੀ ਫਿਰ ਕੋਈ ਸੰਗਤ ਬਹੁਤ ਆਉਂਦੀ ਸੀ, ਲੋਕ ਆਉਂਦੇ ਸੀ, ਬਾਹਰ ਨੂੰ ਨਿਕਲ ਜਾਂਦੇ ਸੀ ਇਕਾਂਤ। ਉਦੋਂ ਹੀ ਧਰਤੀਆਂ ਬਹੁਤੀਆਂ ਆਬਾਦ ਨਹੀਂ ਸੀ ਹੈਗੀਆਂ, ਇਹ ਤਾਂ ਸਾਇੰਸ ਯੋਗ ਨੇ ਪਲਟਾ ਦੇ ਦਿੱਤਾ। ਹਾਂਜੀ, ਉਹ ਅਸੀਂ ਫਿਰ ਖੁਰਾ ਕੱਢ ਕੇ ਵੀ ਕਿੱਧਰ ਗਏ ਆ, ਉਹ ਅੱਗੇ ਇੱਕ ਖੂਹ ਸੀਗਾ ਅਤੇ ਉੱਥੇ ਕਿਰਿਆ ਕਰਨ ਨੂੰ ਗਏ ਹੋਏ ਸੀ। ਇੱਕ ਕੋਈ ਵਿਦਵਾਨ ਕੋਈ ਸੰਸਕ੍ਰਿਤ ਦਾ ਗ੍ਰੰਥ ਲੈ ਕੇ ਬੈਠਾ ਸੀ, ਅਤੇ ਉਹ ਫਿਰ ਖੂਹ ਤੋਂ ਜਲ ਵਰਤਣਾ ਸੀ, ਅਤੇ ਖੂਹ ਬੜਾ ਕਰੜਾ ਸੀ, ਇਕੱਲੇ ਤੋਂ ਗਿੜਦਾ ਨੂੰ। ਹਾਂਜੀ, ਉਹ ਫਿਰ ਜੇ ਉਹ ਟਿੰਡਾਂ ਦੇ ਉੱਤੇ ਇੱਕ ਬੰਦਾ ਚੜ੍ਹ ਜਾਏ ਨਾ, ਥੋੜ੍ਹਾ ਜਿਹਾ ਬੈਡ ਨੂੰ ਫੜ ਕੇ ਖਿੱਚੇ ਅਤੇ ਦੂਆ ਗਾਦੀ ਚੱਲੇ, ਉਹਦੇ ਨਾਲ ਫਿਰ ਉਹ ਕਈ ਵਾਰੀ ਪਾਣੀ ਪਾੜਛੇ 'ਚ ਆ ਜਾਂਦਾ। ਹਾਂਜੀ, ਅਤੇ ਉਹ ਪਿਤਾ ਜੀ ਨੇ ਵੀ ਉਹ ਗੜਵਾ ਮਾਂਜ ਕੇ ਅਤੇ ਉਹ ਜਲ ਵਰਤਾਇਆ, ਅਤੇ ਫਿਰ ਉਹਨਾਂ ਨੇ ਪਰਨਾ ਵਿਛਾਤਾ। ਹਜ਼ੂਰੀ ਆਮ ਸਿੰਘ ਅੱਗੇ ਰੱਖਦੇ ਸੀ, ਅੱਜ ਕੱਲ੍ਹ ਰਿਵਾਜ਼ ਹੁਣ ਘੱਟ ਗਿਆ। ਹਾਂਜੀ, ਹੁਣ ਤਾਂ ਸਾਡੇ ਧਾਰਮਿਕ ਬੰਦੇ ਨਹੀਂ ਰੱਖਦੇ, ਬਿਰਲੇ ਰੱਖਦੇ ਆ। ਹਾਂਜੀ, ਪਰਨਾ ਨਾਂ ਆਸਰੇ ਦਾ ਹੁੰਦਾ, ਪਾਠ ਕਰਦੇ ਹਾਂ ਕੋਈ ਚੈੱਕ ਵਗੈਰਾ ਜਾਂ ਹੋਰ, ਅਤੇ ਜ਼ਰੂਰੀ ਹੈ। ਹਾਂਜੀ, 2.5 ਗਜ ਦਾ। ਉਹ ਫਿਰ ਮਹਾਰਾਜ ਹੁਣੀ ਉੱਤੇ ਸੱਜ ਗਏ। ਉਹ ਪੰਡਿਤ ਫਿਰ ਉਹਨਾਂ ਤੋਂ ਕੋਈ ਬਚਨ ਪੁੱਛਣ ਲੱਗ ਪਿਆ। ਉਹ ਤੋਂ ਬਾਅਦ ਫਿਰ ਪਿਤਾ ਜੀ ਉੱਠ ਕੇ ਗਲ 'ਚ ਪਾ ਕੇ ਪਰਨਾ ਖੜ੍ਹੇ ਹੋ ਗਏ। ਫਿਰ ਮਹਾਰਾਜ ਮੈਂ ਇਸ ਤਰ੍ਹਾਂ ਸੰਕਲਪ ਕੀਤਾ ਸੀ, ਇਹ ਆਪੇ ਹੀ ਤੁਹਾਡੇ ਕੋਲ ਆ ਗਿਆ ਕਿ ਤੁਸੀਂ ਇਹਨੂੰ ਪ੍ਰਵਾਨ ਕਰ ਲਓ। ਅਤੇ ਮਹਾਰਾਜ ਹੁਣੀ ਕਹਿੰਦੇ ਆ ਜਾ। ਉਹਨੇ ਕੋਲ ਵਹਾ ਕੇ ਮੇਰੇ ਹਾਂਜੀ ਆਪਣਾ ਪਵਿੱਤਰ ਹੱਥ ਸਾਰੇ ਫੇਰਿਆ ਮੱਥੇ 'ਤੇ, ਸਿਰ 'ਤੇ, ਪਿੱਠ 'ਤੇ। ਉਹਨੇ ਫਿਰ ਹੁਕਮ ਕਰਤਾ ਵੀ ਜਿਹੜੇ ਸਾਡੇ ਪੁਰਾਤਨ ਗ੍ਰੰਥ ਹੈ ਨਾ, ਉਹ ਸ਼ਾਸਤਰੀ 'ਚ ਆ, ਸੰਸਕ੍ਰਿਤ 'ਚ, ਵੀ ਇਹਨੂੰ ਉਹ ਵੀ ਪੜ੍ਹਾਉਣੇ ਆ, ਬਾਕੀ ਗੁਰਮੰਦਾ ਵੀ ਅਤੇ ਕੀਰਤਨ ਵੀ ਸਿਖਾਉਣਾ, ਅਤੇ ਨਾਲ ਪੰਗਤੀ ਪੜ੍ਹੀ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਨੱਪੀਏ ਲਾਏ ਧਿਆਨਾ। ਉਹ ਪਿਤਾ ਜੀ ਕਹਿੰਦੇ ਮਹਾਰਾਜ ਸਾਡੇ ਫਿਰ ਮਹਾਂਪੁਰਖ ਹੈਗੇ ਆ, ਸ਼੍ਰੀਮਨ ਪੰਡਿਤ ਸ਼ਿਆਮ ਦਾਸ ਜੀ। ਕਹਿੰਦੇ ਠੀਕ ਆ। ਉਹ ਫਿਰ ਵੱਡੇ ਮਹਾਂਪੁਰਖ ਸੀਗੇ, ਵਿਦਵਾਨ ਸੀ, ਉਹਨਾਂ ਦਾ ਆਉਣਾ ਜਾਣਾ ਹਾਂਜੀ ਸਾਧੂ ਸਮਾਜ 'ਚ ਬਹੁਤ ਜ਼ਿਆਦਾ ਸੀ, ਟਾਈਮ ਫਿਰ ਮਿਲਦਾ ਨਾ ਸੀ। ਫਿਰ ਮਹਾਰਾਜ ਉਹਨਾਂ ਨੂੰ ਬੇਨਤੀ ਕੀਤੀ, ਉਹ ਕਹਿੰਦੇ ਜਿਹਨੇ ਨੂੰ ਪੜ੍ਹਾਉਣਾ ਆਪੇ ਆ ਜਾਊਗਾ। ਹਾਂਜੀ, ਉਹ ਫਿਰ ਮੈਟਰਿਕ ਕਰ ਲਈ। 1957 'ਚ ਉਹ ਚੋਲਾ ਬਦਲ ਗਿਆ। ਹਾਂਜੀ, ਅਤੇ ਫਿਰ ਬਾਬਾ ਮਹਿੰਦਰ ਸਿੰਘ ਜੀ ਆ ਗਏ, ਉਹਨਾਂ ਤੋਂ ਗਾਈਡ ਲੈਂਦੇ ਰਹੇ। ਉਹ ਫਿਰ ਕਹਿੰਦੇ ਵੀ ਜਿਵੇਂ ਬੜੇ ਮਹਾਂਪੁਰਖ ਹੈ ਉਵੇਂ
ਫਿਰ ਸੰਤ ਸ਼੍ਰੀਮਾਨ ਬਾਬਾ ਹਰੀ ਸਿੰਘ ਕਹਾਰਪੁਰ ਵਾਲਿਆਂ ਨੇ ਮਾਲਪੁਰ ਕਾਲਜ ਬਣਾਇਆ ਸੀ, ਦੁਆਬੇ 'ਚੋਂ ਨਹੀਂ ਕਿਰਪਾ ਕੀਤੀ ਸ਼੍ਰੀ ਗੁਰੂ ਗੋਬਿੰਦ ਸਿੰਘ ਨਾਂ 'ਤੇ। ਅਤੇ ਸੰਤ ਕਹਿੰਦੇ ਹੁਣ ਘਰੇ ਨਹੀਂ ਰਹਿਣਾ, ਨੰਗਲ ਡੇਰਾ ਆ। ਸੰਤ ਬਾਬਾ ਬਿਸ਼ਨ ਸਿੰਘ ਜੀ, ਬਾਬਾ ਹਰਨਾਮ ਸਿੰਘ ਜੈਨ ਵਾਲਿਆਂ ਦੇ ਸੇਵਕ ਸੀ, ਕਹਾਰਪੁਰਿਆਂ ਦੇ ਗੁਰਪਾਈ ਜੋਲਾਂ ਵਾਲੇ ਵੀ, ਅਤੇ ਬਾਕੀ ਬਾਬਾ ਦਲੇਲ ਸਿੰਘ, ਇਹ ਸਾਰੇ ਬਾਬੇ ਮਸਤ ਭਗਤ ਸਿੰਘ, ਨਗੀਨਾ ਸਿੰਘ, ਸਾਰੇ ਮਤਲਬ ਉਹਨਾਂ ਦੇ ਚੇਲੇ। ਉੱਥੇ ਫਿਰ ਪੜ੍ਹਨ ਲੱਗ ਪਿਆ। ਫਿਰ ਉਹ ਸੰਤ ਕਹਿੰਦੇ ਹੁਣ ਤੂੰ ਇੱਧਰ ਆ ਜਾ। ਉਹ ਫਿਰ ਇੱਧਰ ਲੈ, ਫਿਰ ਉਹਨਾਂ ਨਾਲ ਮੈਂ 2 ਸਾਲ ਵਿਚਰਦਾ ਰਿਹਾ। ਫਿਰ ਉਹ ਅਨੰਦਪੁਰ ਸਥਾਨ ਬਣਿਆ ਸੀ, ਅਤੇ ਉੱਥੇ ਵੀ ਸੇਵਾ ਲੰਗਰ ਦੀ ਜਾਂ ਜੋ ਕਰਦੇ ਰਹੇ। ਉਹ ਤੋਂ ਬਾਅਦ ਫਿਰ ਮੈਨੂੰ ਹੁਣ ਹੁਕਮ ਸੀ ਵੀ ਤੂੰ ਪੜ੍ਹਨਾ। ਮੈਂ ਫਿਰ ਹਰਖੁਲ ਡੇਰੇ ਆ ਗਿਆ। ਇੱਥੇ ਸਿਸਟਮ ਸਾਰਾ ਬਹੁਤ ਵਧੀਆ ਸੀ, ਲੰਗਰ ਵੀ ਵੇਖਦਾ ਸੀ, ਮਰਜ਼ਾਦਾ ਸਾਧੂ ਆਪੇ ਸਾਰੀ ਕਿਰਿਆ ਕਰਦੇ ਸੀ, ਖੇਤੀ ਵੀ ਆਪ, ਲੰਗਰ ਵੀ ਆਪ, ਕਥਾ ਕੀਰਤਨ ਵੀ, ਅਤੇ ਮਤਲਬ ਉੱਥੇ ਸਾਰੇ ਤੱਤ ਹੈਗੇ ਸੀ। ਅਤੇ ਜੋਤ ਜਗਦੀ ਹੈ ਗੋਕੇ ਘੇ ਦੀ, ਧੂਫ ਹੈ, ਉਹ ਨਾਰੀਅਲ, 2-2 ਘੰਟੇ ਦਾ ਮੂਲ ਮੰਤਰ ਦਾ ਜਾਪ ਹੁੰਦਾ। ਉਹ ਤਕਰੀਬਨ ਅੱਜ 70-80 ਸਾਲ ਹੀ ਹੋ ਗਏ, ਚੱਲੀ ਜਾਂਦਾ ਦਿਨ ਰਾਤ। ਇੱਥੇ ਮੈਂ ਫਿਰ ਸਵੇਰੇ ਸ਼ਾਮ 2 ਰੌਲਾਂ ਲਾ ਲੈਣੀਆਂ, ਅਤੇ ਜਿਹੜਾ ਉਹ ਰੌਲਾਂ ਲਾਉਂਦਾ ਸੀ ਉਹਨੂੰ ਫਿਰ ਦੂਜਾ ਕੰਮ ਘੱਟ ਕਹਿੰਦੇ ਸੀ। ਉਹ ਖੇਤੀ ਪੱਤੀ ਵੀ ਕਾਫੀ ਸੀ, ਮਾਲ ਢਾਂਡਾ ਵੀ ਕਾਫੀ ਸੀ, 200 ਕਿੱਲਾ ਜ਼ਮੀਨ ਆ। ਅਤੇ ਗਿਆਨੀ ਜੋਤ ਸਿੰਘ ਜੀ ਸੀਗੇ, ਅਤੇ ਗਿਆਨੀ ਅਮਰ ਸਿੰਘ ਜੀ ਸੀਗੇ। ਫਿਰ ਮੈਂ ਉਹਨਾਂ ਨਾਲ ਕਥਾ ਪੜ੍ਹਦਾ ਰਿਹਾ, ਉਹਨਾਂ ਤੋਂ ਕਰਦਾ ਰਿਹਾ। ਅਤੇ ਕੁਝ ਮਹਾਂਪੁਰਖ ਬਾਬਾ ਅਮੀਰ ਸਿੰਘ ਜੀ ਅੰਮ੍ਰਿਤਸਰ ਵਾਲੇ, ਉਹਨਾਂ ਤੋਂ ਪੜ੍ਹੇ, ਕੋ ਗਿਆਨੀ ਸੰਤ ਸੁੰਦਰ ਸਿੰਘ ਪਿੰਡਰਾਂ ਵਾਲਿਆਂ ਤੋਂ। ਅਤੇ ਮੈਂ ਸਿੱਧਾ ਮਤਲਬ ਮਹਿਤਾ ਤਾਂ ਬਾਅਦ 'ਚ ਹੋਇਆ ਨਾ ਸਾਡੇ ਦੇਸ਼ ਦੀਆਂ ਪਿੰਡਰਾਂ ਜਥੇ 'ਚ ਨਹੀਂ ਰਿਹਾ। ਜਿਹੜੇ ਉਹਨਾਂ ਦੇ ਵਿਦਿਆਰਥੀ ਆ ਉਹਨਾਂ ਤੋਂ ਗਾਂ ਵਿੱਦਿਆ ਪੜ੍ਹੀ ਆ, ਜਥੇ ਨਹੀਂ। ਉਵੇਂ ਸੰਤ ਗਿਆਨੀ ਗੁਰਬਚਨ ਜੀ ਲਿਆਉਂਦੇ ਸੀ, ਅਤੇ ਮੈਨੂੰ ਸ਼ੌਕ ਸੀਗਾ, ਮੈਂ ਉਹਨਾਂ ਦੀ ਕਥਾ ਸੁਣ ਜਾਂਦਾ ਸੀ। ਭੱਠਾ ਸਾਹਿਬ ਸੀ ਉਦੋਂ ਮੈਂ ਰੋਪੜ ਰਹਿੰਦਾ ਸੀ, ਜਿਹੜਾ ਹੈੱਡ 'ਤੇ ਗੁਰਦੁਆਰਾ, ਉੱਥੇ ਉਹ ਸਾਨੂੰ ਸ਼ਬਦ ਹੁਣ ਵੀ ਚੇਤੇ ਆ। ਅਤੇ ਉਹ ਸੰਤ ਕਥਾ ਕਰਦੇ ਸੀ, ਅੰਤਰ ਕ੍ਰੋਧ ਪੜੇ ਨੱਟ ਸਾਲਾ, ਅੰਦਰ ਕਲਪ ਭਾਈਏ ਜੋਨੀ, ਇਹ ਸ਼ਬਦ ਦੀ ਕਥਾ ਸੀ। ਉਹ ਕਥਾ ਉੱਥੇ ਕਰਦੇ ਸੀ ਮਹਾਂਪੁਰਖ। ਅਤੇ ਇਸ ਤਰ੍ਹਾਂ ਫਿਰ ਉੱਥੋਂ ਫਿਰ ਮੈਂ ਹਰਖੁਲ ਸੇਵਾ ਦਾ ਕੰਮ ਕਾਫੀ ਸੀ, ਅਤੇ ਪੜ੍ਹਾਈ ਚੱਲਦੀ ਤਾਂ ਸੀ, ਕਿਉਂ ਲੜੀਵਾਰ ਕਥਾ ਸਵੇਰੇ ਹੁੰਦੀ ਸੀ। ਉੱਥੇ ਦੀ ਰੂਟੀਨ ਇਹ ਸੀ ਵੀ 3 ਵਜੇ ਘੰਟੀ ਵੱਜਣੀ ਆ, ਸਭ ਨੂੰ ਉੱਠਣਾ ਪੈਣਾ, ਇਸ਼ਨਾਨ ਕਰਕੇ ਆਪੋ ਆਪਣਾ ਭਜਨ ਬਾਣੀ, ਫਿਰ ਪੂਰੇ ਗੁਰਦੁਆਰੇ ਦਾ ਇਸ਼ਨਾਨ ਕਰਾ ਕੇ ਵਿਛਾਈ ਕਰਕੇ, ਬਿਜਲੀ ਤਾਂ ਹੁੰਦੀ ਨਾ, ਸੱਥੀ ਸੇਵਾ ਕਰਨੀ, 2 ਮਹਾਰਾਜ ਪ੍ਰਕਾਸ਼ ਹੋਣੇ ਸਰੂਪ 2, ਅਤੇ 4 ਤੋਂ 5 ਫੇ ਸੁਖਮਣੀ ਪੜ੍ਹ ਹੋਣਾ। ਸੰਤ ਆਤਮਾ ਸਿੰਘ ਪੜ੍ਹਦੇ ਸੀ, ਉਹਨੇ ਸਾਰੀ ਜ਼ਿੰਦਗੀ ਪਵਾਇਆ। ਉਹ ਤੋਂ ਬਾਅਦ ਫਿਰ ਆਸਾ ਦੀ ਵਾਰ ਸੰਪੂਰਨ ਉਹ ਹੋਣੀ। ਉਹ ਤੋਂ ਬਾਅਦ ਫਿਰ 7 ਤੋਂ 8 ਲੜੀਵਾਰ ਕਥਾ ਗੁਰੂ ਗ੍ਰੰਥ ਸਾਹਿਬ ਦੀ। ਉਸ ਤੋਂ ਬਾਅਦ ਫਿਰ ਅਰਦਾਸ, ਕੜਾਹ ਪ੍ਰਸ਼ਾਦ, ਰਸ ਤੋਲ ਕੇ ਰਾਤ ਨੂੰ ਰੱਖਣੀ ਆ। ਉਹ ਵਿਵੇਕ ਨਾਲ ਬਣਨਾ, ਚੁੱਲ੍ਹਿਆਂ ਨੂੰ ਲੋਹ ਨੂੰ ਪੋਚਾ ਰੋਜ਼ ਲੱਗਣਾ। ਜਿਹੜੀ ਦਾਲ ਆ ਉਹਦਾ ਲੂਣ ਵੀ, ਦਾਲ ਵੀ ਸ਼ਾਮ ਨੂੰ ਤੋਲ ਕੇ ਬਕਾਇਦਾ ਰੱਖਣੀ, ਇਹ ਵੱਧ ਘੱਟ ਨਾ ਹੋਵੇ। ਅਤੇ ਫਿਰ ਸੰਤ ਬਹਾਲ ਸਿੰਘ ਸੀ, ਉਹਨੇ 11 ਵਜੇ ਉੱਠਣਾ, 11:30 2.5 ਘੰਟੇ ਮੂਲ ਮੰਤਰ, ਉਦੋਂ ਨਿਸ਼ਾਨ ਦਾ ਇਸ਼ਨਾਨ, ਫਿਰ ਲੰਗਰ ਵਿੱਚ ਡੇਹੜੀ ਪ੍ਰਕਾਸ਼ ਕਰਨਾ, ਪੋਚੇ ਲਾਉਣੇ, ਅਤੇ ਆਟਾ ਜੱਫ ਕੇ ਰੱਖਣਾ, ਕੜਾਹ ਪ੍ਰਸ਼ਾਦੀ ਦੇਗ ਸਜਾ ਕੇ ਰੱਖਣੀ। ਫਿਰ ਉਹਨੇ ਆਸਾ ਦੀ ਵਾਰ 'ਚ ਡੀਠੀ, ਫਿਰ ਉੱਧਰ ਹਾਜ਼ਰੀ ਤਿਆਰ ਕਰਨੀ, ਫਿਰ ਉਹ ਹਾਜ਼ਰੀ ਛੱਕ ਕੇ ਖੇਤੀ ਵਾਲੇ ਉੱਧਰ ਚਲ ਜਾਣ, ਜਾਂ ਜਿਹੜੀ ਜਿਹੜੀ ਸੇਵਾ ਉਹ ਕਰੀ ਜਾਣ। ਉਸ ਤੋਂ ਪੂਰੇ ਐਗਜੈਕਟ 9:45 ਵਜੇ ਘੰਟੀ ਲੰਗਰ ਦੀ ਵੱਜ ਜਾਣੀ। ਉਹ ਲੰਗਰ ਦੇ ਵਿੱਚ ਪੰਗਤ, ਚਾਹੇ ਵੱਡਾ ਚਾਹੇ ਛੋਟਾ, ਪੰਗਤ, ਕੋਈ ਕਿਸੇ ਕੋ ਆਪਣਾ ਹੀਟਰ ਗੈਸ ਨਹੀਂ, ਸਾਰੇ ਲੰਗਰ ਇੱਕ ਸਾਰ। ਵਿਵੇਕ ਦਾ ਲੰਗਰ ਆ, ਦੇਸੀ ਘੇ ਆ, ਲਾਲ ਮਿਰਚ ਵਿੱਚ ਪਾਉਣੀ ਨਹੀਂ, ਲਸਣ ਨਹੀਂ,
ਚੁੱਕਵੀਂ ਵਰਤਾਉਣੀ ਆ ਕਿ ਉਹਨੇ ਚੇਤਾ ਕਰਦਾ ਲੈ ਲਓ। ਅਚਾਰ ਚਟਣੀਆਂ ਵੀ ਉਹਨੇ ਆਪ ਬਣਾਉਣੀਆਂ। ਸਾਰਾ ਮਤਲਬ ਭਾਂਡੇ 3 ਵਾਰੀ ਮਾਂਜ ਹੋਣੇ ਆ ਰਾਖ ਨਾਲ, ਫਿਰ ਧੋ ਹੋਣੇ ਆ। ਹਾਂਜੀ। ਅਤੇ ਜੰਗਲ ਬਣ ਗਿਆ, ਇਸ਼ਨਾਨ ਕਰਕੇ ਬਸਤਰ ਬਦਲ ਕੇ, ਚਾਹੇ ਗੁਰਦੁਆਰੇ ਦੀ ਸੇਵਾ, ਚਾਹੇ ਉਹ ਜੋਤ ਜਗਦੀ ਹੈ, ਖੰਡ ਪਾਠ ਦੀ ਹੈ, ਚਾਹੇ ਲੰਗਰ ਦੀ, ਉਹ ਸਾਰਿਆਂ ਲਈ ਇੱਕੋ ਹੀ ਆ ਮਰਜ਼ਾਦਾ। ਹਾਂਜੀ। ਉਹ 'ਚ ਕੋਈ ਬਾਤ ਘੱਟ ਨਹੀਂ। ਸ਼ਾਮ ਨੂੰ ਫਿਰ ਸੂਰਜ ਪ੍ਰਕਾਸ਼ ਦੀ, ਪੰਥ ਪ੍ਰਕਾਸ਼ ਦੀ, ਅਤੇ ਗਰਮੀਆਂ ਨੂੰ ਦਿਨਾਂ ਲੰਗਰ ਹੋਣਾ ਵੀ ਕੀੜੇ ਪਤੰਗੇ ਹੁੰਦੇ ਆ, ਸੂਰਜ ਖੜ੍ਹੇ। ਸ਼ਾਮ ਨੂੰ ਫਿਰ ਰਹਿ ਰਸ ਤੋਂ ਬਾਅਦ ਫਿਰ ਗੁਰਦੁਆਰੇ ਕਥਾ ਵੀ ਕੀਰਤਨ ਤੋਂ ਬਾਅਦ ਹੋਣੀ। ਉਹ ਲੜੀਵਾਰ ਮਤਲਬ ਚੱਲਦਾ ਰਹਿੰਦਾ ਸੀ। ਅਤੇ ਉਹ ਫਿਰ ਗਿਆਨੀਆਂ ਤੋਂ ਆਪਣਾ ਕਰਦੇ ਰਹੀਦਾ ਸੀ। ਫਿਰ ਮੈਂ ਰੋਪੜ ਚਲਾ ਗਿਆ। ਉੱਥੇ ਬਾਬੇ ਮਸਤਾਨ ਨਿਸ਼ਾਨ ਚਲਾਇਆ ਸੀ। ਸੰਤ ਸ਼ਾਦੀ ਸੀ, ਰਹਿੰਦੇ ਸੀ ਉੱਥੇ, ਝੌਂਪੜੀ ਸੀ। ਉਹ ਸੰਤਾਂ ਨੇ ਫਿਰ ਮੈਨੂੰ ਲੈ ਜਾਣਾ, ਮੈਂ ਸਾਈਕਲ ਚਲਾਉਣੋਂ ਨਹੀਂ, ਪਿੱਛੇ ਬਹਿ ਜਾਣਾ। ਜਿੱਥੇ ਜਿੱਥੇ ਉਹਨਾਂ ਦਾ ਦਸਵੰਧ ਹੁੰਦਾ ਸੀ ਚੱਲ ਜਾਣਾ। ਬਹੁਤ ਚੰਗੇ ਸੰਤ ਸੀਗੇ, ਬਹੁਤ ਵਧੀਆ ਨਿਮਰਤਾ ਸੁਭਾਅ ਸੀ। ਉੱਥੇ ਫਿਰ ਸੰਤ ਦਾਨ ਸਿੰਘ ਜੀ ਆਏ। ਉਹ ਹਰਖੁਲ ਦਾ ਡੇਰਾ ਇੱਕ ਫਿਰੋਜ਼ਪੁਰ ਜ਼ਿਲ੍ਹੇ 'ਚ ਆ। ਸੰਤ ਹਰਖੁਲ ਦੇ ਗੁਰੂ ਭਾਈ ਸੀ ਸ਼੍ਰੀ ਮਨ ਬਾਬਾ ਤਰਲੋਕ ਸਿੰਘ ਜੀ ਖਵਾਜਾ ਖੜਕ, ਪਿੰਡ ਆ ਇਹ, ਜਿੱਥੇ ਥਾਣਾ ਘਰ ਲਿਆ ਨਾ, ਉਹਦੇ ਨੇੜੇ ਆ। ਅਤੇ ਪਹਿਲਾਂ ਤੋਂ ਸੰਤ ਮੇਲਾ ਸਿੰਘ ਖੂਹ 'ਤੇ ਰਹਿੰਦੇ ਸੀ। ਇੱਕ ਤੇਜਾ ਸਿੰਘ ਛੜਾ ਸੀ, ਉਹ 4 ਕਿੱਲੇ ਉਹਨਾਂ ਅਰਦਾਸ। ਉੱਥੇ ਫਿਰ ਗੁਰਦੁਆਰਾ ਰਾਮਸਰ ਬਣਾਇਆ, ਸਰੋਵਰ, ਮੱਸਿਆ ਲੱਗਦੀ ਸੀ ਅਤੇ ਲੰਗਰ 24 ਘੰਟੇ। ਉੱਥੇ ਫਿਰ ਉਹ ਸੰਤ ਆਏ ਸੀ। ਉਹ ਮੈਨੂੰ ਕਹਿੰਦੇ ਤੁਸੀਂ ਉੱਥੇ ਆ ਜਾਓ। ਉਹ ਉੱਥੇ ਲੈ ਗਏ। ਉੱਥੇ ਫਿਰ ਉਹ ਫਰੀਦਕੋਟ ਟੀਕੇ 'ਤੇ ਕਥਾ ਕਰਦੇ ਹੁੰਦੇ ਸੀ ਇੱਕ ਟਾਈਮ। ਹਾਂਜੀ। ਅਤੇ ਸੰਗਤ ਗ੍ਰਾਹੀ ਕੋਈ ਨਹੀਂ, ਆਪਣੇ ਆਪ ਸੰਗਤ ਦਾ ਸੀ। ਉੱਥੇ ਫਿਰ ਮੈਂ ਰਿਹਾ। ਹਾਂਜੀ। ਫਿਰ ਮੇਰੇ ਮਨ 'ਚ ਫੁਰਨਾ ਹੋਇਆ ਵੀ ਗਾਂ ਆਪਾਂ ਜਿਹੜਾ ਸੰਤਾਂ ਨੇ ਮੈਨੂੰ ਹੁਕਮ ਕੀਤਾ ਸੀ ਉਹ ਮੇਰੇ ਸਿਰ 'ਤੇ ਖੜ੍ਹਾ, ਅਤੇ ਜੇ ਬਚਨ ਪੂਰਾ ਨਾ ਹੋਇਆ ਮੈਨੂੰ ਫੇਰ ਜਨਮ ਲੈਣਾ ਪੈਣਾ। ਬਚਨ ਜੋ ਦੇਗਾ। ਫਿਰ ਮੈਂ ਕਿਹਾ ਵੀ ਬਾਬੇ ਬਕਾਲੇ ਗੁਰੂ ਲਾਧੋ ਰੇ। ਮੈਂ ਬਾਬੇ ਬਕਾਲੇ ਚਲ ਗਿਆ। ਮਾਰੇ 9ਵੇਂ ਪਾਤਸ਼ਾਹ ਮੱਥਾ ਟੇਕਿਆ। ਉੱਥੇ ਅਰਦਾਸ ਬੇਨਤੀ ਕਰਕੇ ਅਤੇ ਮੈਂ ਆਪਣੇ ਪਿੰਡ ਆ ਗਿਆ। ਅਤੇ ਕੋਕਰੀ ਪਿੰਡ ਆ ਮੋਗੇ ਦੇ ਇਲਾਕੇ 'ਚ। ਇੱਕ ਕੋਕਰੀ ਬੜੀ ਹੈ, ਇੱਕ ਛੋਟੀ ਹੈ। ਹਾਂਜੀ। ਉੱਥੇ 9ਵੇਂ ਪਾਤਸ਼ਾਹ ਦੇ ਸਿੱਖ ਬਾਬਾ ਲਖਮੀਰ ਸਾਹਿਬ ਆਏ ਆ। ਉਹਨਾਂ ਦੇ ਬਚਨ ਨਾਲ ਉਹ ਪਿੰਡ ਵਸਿਆ। ਹਾਂਜੀ। ਇਹ ਭਾਈ ਸੰਗਤ ਸਾਹਿਬ ਜਿਹੜੇ ਸੱਚੀ ਦਾੜੀ ਹੋਏ ਆ, ਜਿਹੜੇ ਮਾਰੇ ਮਸੰਦ ਸਾਡੇ ਨੂੰ, ਉਹ ਕਹਿੰਦੇ ਦਾੜੀ ਫੜ ਕੇ ਕਹਿੰਦੇ ਛੱਡ ਦਿਓ, ਅਤੇ 7ਵੇਂ ਪਾਤਸ਼ਾਹ ਰੱਖਿਆ। ਹਾਂਜੀ। ਉਹਨੂੰ ਸੱਚੀ ਦਾੜੀ ਖਿਤਾਬ ਦਿੱਤਾ। ਉਹਨਾਂ ਦੇ ਨਾਂ 'ਤੇ ਦਾਸੀਆਂ ਦਾ ਅਖਾੜਾ ਚੱਲਦਾ। ਉਹ ਸੰਗਤ ਸਾਹਿਬ ਤੋਂ ਉਹ ਲਾਹੌਰ ਚੂਹਣਿਆ ਇਲਾਕੇ 'ਚ ਪ੍ਰਚਾਰ ਕਰਦੇ ਰਹੇ। ਉਹਨਾਂ ਤੋਂ ਬਾਅਦ ਬਖਤ ਮੱਲ ਜੀ ਹੋਏ। ਹਾਂਜੀ। ਅਤੇ ਉਹ ਦੇਹਰਾਦੂਨ, ਫਿਰ ਨਰੈਣ ਸਾਹਿਬ ਹੋਏ ਆ। ਇਹਨਾਂ ਦੇ ਸੂਰਜ ਪਾਸ ਨਾਂ ਆਉਂਦੇ ਆ। ਉਹਨਾਂ ਤੋਂ ਮੀਆਂ ਸਾਹਿਬ ਧਮਧਾਨ ਸਾਹਿਬ ਹੈ ਜੀਂਦ ਵਿੱਚ। ਹਾਂਜੀ। ਉੱਥੇ ਹੋਏ ਆ। ਉਹਨਾਂ ਤੋਂ ਲਖਮੀਰ ਸਾਹਿਬ ਇੱਥੇ ਆਏ ਆ। ਹਾਂਜੀ। ਇੱਥੇ ਫਿਰ ਬੜੀ ਕੋਕਰੀ ਦਾ ਇੱਕ ਮਿਸਤਰੀ ਸਿੰਘ ਸੀ ਬੂੜਾ। ਕਹਿੰਦੇ ਬਾਬਾ ਜੀ ਤੁਸੀਂ ਹਜ਼ਾਰ 'ਚ ਬਹਿ ਗਏ। ਕਹਿੰਦੇ ਅਸੀਂ ਤਾਂ ਪਿੰਡ ਦੇ ਅਗਵਾੜ 'ਚੋਂ। ਉੱਥੇ ਉਹ ਚਾਚਾ ਭਤੀਜਾ ਸੀ ਭਾਗੂ ਦੇ ਬੀਨਾ, ਉਹ ਇੱਥੇ ਆ ਕੇ ਬਹਿ ਗਿਆ ਨੰਗਲ ਪੱਤੀ 'ਚੋਂ। ਉਹ ਨਹੀਂ ਉੱਥੇ ਮੋੜੀ ਗੱਲ ਲਿਓ, ਉਹਨਾਂ ਦੇ ਨਾਂ 'ਤੇ 2 ਪੱਤੀਆਂ। ਉਹ ਫਿਰ ਬੂੜੇ ਦੇ ਉੱਤੇ ਕਿਰਪਾ ਕਰ ਗਏ। ਇੱਕ ਅਜੀਤਪਾਲ ਦਾ ਮੱਸਾ ਸੀ, ਉਹ ਦੁੱਧ ਪਿਲਾਉਂਦੇ ਉੱਤੇ ਕਰ ਗਏ। ਅਤੇ ਬੂੜੇ ਦਾ ਲੜਕਾ ਸੀ ਕਾਬਲ ਸਿੰਘ। ਅਤੇ ਗੁਰੂ ਸਰ ਸਤਲਾਣੀ ਬਸਤੀ ਰਾਮ 6ਵੇਂ ਪਾਤਸ਼ਾਹ ਦੇ ਪ੍ਰੇਮੀ ਹੋਇਆ। ਉਸ ਵੇਲੇ ਜਥੇਦਾਰ ਕੁਮਾ ਸਿੰਘ ਸੀ ਗੁਰੂ ਸਰ ਸਤਲਾਣੀ। ਉਹਨੇ ਕਿਹਾ ਵੀ ਤੂੰ ਹੁਣ ਉੱਥੇ ਚਲੇ ਜਾ ਅਤੇ ਜਾ ਕੇ ਅੰਮ੍ਰਿਤ ਛਕ ਲਾ। ਉਦੋਂ ਅੰਮ੍ਰਿਤ ਤੇ ਉਹਨਾਂ ਛਕਾਉਂਦੇ ਵੀ ਐਵੇਂ ਦਵਾ ਦਵ ਛਕਾ ਦਿਓ। ਉਹ 6-6 ਮਹੀਨੇ ਫਿਰ ਭਾਂਡੇ ਮੰਜਾਉਂਦੇ ਸੀ। ਸਾਰੇ ਵੇਲੇ ਉਹਦੇ ਦੇਗੇ ਹੁੰਦੇ, ਬਾਟੇ ਬੜੇ ਰੇਤ ਨਾ ਮਾਂਜਣੇ। ਉਹ 6 ਮਹੀਨੇ ਭਾਂਡੇ ਮਾਂਜਦੇ ਰਹੇ ਅਤੇ ਉਹ ਦੇਗਿਆਂ ਦਾ ਧੋਣੇ ਪੀ ਲੈਣਾ। ਫਿਰ ਜਥੇਦਾਰ ਨੇ ਪੁੱਛਿਆ ਵੀ ਮਾਲਵੇ ਦਾ ਇੱਕ ਸਿੰਘ ਆਇਆ ਸੀ, ਕਹਿੰਦੇ ਮਾਰੋ ਤੈਂ ਹੁਣ। ਉਹਨੇ ਫਿਰ ਉਹਨਾਂ ਨੂੰ ਅੰਮ੍ਰਿਤ ਛਕਾਇਆ ਅਤੇ ਖੰਡਾ ਦਿੱਤਾ। ਉਹ ਖੰਡਾ ਹਾਲੇ ਹੈਗਾ। ਵੀ ਇੱਧਰ ਮਾਝੇ 'ਚ ਰੋਜ਼ ਜੰਗ ਯੁੱਧ ਰਹਿੰਦੇ ਆ, ਵੀ ਤੂੰ ਮਾਲਵੇ 'ਚ ਸਿੰਘ ਤਿਆਰ ਕਰ ਕਰਕੇ ਭੇਜ। ਇਹ ਫਿਰ ਕੋਕਰੀ ਜਿਹੜੀ ਇਹ ਕੋਕਰ ਰੰਗੜ ਸੀ, ਇਹ ਬਹੁਤ ਜ਼ੁਲਮ ਕਰਦਾ ਸੀ। ਉਹਨਾਂ ਦੇ ਨਾਲ ਫਿਰ ਦਲ ਰਹਿੰਦਾ ਸੀ।
ਉਹਨੇ ਆਪ ਹੀ ਦਾ ਸਿਰ ਵੱਢਿਆ। ਇਹ ਫਿਰ ਜੱਟਾਂ ਨੂੰ ਜ਼ਮੀਨ ਦਿੱਤੀ। ਹਾਂਜੀ, ਅਤੇ ਉਹ ਕਾਬਲ ਸਿੰਘ ਉੱਥੇ ਸਮਾਏ ਆ, ਉਹਨਾਂ ਦੇ ਉੱਥੇ ਮਤਲਬ ਸਮਾਧ ਸੀ। ਉਹਨਾਂ ਤੋਂ ਬਾਅਦ ਉਹਨਾਂ ਦੇ ਲੜਕੇ ਸੰਗ ਸਿੰਘ ਸੀ, ਉਹ ਮੁਦਕੀ ਦੀ ਲੜਾਈ 'ਚ ਸ਼ਹੀਦ ਹੋਇਆ। ਜਿਹੜੇ ਆਪਾਂ ਅਜੀਤਵਾਲ ਤੋਂ ਜਗਰਾਮਲ ਜਾਂਦੇ ਨਾ, ਕੀਲੀ ਚਾਲ ਪਿੰਡ ਆਉਂਦਾ, ਉਹ ਜੋਗੀ ਪੀਰ ਦੀ ਜਗ੍ਹਾ ਉੱਥੇ ਉਹਨਾਂ ਨੇ ਸਮਾਧਾਂ ਗੁਰਦੁਆਰਾ। ਅਤੇ ਸੰਗਤ ਸਿੰਘ ਅਤੇ ਉਹਨਾਂ ਦੇ ਫਿਰ ਕਰਤਾਰ ਸਿੰਘ ਸੀ, ਉਹਨਾਂ ਨੇ ਫਿਰ ਵਿੱਦਿਆ ਬਹੁਤ ਪੜ੍ਹਾਈ ਆ। ਅਤੇ ਜਿਹੜੇ ਸ਼੍ਰੀਮਾਨ ਬਾਬਾ ਜਰਨੈਲ ਸਿੰਘ ਸੀ, ਇਹਨਾਂ ਦੀ ਦਾਦੀ ਜਿਹੜੀ ਹੈ ਉਹ ਉਹਨਾਂ ਦੀ ਸੇਵਕ ਸੀ, ਉਹਨਾਂ ਤੋਂ ਨਹੀਂ ਅੰਮ੍ਰਿਤ ਛਕਿਆ। ਉਦੋਂ ਸਖੀ ਸੁਲਤਾਨ ਦਾ ਜ਼ੋਰ ਬੜਾ ਸੀ, ਜਦੋਂ ਰੋਡੇ ਗਏ ਤਾਂ ਟੀਚਰਾਂ ਬੜੀਆਂ ਕਰਨੇ, ਡੈਹਾ ਪਾਈ ਫਿਰਦੀ ਆ। ਉਹ ਕਹਿੰਦੇ ਮਹਾਰਾਜ ਮੈਨੂੰ ਤਾਂ ਟੀਚਰਾਂ ਬੜੀਆਂ ਕਰਦੇ ਆ, ਤੁਸੀਂ ਅੰਮ੍ਰਿਤ ਛਕਾਤਾ। ਕਹਿੰਦੇ ਜਾ, ਤੇਰੇ ਪਰਿਵਾਰ 'ਚ ਇੱਕ ਮਹਾਂਪੁਰਖ ਹੋਣਗੇ, ਘਰ ਘਰ ਅੰਮ੍ਰਿਤ ਛਕਾਉਣਗੇ। ਉਹ ਬਚਨ ਦੇਗਾ। ਇਹ ਪੁਰਾਣੀਆਂ ਗੱਲਾਂ ਹੁੰਦੀਆਂ। ਬਾਬਾ ਕਰਤਾਰ ਸਿੰਘ ਜੀ ਉਹ ਫਿਰ ਮੰਡਲੀ ਫੇਰਦੇ ਸੀਗੇ, ਬਹੁਤ ਵਿੱਦਿਆ ਪੜ੍ਹਾਉਂਦੇ ਸੀ। ਇਹ ਸਾਰੇ ਪਿੰਡ ਰੋਡੇ ਜਿੰਨੇ ਸਾਰੇ, ਇਹ ਸਭ ਉਹਨਾਂ ਦੇ ਪ੍ਰੇਮੀ ਸੀਗੇ। ਹਾਂਜੀ, ਉਹਨਾਂ ਤੋਂ ਬਾਅਦ ਫਿਰ ਬਾਬਾ ਉੱਤਮ ਸਿੰਘ ਆਇਆ, ਉਹ ਫਿਰ ਭਜਨ ਆਨੰਦੀ ਸੀ। ਉਹਨਾਂ ਤੋਂ ਬਾਅਦ ਸੰਤ ਮਿਸ਼ਰਾ ਸਿੰਘ ਆਇਆ, ਉਹਨੇ ਪੜ੍ਹਾਏ, ਉਹਨਾਂ ਦੇ ਵਿਦਿਆਰਥੀ ਬਜ਼ੁਰਗਾਂ ਦੇ ਦਰਸ਼ਨ ਕੀਤੇ ਆ। ਉਹਨਾਂ ਤੋਂ ਬਾਅਦ ਫਿਰ ਸ਼੍ਰੀਮਾਨ ਪੰਡਿਤ ਭਾਨ ਸਿੰਘ ਜੀ ਆਇਆ, ਉਹ ਨੱਥੂ ਵਾਲਾ ਉਹਨਾਂ ਦਾ ਪਿੰਡ ਆ, ਨੱਥੂ ਵਾਲਾ ਜਦੀਦ। ਉਹਨਾਂ ਦੇ ਪਿਤਾ ਚੰਦਨ ਸਿੰਘ ਗ੍ਰਸਤ ਛੱਡ ਕੇ ਸੰਤ ਹੋ ਗਏ ਸੀ, ਕਾਸ਼ੀ 'ਚ ਰਿਹਾ। ਵੈਦ ਬੜੇ ਤਗੜੇ ਸੀ, ਉਹਨਾਂ ਦਾ ਨਾਂ 'ਤੇ ਚੰਦਨ ਔਸ਼ਧਿਆਲਾ ਚੱਲਦੀ ਰਹੀ। ਇਹ ਫਿਰ ਬਾਬਾ ਅਮੀਰ ਸਿੰਘ ਤੋਂ ਗੁਰਮਤਿ ਵਿੱਦਿਆ ਪੜ੍ਹੀ ਹੈ, ਸੰਸਕ੍ਰਿਤ ਉਹਨੇ ਜੁਦੇ ਜੁਦੇ ਜਗ੍ਹਾ 'ਚ ਪੜ੍ਹੀ ਹੈ। ਖਾਸ ਕਰਕੇ ਨਿਆਏ ਸ਼ਾਸਤਰ ਪੜ੍ਹਨ ਲਈ ਹਿੰਦੂ ਮਤ ਦੇ ਬੜੇ ਬੜੇ ਮੰਡਲੇਸ਼ਵਰ ਉਹਨਾਂ ਕੋਲ ਆਉਂਦੇ ਸੀ। ਅਤੇ ਜਿਹੜਾ ਗੰਗੇਸ਼ਰਾ ਆਨੰਦ ਆ, ਇਹ ਅੱਖਾਂ ਤੋਂ ਮਨਾਖੇ ਸੀ, ਮਾਤਾ ਨਾਲ ਨੇਤਰਾਂ ਜੋਤ ਚਲ ਗਈ ਸੀ। ਇਹ ਕਾਲੇ ਕੇ ਪਿੰਡ ਆ ਬਰਨਾਲੇ ਦੇ ਇਲਾਕੇ 'ਚ। ਉਹ ਸੰਤਾਂ ਦੇ ਚਰਨਾਂ 'ਚ ਛੱਡਿਆ, ਉਹ ਸੰਤਾਂ ਨੇ ਵੀ ਉੱਤੇ ਕਿਰਪਾ ਕੀਤੀ। ਰਾਵਣ ਤੋਂ ਬਾਅਦ ਵੇਦਾਂ ਦਾ ਟੀਕਾ ਉਹਨੇ ਕੀਤਾ। ਉਸ ਨੇ ਵੇਦ ਭਵਨ ਬਹੁਤ ਬਣਾਇਆ। ਉਹਦੇ ਜਿਹੜਾ ਵਿਦਵਾਨ ਨਹੀਂ ਕੋਈ ਹੋਣਾ, ਦੇਖ ਲਓ ਅੱਖਾਂ ਤੋਂ ਮਨਾਖੇ ਸੀ। ਇਹਨਾਂ ਦੇ ਉਹ ਵਿਦਿਆਰਥੀ ਟਹਿਲ ਸਿੰਘ, ਉਹ ਨਿਰਮਲਾ ਸੰਤ ਸੀ, ਉਹ ਨੌਜਵਾਨ ਚਲਾ ਗਿਆ। ਫਿਰ ਕਿਹਾ ਮੈਂ ਇੱਕ ਸਿੱਖਾਂ 'ਚ ਪੈਦਾ ਕੀਤਾ ਸੀ, ਉਹ ਉਮਰ ਨਹੀਂ ਮਾਰਨ ਬਖਸ਼ੀ। ਇਹ ਅਦਾਸੀ ਸੀਗੇ। ਅਤੇ ਉਹਨਾਂ ਦਾ ਫਿਰ ਮਹਿਮਾ ਸੁਣੀ ਸੰਤ ਸਹੇਲ ਸਿੰਘ ਜੀ ਨੇ। ਇਹ ਕਾਸ਼ੀ ਅਤੇ ਹਰਿਦੁਆਰ ਪੜ੍ਹਿਆ। ਹਾਂਜੀ, ਪੰਡਿਤ ਹਕੀਕਤ ਸਿੰਘ ਜੀ ਸ਼੍ਰੀਮਾਨ ਬਾਬਾ ਸੁੰਦਰ ਸਿੰਘ ਭਿੰਡਰਾਂ ਵਾਲਿਆਂ ਦੇ ਚੇਲੇ ਸੀ। ਇਹ ਇਕੱਠੇ ਪੜ੍ਹੇ ਆ। ਉਹ ਫਿਰ ਸਾਡੇ ਕੋਲ ਆ ਕੇ ਮਹੀਨਾ ਮਹੀਨਾ ਰਹਿੰਦੇ ਸੀ। ਹਾਂਜੀ, ਉਹ ਇਹਨਾਂ ਦੀ ਸਿਫਤ ਬਹੁਤ ਕਰਦੇ ਸੀ। ਇਹ ਕਾਸ਼ੀ 'ਚ ਜਿਵੇਂ ਰਹੇ ਆ। ਹਾਂਜੀ, ਅਤੇ ਉਹ ਉਹਨਾਂ ਦਾ ਪਿੰਡ ਵੀ ਸਾਡੇ ਵਾਲੇ ਸੀ। ਸਾਡੇ ਉਹ ਪਰਿਵਾਰ 'ਚੋਂ ਲੰਬੜਦਾਰਾਂ ਦੇ ਪਰਿਵਾਰ 'ਚੋਂ ਸੀਗੇ। ਹਾਂਜੀ, ਅਤੇ ਉਹਨਾਂ ਦੇ ਜਿਹੜੇ ਜਿੱਥੋਂ ਉਹਨਾਂ ਨੂੰ ਗਾਈਡੈਂਸ ਮਿਲੀ, ਉਹ ਪਿੰਡ ਦੇ ਉਦੇ ਸਿੰਘ ਗ੍ਰਸਤੀ ਸਿੰਘ ਸੀਗੇ। ਅਤੇ ਉਹਨਾਂ ਨੂੰ ਉਹ ਕਹਿੰਦੇ ਵੀ ਮੈਂ ਸੰਤ ਬਣਨਾ। ਉਹ ਕਹਿੰਦੇ ਸ਼ਰੀਕ ਵਿਰੋਧ ਕਰਨਗੇ। ਫਿਰ ਕਹਿੰਦੇ ਆ ਸੰਤ ਭਗਵੇਂ ਲੀੜੇ ਦੇ ਗਿਆ, ਆ ਲੈ ਲਾ। ਉਹ ਫਿਰ ਚੁੱਪ ਕਰੀ ਤੇ ਨਿਕਲ ਗਿਆ। ਫਿਰ ਇੱਥੇ ਫਗਵਾੜੇ ਨੇੜੇ ਕੋਈ ਸੰਤ ਸੀ 3 ਸਾਲ ਉੱਥੇ। ਫਿਰ ਬਾਬਾ ਅਮੀਰ ਸਿੰਘ ਜੀ ਤੋਂ ਉਹਨੇ ਵਿੱਦਿਆ ਗੁਰਮਤਿ ਪੜ੍ਹੀ। ਫਿਰ ਕਾਸ਼ੀ ਚਲੇ ਗਏ, ਹਰਿਦੁਆਰ ਉੱਧਰ। ਫਿਰ ਇਹਨਾਂ ਦੀ ਮਹਿਮਾ ਸੁਣੀ ਕੋਕਰੀ ਵਾਲਿਆਂ ਦੀ। ਇੱਥੇ ਆ ਗਏ, ਇੱਥੇ ਇਹਨਾਂ ਕੋਲ ਪੜ੍ਹਦੇ ਰਹੇ। ਉਹਨਾਂ ਤੋਂ ਬਾਅਦ ਫਿਰ ਉੱਥੇ ਦੀ ਸੇਵਾ ਉਹਨਾਂ ਨੂੰ ਮਿਲ ਗਈ। ਉਹ ਫਿਰ ਸਾਡੇ ਪਰਿਵਾਰ 'ਚੋਂ ਕਰਨਲ ਸੀ, ਉਹਨਾਂ ਦੀ ਕੋਠੀ ਸੀ। ਉਹਨਾਂ ਨੂੰ ਕਿਸੇ ਨੇ ਮੇਰਾ ਦਾਤਾ। ਹਾਂਜੀ, ਅਤੇ ਉਹ ਸਰਦਾਰ ਉਜਾਗਰ ਸਿੰਘ ਦਾ ਪੁੱਤ ਵੀ ਸਾਧ ਹੋ ਗਿਆ। ਹਾਂਜੀ, ਉਹਨੇ ਮੈਨੂੰ ਬੁਲਾ ਲਿਆ। ਉਹ ਸਾਧਾਂ ਨੂੰ ਜਿਵੇਂ ਗ੍ਰੇਸੀਆਂ ਦੀ ਮੁੰਡਾ ਜਿਵੇਂ ਸ਼ੌਕ ਹੁੰਦਾ ਨਾ, ਇਹਨਾਂ ਨੂੰ ਵੀ ਹੁੰਦਾ ਵੀ ਨਵਾਂ ਸਾਧ ਰਲੇ, ਅਤੇ ਸਾਡੇ ਚੱਲਿਆ ਇੱਧਰ ਕੰਮ। ਉਹਨੇ ਸੁਨੇਹਾ ਭੇਜਤਾ, ਸੱਦ ਲਿਆ। ਉਹ ਸੰਤ ਭਾਵੇਂ ਨਿਆਣਾ ਹੋਵੇ ਤਾਂ ਸਤਿਕਾਰ ਬਹੁਤ ਕਰਦੇ ਸੀ। ਉਹ ਮੈਂ ਥੋੜ੍ਹੇ ਜਿਹਾ ਅੰਗੂਰ ਸੀ, ਪ੍ਰਸ਼ਾਦ ਵੀ ਖਾਲੀ ਹੱਥ ਨਹੀਂ ਜਾਈਦਾ। ਚਲ ਮੈਂ ਪੁੰਨੇ ਬਹਿਣ ਲੱਗਾ। ਉਹ ਨਿਰਮਲ ਸੰਤ ਸੀ ਨਾ, ਭਗਵੇਂ ਲੀੜੇ ਰੱਖਦੇ। ਕਹਿੰਦੇ ਨਹੀਂ ਪੁੰਨੇ ਨਹੀਂ, ਉੱਤੇ ਬਹਿ ਜਾ। ਉਹ ਮੈਨੂੰ ਪੈਂਦੇ ਆ, ਕਹਿੰਦੇ ਕੋਈ ਪੜ੍ਹਿਆ ਕਿ ਨਹੀਂ? ਮੈਂ ਕਿਹਾ ਜੀ ਨਹੀਂ। ਕਹਿੰਦੇ ਹੁਣ ਕੀ ਕਰਨਾ? ਮੈਂ ਕਿਹਾ ਜੀ ਸੇਵਾ ਸਿਮਰਨ। ਉਹ ਮੈਨੂੰ ਕਹਿੰਦੇ ਜਿਹੜੇ ਪੰਜਾਬ ਦੇ ਡੇਰਿਆਂ ਵਾਲੇ ਨਾ, ਇਹ ਵਿੱਦਿਆ ਦੇ ਸ਼ਤਰੂ, ਵੀ ਜੇ ਪੜ੍ਹ ਗਏ ਤੇ ਨਹੀਂ ਸਾਡਾ ਕੰਮ ਨਹੀਂ ਕਰਨਾ। ਇਹ ਕੋਈ ਨਹੀਂ। ਫਿਰ ਉਹ ਸੰਸਕ੍ਰਿਤ ਦਾ ਸਲੋਕ ਜਿਹਾ ਬੋਲਿਆ। ਹਾਂਜੀ, ਕਿ ਉਹ ਸਲੋਕ ਸੀਗਾ, ਖੁਰ ਖੋਪੜੀਆਂ
ਹਾਂਜੀ ਮੰਤੰ ਦ੍ਰਿੜਿਯੰ ਹਾਂਜੀ ਅਸਨੀ ਸੁਤ ਤ੍ਰਿਪਤੰਗ ਭਵੰਤ ਇਸ ਤਰ੍ਹਾਂ ਦਾ ਸੀਗਾ। ਪਿਆ ਰੰਬਾ ਤੇ ਤੰਗੜੀ ਲੈ ਜਾ, ਘਾਹ ਖੋਤ ਕੇ ਲਿਆ ਤੇ ਘੋੜੇ ਦੇ ਵਿੱਚ ਵਿਛੇਰੇ ਨੂੰ ਪਾਈ ਜਾ, ਇਹ ਸਨਾਤਨ ਧਰਮ ਹੈ। ਗੁਰ ਕੋਪੜੀ ਮੰਤਨ ਦ੍ਰਿੜਿਯੰ ਅਸਨੀ ਸੁਤ ਤ੍ਰਿਪਤੰਗ ਭਵੰਤ, ਜੇ ਹੀ ਸਨਾਤਨ ਧਰਮ। ਆਪ ਨਹੀਂ ਬੋਲਿਆ। ਫਿਰ ਉਹ ਕਹਿਣ ਲੱਗੇ ਵੀ ਮੈਨੂੰ ਇੱਕ ਜੋਤਸ਼ੀ ਨੇ ਦੱਸਿਆ ਸੀ, ਉਹਦੀਆਂ ਬਾਕੀ ਗੱਲਾਂ ਠੀਕ ਹੋ ਗਈਆਂ ਤੇ ਹੁਣ ਮੇਰੀ ਉਮਰ 7 ਸਾਲ ਬਾਕੀ ਆ ਤੇ ਤੂੰ ਉੱਥੇ ਆ ਜਾ ਤੇ ਆ ਕੇ ਵਿਦਿਆ ਪੜ੍ਹ। ਹਾਂਜੀ ਤੇ ਫਿਰ ਉਹ ਕਹਿੰਦੇ ਕੋਈ ਮਹਾਂਪੁਰਖ ਮੈਂ ਨਸਲਪੁਰਿਆਂ ਦੱਸਿਆ, ਉੱਥੇ ਗਏ, ਉਹ ਮੈਨੂੰ ਐਡਰੈਸ ਦੇ ਗਏ। ਹਾਂਜੀ ਮੈਂ ਜੀ ਫਿਰ ਬੱਸ 'ਚ ਉੱਥੇ ਚਲਾ ਗਿਆ। ਉਹ ਜਿਹੜੇ ਅੱਡੇ ਤੋਂ ਉਤਰ ਕੇ ਗਿਆ, ਕਿਹੜੇ ਉਦੋਂ ਐਡੇ ਸਾਧਨ ਸੀਗੇ। ਹਾਂਜੀ ਤੇ ਉਹ ਤਕਰੀਬਨ ਮੀਲ ਉੱਥੇ ਅੱਡੇ ਦੇ ਪਿੰਡ ਹੋਣਾ, ਉੱਥੇ ਗਿਆ ਤਾਂ ਉਹ ਹੈ ਨਾ ਸੀ। ਮੈਂ ਮੁੜਿਆ, ਇਲਾਕਾ ਵੀ ਗਿਆ ਰਿਹਾ, ਬਾਗ ਵੀ ਨਹੀਂ ਕਿ ਜਾਣਾ ਕਿੱਥੇ ਨੂੰ। ਹਾਂਜੀ ਤੇ ਮਾਇਆ ਦਾ ਵੀ ਸਾਧਨ ਉਦੋਂ ਇਸ ਤਰ੍ਹਾਂ ਦਾ ਹੀ ਸੀਗਾ। ਉਹ ਅੱਡੇ 'ਚ ਮੈਂ ਆ ਕੇ ਸੋਚਦਾ ਸੀ ਵੀ ਮੈਂ ਹੁਣ ਪਿੱਛੇ ਹਰਖਵਾਲ ਨੂੰ ਮੁੜਾਂ ਜਾਂ ਖਵਾਜੇ ਖਾੜਾ ਵੱਲ ਨੂੰ ਜਾਵਾਂ। ਹਾਂਜੀ ਤੇ ਉੱਥੇ ਇੱਕ ਬੀਬੀ ਖੜੀ ਸੀ, ਉਹ ਮੈਨੂੰ ਕਹਿੰਦੀ ਬਾਬਾ ਜੀ ਕਿੱਥੇ ਜਾਣਾ। ਮੈਂ ਕਿਹਾ ਆ ਤਾਂ ਮੈਂ ਸੰਤਾਂ ਕੋਲ ਸੀ, ਉਹ ਮਿਲੇ ਨਹੀਂ। ਉਹ ਕਹਿੰਦੇ ਵੀ ਤੁਸੀਂ ਮੋਗੇ ਸਾਡੇ ਨਾਲ ਚਲੋ। ਤੇ ਸੰਤ ਸਾਡੇ ਘਰ ਜਾਂਦੇ, ਕਈ ਵਾਰੀ ਦਵਾਈਆਂ ਲੈਣ ਚਲ ਜਾਂਦੇ ਆ, ਉੱਥੇ ਰਹਿ ਪੈਂਦੇ ਆ। ਜੇ ਉੱਥੇ ਮਿਲਾ ਦਿਆਂਗੇ ਇਹ ਕੱਲ੍ਹ ਨੂੰ ਛੱਡ ਜਾਵਾਂਗੇ। ਉਹ ਦੇਖੋ ਪਰਮੇਸ਼ਰ ਦੇ ਰੰਗ ਆ। ਬੰਦੇ ਇਹੋ ਜਿਹੇ ਵੀ ਹੈਗੇ ਨਵਾਕਬ ਬੰਦਿਆਂ ਨੂੰ ਅੰਗਤ ਕੀਤੀ ਉਹ ਸੀ ਨਾ। ਉੱਥੇ ਪੁਰਾਣੀ ਗੱਦੀ ਚੱਲਦੀ, ਸੰਤਾਂ ਦੀ ਲੋਕਾਂ ਦੇ ਪ੍ਰਭਾਵ ਆ। ਮਾਈਆਂ ਨੇ ਗਲੀਆਂ ਝਾੜੂ ਦਿੱਤੇ ਹੁੰਦੇ ਫਿਰ ਤਾਂ ਸੰਤਾਂ ਨੇ ਲੰਘਣਾ, ਇੰਨੀ ਸ਼ਰਧਾ ਸੀ। ਹਾਂਜੀ ਤੇ ਹੁਣ ਤਾਂ ਉਹ ਗੱਲਾਂ ਹੀ ਉੜ ਗਈਆਂ। ਸੰਤ ਵੀ ਕਮਾਈਆਂ ਵਾਲੇ ਹੁੰਦੇ ਸੀ। ਉੱਥੇ ਇੱਕ ਨਿਹੰਗ ਸਿੰਘ ਬੱਕਰੀਆਂ ਚੱਲਦਾ ਸੀ। ਉਹ ਕਹਿੰਦਾ ਕੀ ਗੱਲ ਆ। ਕਹਿੰਦੇ ਸੰਤ ਤਾਂ ਕੋਕਰੀ ਨੂੰ ਗਾਇਆ। ਉਦੋਂ ਟਿੱਬੇ ਹੁੰਦੇ ਸੀ, ਰੇਤ ਬੰਬਾ ਉੱਡਦਾ ਸੀ। ਹਾਂਜੀ ਮੈਂ ਕਿਹਾ ਠੀਕ ਹੈ। ਉਹ ਕਹਿੰਦੇ ਜੀ ਉੱਥੇ ਨਿੰਮਾਂ ਵਾਲਾ ਸਮਾਧਾਂ ਵਾਲਾ ਡੇਰਾ ਵੱਜਦਾ, ਉੱਥੇ ਹੋਣਗੇ। ਉਹ ਮਾਤਾ ਤਾਂ ਛੱਡੇ ਨਾ ਵੀ ਨਾਲ ਲਿਜਾਣਾ। ਅਤੇ ਮੈਂ ਵੀ ਹੁਣ ਜਾਣਦਾ ਤਾਂ ਮੈਂ ਸੰਤਾਂ ਕੋਈ ਜਾਣਾ ਸੀ। ਉਹ ਦੱਸਦਾ। ਉਹਦੇ ਕਹਿੰਦਿਆਂ ਜੀ ਮੈਂ ਚਲੇ ਗਿਆ ਟਿੱਬਿਆਂ ਜਿਹਾਂ ਜੀ। ਉਹ ਜਾਂਦਿਆਂ ਨੂੰ ਬੁਰਸ਼ ਨਾਲ ਦੰਦ ਸਾਫ਼ ਕਰਦੇ ਸੀ। ਸਿਆਣਾ ਸਰੀਰ ਸੀ, ਚਿੱਪੀ ਪਈ ਸੀ। ਅਤੇ ਮੈਨੂੰ ਕਹਿੰਦੇ ਬਹਿ ਜਾ। ਅੱਛਾ ਹੁਣ ਦੁਆਬੇ ਦੇ ਡੇਰੇ ਬੜੇ ਚੜ੍ਹਦੀ ਕਲਾ ਸੀ, ਅਸੀਂ ਸ਼ਾਹੀ ਡੇਰਿਆਂ 'ਚ ਰਹੇ ਸੀ। ਉੱਥੇ ਉਹ ਸਾਦੇ ਜਿਹਾ, ਹਾਂਜੀ ਢਾਰੇ ਜਿਹਾ। ਅਤੇ ਮੈਂ ਕਿਹਾ ਬਾਬਾ ਜੀ ਮੇਰਾ ਤਾਂ ਇੱਥੇ ਮਨ ਨਹੀਂ ਲੱਗਦਾ, ਮੈਂ ਚੱਲਿਆ। ਉਹਨੇ ਦਬਕਾ ਜਿਹਾ ਮਾਰਿਆ। ਕਹਿੰਦੇ ਇੱਥੋਂ ਝੋਲੀਆਂ ਭਰ ਲਈਆਂ, ਤੈਂ ਇੱਟਾਂ ਦੇਖਣੀਆਂ ਕਿ ਮੈਨੂੰ ਦੇਖਣ, ਚੁੱਪ ਕਰਕੇ ਬਹਿ ਜਾ। ਉਹ ਨਹੀਂ ਮਾਰੇ। ਫਿਰ ਇਹ ਸ਼ੁਰੂ ਕਰਤਾ। ਹਾਂਜੀ ਫਿਰ ਇਹ 12 ਗ੍ਰੰਥ ਭਾਸ਼ਾ ਦੇ ਆ। ਸਾਰ ਕਤਾਵਲੀ ਆ, ਵਿਚਾਰ ਮਾਲਾ ਆ, ਅਤੇ ਚਣਾਕਾ ਰਾਜਨੀਤ ਆ, ਅਤੇ ਭਾਵਰ ਸਿਮਰਤ ਆ, ਅਧਿਆਤਮ ਪ੍ਰਕਾਸ਼ ਆ, ਬਰਾਗ ਛਤਕ ਆ, ਪ੍ਰਭੂ ਚੰਦਰ ਨਾਟਕ ਆ, ਅਤੇ ਵਿਚਾਰ ਸਾਗਰ ਆ, ਮੋਕਸ਼ ਪੰਥ ਆ, ਤੱਤਵ ਅਨੁਸੰਧਾਨ ਆ, ਪੰਚਦਸੀ ਆ, ਅਤੇ ਬਿਰਤੀ ਪ੍ਰਭਾਕਰ ਆ। ਇਹ 12 ਹਿੰਦੀ ਦੇ ਗ੍ਰੰਥ ਆ। ਕਵਿਤਾ 'ਚ ਵੀ ਆ, ਅਤੇ ਜਿਹੜੀ ਬਿਰਤੀ ਉਹ 'ਚ ਤਾਂ ਤਿੰਨੇ ਦੋਹਰੇ, ਬਾਕੀ ਨਿਆਏ ਜ਼ਿਆਦਾ ਆ। ਅਤੇ ਹੈ ਵਾਰਤਕ ਔਖੀ ਪੰਡਿਤ ਨੇਚਲ ਦਾਸ ਨੇ ਬਣਾਇਆ, ਦਾਦੂ ਪੰਥੀਏ ਨੇ। ਵਿਚਾਰ ਸਾਗਰ ਵੀ ਉਹਦਾ ਟੀਕਾ ਆਪ ਕਰਕੇ ਗਿਆ। ਉਹ ਤੋਂ ਚੜ੍ਹਦੇ ਫਿਰ ਮੋਕਸ਼ ਪੰਥ ਪੰਡਿਤ ਗੁਲਾਬ ਸਿੰਘ ਨਿਰਮਲ ਨੇ ਬਣਾਇਆ ਸੀ। ਇਹ ਇੱਕ ਦੂਤ ਮਤਲਬ ਚੜ੍ਹਦੇ। ਇਹ ਫਿਰ ਉਹ ਗ੍ਰੰਥ ਪੜ੍ਹਾਉਂਦੇ ਰਹੇ। ਫਿਰ ਉਹ ਵਿਆਕਰਨ ਹੁੰਦੀ ਹੈ, ਸੰਸਕ੍ਰਿਤ ਉਹਨਾਂ 'ਚ ਲੱਗਦੀ ਨਹੀਂ, ਲਘੂ ਮੱਧ ਸਿਧਾਂਤਕ ਹੁੰਦੀ ਆ। ਫਿਰ ਉਹ ਮੈਨੂੰ ਉਹਨਾਂ ਨੇ ਗੀਤਾ ਕਰਾਈ ਕ੍ਰਿਸ਼ਨ ਦੀ, ਕ੍ਰਿਸ਼ਨ ਜੀ ਦੀ। ਉਦੋਂ ਵਿਵੇਕ ਚੂੜਾਮਣੀ ਸ਼ੰਕਰਾਚਾਰਿਆ ਦੀ ਆ। ਫਿਰ ਬਦਾਂਤ ਸਾਗਰ ਆ ਬਿਆਸ ਦਾ, ਯੋਗ ਦਰਸ਼ਨ ਪਤੰਜਲੀ ਦਾ ਆ। ਫਿਰ ਇਹ ਉਪਨਿਸ਼ਦਾਂ ਉਵੇਂ ਤਾਂ 108 ਆ, ਉਹਨਾਂ ਕੋਲ ਗੁਟਕਾ ਹੁੰਦਾ ਸੀ। ਜਿਹੜੀਆਂ ਆਮ ਸੰਤ ਲੋਕ ਪੜ੍ਹਦੇ, ਸਵਾਮੀ ਸ਼ੰਕਰਾਚਾਰਿਆ ਨੇ ਟੀਕਾ ਕੀਤਾ, ਉਹ 11-12 ਆ। ਇਤਰੇ ਆ, ਤੈਤਰੇ ਆ, ਕਾਠ ਆ,
ਸੰਦੋਗ ਆ, ਬ੍ਰਹਦਾਰਨ ਕਿ ਉਹ ਸਾਰਿਆਂ ਨੂੰ ਵੱਡੀ ਆ, ਪ੍ਰਸ਼ਨ ਆ, ਇਸ ਤਰ੍ਹਾਂ ਦੀਆਂ। ਉਹ ਫਿਰ ਇੱਕ ਨਿਹੰਗ ਸਿੰਘ ਹੁੰਦਾ ਸੀ, ਸੁੱਚਾ ਸਿੰਘ, ਉਹਨੂੰ ਬੜਾ ਠਰਕ ਸੀ। ਹਾਂਜੀ, ਉਹ ਪੰਡਿਤ ਭਾਨ ਸਿੰਘ ਤੋਂ ਇਹ ਕਰਦਾ ਰਿਹਾ। ਇਹਨਾਂ ਤੋਂ ਫਿਰ ਉਹ ਸ਼੍ਰੀ ਮਨ ਸੰਤ ਬਾਬਾ ਮੋਹਨ ਸਿੰਘ ਤੋਂ ਉਹਨਾਂ ਨੇ ਦੁਬਾਰਾ ਸਾਰੀ ਗੁਰਮਤਿ ਦੀ ਪੜ੍ਹੀ, ਗੁਰੂ ਗ੍ਰੰਥ ਸਾਹਿਬ ਵੀ, ਦੂਜਾ ਵੀ। ਉਹਨੂੰ ਸ਼ੌਂਕ ਸੀ ਵੀ ਇੱਥੇ ਕੋਕਰੀ ਵਿਦਿਆ ਦੀ ਟਕਸਾਲ ਵੀ ਮੈਂ ਗਾਂਹ ਤੋਰਾਂ। ਨਿਹੰਗ ਸਿੰਘ ਵਿਵੇਕੀ ਸੀ, ਉਹਦੇ ਪਾਣੀ ਵਰਤਣਾ। ਬਾਬਾ ਮੋਹਨ ਸਿੰਘ ਉੱਤੇ ਬਹੁਤ ਖੁਸ਼ ਸੀ। ਹਾਂਜੀ, ਹੁਣ ਤਾਂ ਚੱਲ ਗਿਆ ਵਿਚਾਰੇ। ਅਤੇ ਇਸ ਤਰ੍ਹਾਂ ਫਿਰ ਹੋਰ ਸੰਤ ਭਜਨ ਸਿੰਘ ਵਿਦਿਆਰਥੀ ਸੀ, ਪਿੰਡ ਦੇ ਵੀ ਕਈ ਸੀਗੇ। ਅਤੇ ਲੰਮਾ ਹੋ ਜਾਂਦਾ ਕੰਮ। ਫਿਰ ਉੱਥੇ ਮੈਂ ਉਹਨਾਂ ਕੋਲ ਨਹੀਂ ਹਿੱਲਿਆ। ਹਾਂਜੀ, ਉਹ ਤੋਂ ਬਾਅਦ ਫਿਰ ਉਹ ਮੈਨੂੰ ਕਹਿੰਦੇ ਵੀ ਹੁਣ ਤੇਰਾ ਕੀ ਖਿਆਲ ਆ? ਮੈਂ ਕਿਹਾ ਮਹਾਰਾਜ ਫਿਰ ਤੁਸੀਂ ਹੁਣ ਬਿਰਦਿਆਂ, ਮੈਂ ਤੁਹਾਤੋਂ ਗੁਣ ਲਿਆ, ਤੁਹਾਨੂੰ ਛੱਡ ਕੇ ਜਾਵਾਂ, ਠੀਕ ਨਹੀਂ। ਉਹ ਕਹਿੰਦੇ ਨੇ ਮੇਰਾ ਨਾ ਸੋਚੋ ਵੀ ਅਸੀਂ ਬਚਪਨ 'ਚ ਸਾਧੂ ਹੋਏ ਹਾਂ, ਸਾਨੂੰ ਇਹੋ ਜਿਹਾ ਹੈ ਨਹੀਂ। ਪਹਿਲਾਂ ਤੋਂ ਬਰਕਤ ਜੀਵਨ 'ਚ ਰਹਿਆ, ਇਹ ਤੂੰ ਸੁਤੰਤਰ ਆ। ਹਾਂਜੀ, ਵੀ ਜੇ ਤਾਂ ਡੇਰੇ ਉੱਥੇ ਨੱਥੂ ਵਾਲੇ ਵੀ ਆ, ਕੋਕਰੀ ਵੀ ਆ। ਹਾਂਜੀ, ਵੀ ਜੇ ਤਾਂ ਇਹ ਆ ਤਾਂ ਹੁੰਦਿਆਂ ਕੋਈ ਲਿਖਤ ਪੜ੍ਹ। ਮੈਂ ਕਿਹਾ ਬਾਬੇ ਮੈਨੂੰ ਨਹੀਂ ਸ਼ੌਕ ਡੇਰਿਆਂ ਦਾ। ਹਾਂਜੀ, ਮੈਂ ਤਾਂ ਆਪਣਾ ਭਜਨ ਬਾਣੀ ਕਰਨੀ। ਮੈਂ ਆਪਣੇ ਪਿਤਾ ਜੀ ਨੂੰ ਕਿਹਾ ਵੀ ਸਾਨੂੰ ਇੱਕ ਰਸੋਈ ਅਤੇ ਇੱਕ ਕੁਟੀਆ ਬਣਾ ਦਿਓ। ਉਹ ਖੇਤਾਂ 'ਚ ਨਹੀਂ ਬਣਾਤੀ। ਅਤੇ ਮੈਂ ਹੁਣ ਡੇਰਿਆਂ 'ਚ ਨਹੀਂ ਰਹਿਣਾ, ਆਪਣਾ ਭਜਨ ਬਾਣੀ ਕਰਨੀ ਆ। ਹਾਂਜੀ, ਉਹਨੇ ਫਿਰ ਉਹ ਕਰ ਦਿੱਤਾ ਜੀ। ਹਾਂਜੀ, ਉਹਨੇ ਫਿਰ ਉਹ ਕਮਾਦ ਦੁਆਲੇ ਹਰ ਹਰ ਬੀਜ ਦੇਣੀ। ਨਾ ਉਹ ਦਾਲ ਹੋ ਜਾਣੀ ਅਤੇ ਨਾਲੇ ਕੰਡੇ ਨਹੀਂ ਹੁੰਦੇ। ਅਤੇ ਅੱਠੀ ਪੈਰੀ ਮੈਂ ਪ੍ਰਸ਼ਾਦਾ ਆਪਣਾ ਬਣਾ ਲੈਣਾ। ਅਤੇ ਫਿਰ ਮੈਂ ਜਪਜੀ ਸਾਹਿਬ ਕਾਫੀ ਕਰਨੇ। ਫਿਰ ਇਹ ਗ੍ਰੰਥ ਉੱਥੇ ਤੋਂ ਕੰਮ ਤੋਂ ਹੈ ਨਾ, ਇਹ ਰਿਵਾਈਜ਼ ਕੀਤੇ। ਹਾਂਜੀ, ਕਿਉਂ ਹੋਰ ਕੋਈ ਸਿਲਸਿਲਾ ਨਾ ਇਕੱਲੇ ਸੀ ਉੱਥੇ। ਫਿਰ ਮੇਲੇ 6ਵੇਂ ਪਾਤਸ਼ਾਹ ਸਥਾਨ ਸੀ, ਪਰ ਇਹ 7ਵੇਂ ਦਾ ਸੀ। ਉੱਥੇ ਮੈਂ ਰੋਜ਼ ਜਾਂਦਾ ਸੀ। ਉੱਥੇ ਫਿਰ ਮੈਂ ਜੰਗਲ ਆ, ਕਬੂਤਰ ਬਹੁਤ ਪੈਂਦਾ ਸੀ, ਬਿੱਠਾਂ ਬਹੁਤ ਸੀ। ਉਹ ਸ਼੍ਰੋਮਣੀ ਕਮੇਟੀ ਕੋਲ ਸੀ, ਉਹਨੇ ਮੁਲਾਜ਼ਮ ਛੱਡੇ ਸੀ। ਗੁਰਦੁਆਰਾ ਬੇਰ ਸਿੰਘ ਬਹੁਤ ਵੱਡੀ ਬਿਲਡਿੰਗ ਆ, ਅਤੇ ਬਿੱਠ ਬੜੀ ਹੁੰਦੀ ਸੀ। ਉਹ ਪਹਿਲਾਂ ਤਾਂ ਮੈਂ ਮੱਥਾ ਟੇਕ ਕੇ ਆ ਜਾਣਾ। ਫੇਰ ਹੋਇਆ ਪਈ ਝਾੜੂ ਤਾਂ ਫੇਰਿਆ ਕਰ। ਫਿਰ ਮੈਂ ਸੁਖਮਣੀ ਪੜ੍ਹੀ ਜਾਣੀ, ਝਾੜੂ ਫੇਰਨਾ। ਹਾਂਜੀ, ਫਿਰ ਮੈਨੂੰ ਥੋੜ੍ਹੀ ਜਿਹੀ ਤਕਲੀਫ ਹੋਣ ਲੱਗ ਪਈ, ਜਿਵੇਂ ਮੱਥਾ ਫੜਿਆ ਇੱਥੋਂ ਬਖੀ ਜਿਹੀ, ਅਤੇ ਉਹ ਤੋੜ ਜਿਹੀ ਲੱਗੀ ਰਹਿਣੀ। ਮੈਂ ਫਿਰ ਮਹਾਰਾਜ ਅਰਦਾਸ ਕਰਨੀ ਵੀ ਮਹਾਰਾਜ ਵੀ ਜੇ ਕੋਈ ਭੁੱਲ ਹੋ ਗਈ ਆ, ਗਲਤੀ ਹੋਈ ਆ, ਜਾਂ ਕੋਈ ਹੁਕਮ ਅਦੂਲੀ ਹੋ ਰਹੀ ਗੁਰਮਤਿ ਅਨੁਸਾਰ, ਵੀ ਹੁਣ ਸਾਨੂੰ 30 ਅੱਖ ਜਦੋਂ ਖੋਲ੍ਹ ਦਿਓ ਸੋਝੀ, ਜਾਂ ਕੋਈ ਸੁਪਨੇ ਪ੍ਰਤੱਖ ਕਿਰਪਾ ਕਰ ਦਿਓ। ਫਿਰ ਉੱਥੋਂ ਫਿਰ ਹੋਇਆ ਵੀ ਤੂੰ ਹੁਣ ਇੱਥੋਂ ਚਲੇ ਜਾ। 3 ਜਗ੍ਹਾ 'ਚ ਤੂੰ ਰਹਿ ਸਕਦਾ, ਜਾਂ ਕੀਰਤਪੁਰ, ਜਾਂ ਆਨੰਦਪੁਰ, ਜਾਂ ਸੁਲਤਾਨਪੁਰ। ਆਨੰਦਪੁਰ ਮੈਂ ਰਿਹਾ ਸੀ ਜਿਹੜੇ ਹਰ ਡੇਰਾ ਬਣਾਇਆ। ਫਿਰ ਮੈਂ ਇੱਧਰ ਬਣਾ ਲਿਆ। ਇੱਧਰ ਡੇਰੇ ਬੜੇ ਘੱਟ ਆ, ਹੁਸ਼ਿਆਰਪੁਰ 'ਚ ਬਹੁਤ ਆ। ਅਤੇ ਇੱਥੇ ਮੈਂ ਆਉਣਾ, ਨਾ ਕੋਈ ਬਾਗਵੀ ਸੀ, ਨਾ ਕੋਈ। ਉਹ ਸੰਤਕਾੜ ਗੁਰਦੁਆਰਾ ਖੁੱਲ੍ਹਾ ਹੀ ਸੀ, ਉਹ ਸੇਵਾ ਨਿਹੰਗ ਸਿੰਘ ਕਰਦਾ ਸੀ, ਉਹ ਚੱਲ ਗਿਆ ਸੀ। ਉੱਥੇ ਇੱਕ ਬਦਮਾਸ਼ ਰਹਿੰਦਾ ਸੀ, ਉਹਦੇ ਕਰਕੇ ਸੰਗਤ ਜਾਂਦੀ ਘੱਟ ਸੀ, ਪਰ ਅੰਥੀ ਨਹੀਂ ਛੱਡਿਆ ਹੁੰਦਾ ਸੀ। ਉੱਥੇ ਇੱਕ ਨਿਹੰਗ ਸਿੰਘ ਹੁੰਦਾ ਸੀ, ਮੰਗਲ ਸਿੰਘ। ਉਹ ਸੰਤਾ ਸਿੰਘ ਨਿਹੰਗ ਲਸੂੜੀ ਦਾ ਉਹਦੇ ਨਾਲ ਸੀ। ਉਹਨ ਵਿਚਾਰੇ ਨੇ ਕੋਈ ਆਟਾ ਉਟਾ ਲੈ ਆਉਣਾ, ਉਹ ਤਵਾ ਜਿਹਾ ਵੀ ਇੱਕ ਪੱਤਰਾ ਜਿਹਾ ਢੋਲ ਜਿਹਾ ਦਾ ਵੱਢ ਕੇ ਬਣਾਇਆ ਸੀ। ਹਾਂਜੀ, ਉਹ 'ਤੇ ਅਸੀਂ ਦੋਵਾਂ ਨੇ ਉਹ ਫੁਲਕਾ ਜਿਹਾ ਬਣਾ ਲੈਣਾ, ਕਦੀ ਗੰਢੇ ਨਾਲ, ਕਦੀ ਲੂਣ ਜਿਹਾ ਘੋਲ ਕੇ ਉਹਨਾਂ ਰੋਟੀ ਖਾ ਲਏ। ਉੱਥੇ ਫਿਰ ਭਜਨ ਬਾਣੀ ਕਰੀ ਜਾਣਾ। ਬਾਗ ਲੱਗਾ ਸੀ ਅਮਰੂਦਾਂ ਦਾ। ਫਿਰ ਇਹ ਸੰਤ ਕਰਤਾਰ ਠੱਟੇ ਟਿੱਬੇ ਵਾਲੇ, ਜਿਹਨੀ ਪਟਨ ਸੇਵਾ ਕਰਾਈ, ਉਹ ਜੀਪ ਲੈ ਕੇ ਗਏ ਕਿ ਮੈਂ ਉੱਥੇ ਨਿਸ਼ਾਨ ਸਾਹਿਬ ਇਸ਼ਨਾਨ ਕਰਨਾ, ਭੋਰੇ ਦਾ ਵੀ ਸੇਵਾ ਕਰਨੀ, ਆਈ ਸੰਗਤ ਨੂੰ ਇਤਿਹਾਸ ਸੁਣਾਉਣਾ। ਵੀ ਦਿਲ ਲੱਗਾ ਰਹਿੰਦਾ। ਹਰ ਵੇਲੇ ਇੱਕ ਮਠਿਆਈ ਵੀ ਨਹੀਂ ਖਾ ਹੁੰਦੀ, ਸੇਵਾ ਨਾਲ ਕਰਦੇ ਰਹੀਏ, ਫਿਰ ਰੁਚੀ ਜੇ ਰੌਚਕਤਾ ਬਣ ਜਾਂਦੀ ਨਾ। ਹਾਂਜੀ, ਉਹ ਸੰਤ ਹਰ ਖੁੱਲ੍ਹ ਜਾਂਦੇ ਸੀ। ਮੈਨੂੰ ਬਰਾਗਤ ਕਹਿੰਦੇ ਸੀ, ਕਹਿੰਦੇ ਬਰਾਗਤ ਜੀ ਸਮਾਨ ਚੁੱਕ ਲਓ, ਗੱਡੀ 'ਚ ਬਹਿ ਜਾਓ। ਮੈਂ ਕਿਹਾ ਬਾਬਾ ਜੀ ਸਮਾਨ ਸਮੂਨ ਤੋਂ ਕੋਈ ਹੈ ਨਹੀਂ, ਇੱਕ ਬੱਟ ਆਇਆ, ਇੱਕ ਗੜਬਾ ਆਇਆ।
ਤੇ ਗਲ ਦੇ ਲੀੜੇ ਆ 5 ਕੁ ਹੋਰ ਤਾਂ ਹੈ ਨਹੀਂ। ਕਹਿੰਦੇ ਵਿੱਚ ਬਹਿ ਜਾਓ। ਹਾਂਜੀ, ਹੁਕਮ ਹੀ ਕਰਤਾ। ਉਹ ਹੱਡ ਸਿਵਲ ਹੈ, ਉੱਥੇ ਡੇਹੜੀ ਖੋਲ੍ਹਤੀ, ਆਪ ਝਾੜੂ ਬਿਸਤਰਾ ਆ ਗਿਆ। ਕਹਿੰਦੇ ਇੱਥੇ ਆਸਣ ਲਾ ਲਓ ਅਤੇ ਸੇਵਾ ਨੂੰ ਕਹਿ ਜੋ ਚਾਹੀਦਾ ਇਹਨਾਂ ਨੂੰ ਹਾਜ਼ਰ ਕਰਨ। ਫਿਰ ਆ ਗਿਆ, ਇਹ 10,000 ਰੁਪਇਆ ਦੇਗਾ, ਇੱਕ ਲੋਈ ਦੇਗਾ। ਜਦੋਂ ਉਹ ਆਏ, ਮੈਂ ਉਹ 5 ਰੁਪਏ ਮੇਰੇ ਕੋਲ ਸੀਗੇ ਅਤੇ ਉਹ ਵਿੱਚ ਮੈਂ ਕਿਹਾ ਬੱਬੇ ਲਓ, ਮੈਨੂੰ ਪੈਸੇ ਦੀ ਲੋੜ ਨਹੀਂ, ਲੰਗਰ 'ਚ ਸਾਰਾ ਕੁਝ ਮਿਲ ਜਾਂਦਾ। ਹਾਂਜੀ, ਤੀਜੀ ਵਾਰੀ ਫਿਰ ਆ ਗਿਆ। ਕਹਿੰਦੇ ਵੀ ਇੰਨਾ ਪੜ੍ਹੇ ਦਾ ਤੈਨੂੰ ਫਾਇਦਾ ਕੀ ਆ ਜੇ ਸਿੱਖੀ ਦਾ ਪ੍ਰਚਾਰ ਨਹੀਂ ਕਰਨਾ। ਉੱਥੇ ਕਾਹਦੇ ਬੈਠੇ ਆ ਵੀ ਕਥਾ ਸ਼ੁਰੂ ਕਰੋ। ਮੈਂ ਕਿਹਾ ਜੀ ਹੁਕਮ। ਕਹਿੰਦੇ ਗੁਰੂ ਨਾਨਕ ਸਾਹਿਬ ਸਥਾਨ ਹੈ, ਨਾਨਕ ਪ੍ਰਕਾਸ਼ ਕਰੋ। ਵੀ 15 ਮਿੰਟ ਤੋਂ ਜ਼ਿਆਦਾ ਨਹੀਂ ਕਰਨਾ। ਕਿ ਮਸਕੀਨ ਜੀ, ਪਾਰਸ ਜੀ, ਸ਼੍ਰੀਮਾਨ ਗਿਆਨੀ ਗੁਰਬਚਨ ਹੁਣ ਜਥੇ ਬੁਲਾਉਂਦੇ ਰਹੇ। ਇਹ ਲੋਕਾਂ 'ਚ ਇੱਧਰ ਨੂੰ ਹੈ ਨਹੀਂ ਰੁਚੀ। ਹਾਂਜੀ, ਉਹਨੇ ਜੀ ਹੱਡ ਸਾਹਿਬ ਕਥਾ ਸ਼ੁਰੂ ਕਰਾਤੀ। ਉੱਥੇ ਫਿਰ ਤੇ ਬੇਬੇ ਨਾਨਕ ਪਰੇ ਨਾਨਕ ਪ੍ਰਕਾਸ਼ ਪੂਰਨ ਕੀਤਾ। ਉਹਦੇ ਫਿਰ ਸ਼ਹਿਰ ਦੇ ਅਫਸਰ ਵੀ ਆਉਣ ਲੱਗ ਪਿਆ, ਸੰਗਤ ਬਹੁਤ ਜ਼ਿਆਦਾ। ਉਹ ਸੰਗਤ ਕਹਿੰਦੀ ਤੈਂ ਕੀ ਕੀਤਾ? ਮੇਰੀ ਬਰਾਦਰੀ ਵੀ ਸੀ, ਇਲਾਕਾ ਵੀ ਸੀ, ਜਿਹੜੇ ਕਹਿੰਦੇ ਬੰਦੇ ਦੇਖੇ ਨਹੀਂ ਹੋਈ ਆਉਣ ਲੱਗ ਪਿਆ। ਮੈਂ ਕਿਹਾ ਮਹਾਰਾਜ ਦੀ ਕਥਾ 'ਚ ਬਰਕਤ ਆ, ਸਾਡੇ 'ਚ ਉੱਥੇ ਕੀ ਹੈ? ਮਹਾਰਾਜ ਜਸ 'ਚ ਬਰਕਤ ਹੈ। ਹਾਂਜੀ, ਅਤੇ ਫਿਰ ਉਹ ਐਸਡੀਐਮ ਵੀ, ਜੱਜ ਸਾਹਿਬ ਵੀ, SDO, ਐਕਸੀਅਨ, ਤਹਿਸੀਲਦਾਰ। ਉਦੋਂ ਐਮਰਜੈਂਸੀ ਲੱਗੀ ਸੀ, ਇਹ ਲੀਡਰ ਜੇਲ੍ਹਾਂ 'ਚ ਸੀ। ਇੱਥੇ ਵੀ ਬਾਬਾ ਕਰਤਾਰ ਸਿੰਘ ਜੀ ਆਏ ਸੀ ਭਿੰਡਰਾਂ ਵਾਲੇ, 300 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀ। ਇੱਥੇ ਫਿਰ ਪਾਰਸ ਮਸਕੀਨ ਵੀ ਸੀ ਅਤੇ ਮਹਾਂਪੁਰਸ਼ ਵੀ ਲੜੀਵਾਰ ਕਥਾ ਪੜ੍ਹਾਉਂਦੇ ਸੀ। ਅਤੇ ਇਹ ਨਹੀਂ ਕੀਤਾ, ਉਹ ਮੈਨੂੰ ਵੀ ਵਿੱਚ ਟਾਈਮ ਦਿੱਤਾ। ਉਹ ਮੈਂ ਫਿਰ ਉੱਥੇ ਆਪਣੇ ਇਸ਼ਦਾਂ ਦੇ 2 ਕੁ ਮੰਤਰ ਜਿਹੇ ਬੋਲ ਕੇ ਕਰਤਾ। ਅਤੇ ਸੰਤ ਜਿਹੜੇ ਸੀ ਬਹੁਤ ਸੂਝਵਾਨ ਸੀ। ਬਾਬਾ ਕਰਤਾਰ ਸਿੰਘ ਜੀ ਸੰਤ ਗਿਆਨੀ ਗੁਰੂ ਪੂਰੀ ਮਾਰ ਖਾਧੀ ਹੋ ਸੀ ਉਹਨੇ, ਬਖਸ਼ੇ ਸੀ ਉਹਨਾਂ ਦੇ। ਉਹ ਕਹਿੰਦੇ ਪਏ ਉਹ ਮੁੰਡਾ ਜਿਹਾ ਸੰਤ ਸੀ, ਕਮਾਲ ਕਰ ਗਿਆ। ਲਿਆਓ ਕਿੱਥੇ ਆ? ਉਹ ਕਹਿੰਦੇ ਸੰਤ ਮਹਾਰਾਜ ਬੁਲਾਉਂਦੇ ਆ। ਚਲੇ ਉਹਨੇ ਮੈਨੂੰ ਜੱਫੀ 'ਚ ਲੈ ਲਿਆ ਅਤੇ ਕਹਿਣ ਲੱਗੇ ਕਿ ਸਾਡੇ ਜਥੇ 'ਚ ਰਿਹਾ ਕਰੋ ਅਤੇ ਇਹਨਾਂ ਸਿੰਘਾਂ ਨੂੰ ਪੜ੍ਹਾਇਆ ਕਰੋ ਦੂਏ ਗ੍ਰੰਥ। ਅਤੇ ਉਹ ਮੈਂ ਕਿਹਾ ਵੀ ਬੜਾ ਬੰਨ੍ਹਣ ਹੁੰਦਾ ਜਥੇਬੰਦੀਆਂ 'ਚ। ਹਾਂਜੀ, ਅਤੇ ਮੈਂ ਕਿਹਾ ਬਾਬਾ ਜੀ ਜਿਹੜੇ ਬ੍ਰਹਮਾ ਜੀ ਨੇ ਵੇਦ ਲਿਖੇ ਸੀ ਨਾ, ਅਤੇ ਛਾਈ ਬਚ ਗਈ ਸੀ। ਉਹ ਕਹਿੰਦੇ ਵੀ ਮਹਾਰਾਜ ਹੁਣੇ ਛਾਈ ਕਿਵੇਂ ਕਰੀਏ, ਵੀ ਮੰਤਰ ਲਿਖੇ ਆ, ਪਵਿੱਤਰ ਆ। ਉਹ ਕਹਿੰਦੇ ਸਾਧਾਂ ਦੀ ਜ਼ੁਬਾਨ 'ਤੇ ਡੋਲ ਦਿਓ, ਵੀ ਜਿਹੜੀ ਗੱਲ ਵੇਦਾਂ 'ਚ ਨਹੀਂ ਉਹ ਸਾਧਾਂ ਦੀ ਰਸਨਾ 'ਤੇ ਹੋਊਗੀ। ਹਾਂਜੀ, ਵੀ ਤੁਸੀਂ ਤਾਂ ਮਹਾਰਾਜ ਆਪ 5ਵਾਂ ਵੇਦ ਆ। ਹਾਂਜੀ, ਜਿੱਥੇ ਤੁਸੀਂ ਬਖਸ਼ਿਸ਼ ਦੀ ਸੋਟੀ ਰੱਖਦੇ ਹੋ ਉਹਦੇ ਕੁਆੜ ਖੋਲ੍ਹਦੇ ਹੋ। ਅਤੇ ਛੱਜੂ ਝੀਰ 'ਤੇ 8ਵੇਂ ਪਾਤਸ਼ਾਹ ਨੇ ਕਿਹੜਾ ਵੀ ਯੂਨੀਵਰਸਿਟੀ ਪੜ੍ਹਾਇਆ ਸੀ। ਅਤੇ ਸੰਤ ਬੜਾ ਹੱਸੇ, ਕਹਿੰਦੇ ਦੇਖੋ ਵਿਦਵਾਨ ਢੰਗੀ ਬੜੇ ਹੁੰਦੇ ਆ, ਇਹ ਉੱਤਰ ਵੀ ਕਿੰਨਾ ਵਧੀਆ ਦਿੱਤਾ, ਨਿਕਲ ਵੀ ਗਏ। ਬਹੁਤ ਖੁਸ਼ ਹੋਏ। ਫਿਰ ਤਾਂ ਜ਼ਿਆਦਾ ਪ੍ਰੇਮ ਪੈ ਗਿਆ। ਹਾਂਜੀ, ਅੱਛਾ, ਉਹ ਫਿਰ 77 ਵਿੱਚ ਐਕਸੀਡੈਂਟ ਹੋ ਗਿਆ। ਮਹਾਰਾਜ ਨੂੰ ਜੋ ਮਨਜ਼ੂਰ ਆ, ਜੋ ਕੰਮ ਉਹ ਕਰ ਗਏ, ਉਹ ਨਾ ਕਿਸੇ ਤੋਂ ਹੋਇਆ ਅਤੇ ਨਾ ਹੋਣਾ। ਇੰਨੇ ਉਦਮੀ ਸੀਗੇ। ਪਿੰਡਾਂ ਤੋਂ ਆਏ ਗੱਲ ਦੇ ਲੀੜਿਆਂ ਨਾਲ, ਮੈਂ ਤੇ ਛੱਪੜ ਕਿਨਾਰੇ ਤੰਬੂ ਲਾ ਕੇ ਬੈਠੇ ਆ। ਕਿੱਡਾ ਵੱਡਾ ਕਿਰਪਾ ਕਰ ਗਿਆ। ਫਿਰ ਮਹਾਰਾਜ ਨੂੰ ਉਹਨਾਂ ਨੂੰ ਇਵੇਂ ਉਮਰ ਘੱਟ ਸੀ, ਕੰਮ ਜ਼ਿਆਦਾ ਸੀ। ਫਿਰ ਇਹ ਬਾਬਾ ਜਰਨੈਲ ਸਿੰਘ ਆ ਗਿਆ। ਇਹ ਜਦੋਂ ਮੈਂ ਸੰਤਾਂ ਕੋਲ ਪੜ੍ਹਦਾ ਸੀ, ਇਹਨਾਂ ਦੀ ਭੈਣ ਉੱਥੇ ਵਿਆਹੀ ਹੋਈ ਸੀ। ਇੱਕ ਉਸ ਡੇਰੇ ਨੇ ਇਹਨਾਂ ਦੀ ਪੁਰਾਣੀ ਅਟੈਚਮੈਂਟ ਸੀ, ਦਾਦੀ ਜੀ ਇਹਨਾਂ ਦੀ ਉੱਥੇ। ਇਹ ਫਿਰ ਇਹਨਾਂ ਦਾ ਭਣੋਈਆ ਸੀ ਅਮਰਜੀਤ, ਉਹ ਸ਼ਰਾਬ ਸ਼ੂਬ ਪੀਣਾ ਡੇਰੇ ਜ਼ਮੀਨ ਵਾਹੁੰਦਾ ਸੀ। ਮੈਂ ਪ੍ਰੇਰ ਕੇ ਉਹਨੂੰ ਅੰਮ੍ਰਿਤ ਛਕਾਇਆ। ਸੰਤ ਕਹਿੰਦੇ ਮੰਨਦਾ ਹੀ ਨਾ ਸੀ ਵੀ ਉਹ ਕਿਹੜਾ ਸੰਤ ਜੀ ਨੇ ਇਹਨੂੰ ਮੋੜਿਆ। ਇਹ ਫਿਰ ਮਿਲਣ ਆਏ ਅਤੇ ਸਾਦਾ ਜਿਹਾ ਸਾਫਾ ਬੰਨੇ, ਸਾਦਾ ਹੀ ਚੋਲਾ। ਇਹ ਖੇਤੀ ਕਰਦੇ ਸੀ, ਨਿਤਨੇਮ ਬਹੁਤ ਸੀ। ਮੈਨੂੰ ਫਿਰ ਪੁੱਛਣ ਪਏ ਪਾਪਾ ਜੀ ਸੰਤਾਂ ਕੋਲ ਬੜੀਆਂ ਜੋਗਤੀਆਂ ਹੁੰਦੀਆਂ ਭਜਨ ਬਾਣੇ। ਇਹ ਫਿਰ ਮਿਲ ਉਦੋਂ ਆਉਂਦੇ ਰਹੇ। ਇਹਨਾਂ ਨੂੰ ਪ੍ਰੇਮ ਪੈ ਗਿਆ। ਜਦੋਂ ਫਿਰ 78 'ਚ ਨਿਰੰਕਾਰੀ ਜੀ ਨੇ ਸਿੰਘ ਸ਼ਹੀਦ ਹੋਏ, ਫੌਜਾ ਸੁਣੀ ਜਾਂ ਹੋਰ,
ਤੇ ਉਸ ਵੇਲੇ ਫਿਰ ਸੰਤਾਂ ਨੂੰ ਫਿਰ ਸੇਵਾ ਮਿਲੀ ਆ। ਇੱਥੇ ਅਸੀਂ ਉਹ ਸਿੰਘਾਂ ਦੇ ਪਾਠ ਰੱਖਿਆ ਸੀ। ਆਖਰੀ ਕਿ ਸੰਤ ਜਰਨੈਲ ਸਿੰਘ ਜੀ ਵਾਲੇ ਤੋਂ ਵੀ ਕਰ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਉਦੋਂ ਘਰੇ ਰਹਿੰਦੇ ਸੀ, ਨਿਤਨੇਮ ਬਹੁਤ ਕਰਦੇ ਸੀ, ਖੇਤੀ ਕਰਦੇ ਸੀ। ਇਹਨਾਂ ਦੇ ਫਿਰ ਭੈਣ ਇੰਦਰਜੀਤ ਕੌਰ ਇੱਥੇ ਕੋਕਰੀ ਵਿਆਹੀ ਸੀ, ਉਹਨੇ ਘਰ ਵਾਲਾ ਅਮਰਜੀਤ ਸਿੰਘ ਸੀ, ਉਹ ਡੇਰੇ ਦੀ ਜ਼ਮੀਨ ਵਾਹੁੰਦੇ ਹੁੰਦੇ ਸੀ। ਉਹਨੂੰ ਫਿਰ ਪ੍ਰੇਰਕ ਅੰਮ੍ਰਿਤ ਛਕਾਇਆ ਅਤੇ ਸੰਤ ਫਿਰ ਉਦੋਂ ਮਿਲਣ ਆਏ। ਫਿਰ ਇਹਨਾਂ ਨਾਲ ਪ੍ਰੇਮ ਪੈ ਗਿਆ। ਹਾਂਜੀ, ਉਹ ਤੋਂ ਬਾਅਦ ਫਿਰ ਸ਼੍ਰੀਮਾਨ ਬਾਬਾ ਕਰਤਾਰ ਸਿੰਘ ਜੀ, ਕਿਉਂਕਿ 1930 'ਚ ਸੰਤ ਸੁੰਦਰ ਭਿੰਡਰਾਂ ਵਾਲੇ ਸੱਚਖੰਡ ਗਏ ਆ। 1969 ਵਿੱਚ ਸ਼੍ਰੀਮਾਨ ਗਿਆਨੀ ਗੁਰਬਚਨ ਸਿੰਘ ਜੀ, ਉਦੋਂ ਮੈਂ ਸੰਤਾਂ ਕੋ ਕੋਕਰੀ ਪੜ੍ਹਦਾ ਸੀ। ਉੱਥੇ ਖਬਰ ਮਿਲੀ ਸੀ ਕਿ ਮਹਿਤੇ ਬਾਬਾ ਜੀ ਚਲੇ ਗਏ। ਉੱਥੇ ਸ਼ਾਹ ਪਰਿਵਾਰ ਸੀ, ਉਹ ਲਿਆਂਦਾ ਹੁੰਦਾ ਸੀ। ਉੱਥੋਂ ਫਿਰ ਭਿੰਡਰੀ ਉਹਨਾਂ ਦਾ ਪਵਿੱਤਰ ਸਰੀਰ ਲਿਆਏ ਸੀ। ਇੱਥੋਂ ਫਿਰ ਕੀਰਤਪੁਰ, ਉਦੋਂ ਅਕਾਲੀਆਂ ਦੀ ਸਰਕਾਰ ਸੀ। ਫਿਰ ਕੀਰਤਪੁਰ ਸੰਸਕਾਰ ਭਾਈ ਗੁਰਮਨ ਸਿੰਘ ਨਾਲ ਹੀ ਇਸ ਪਿਆਰੇ ਸੁਣੇ ਤੇ ਸਾਗੇ ਮਰ ਚਲੇ ਗਏ। ਹਾਂਜੀ, ਅਤੇ ਨਾਲੇ ਆਪਣਾ ਬਲੀਦਾਨ ਦੇ ਗਏ ਸੀ। ਹਾਂਜੀ, ਅਤੇ ਫਿਰ ਸੰਤ ਬਾਬਾ ਕਰਤਾਰ ਸਿੰਘ ਜੀ ਆ ਗਏ। ਉਹਨਾਂ ਨੇ 37 ਜਲੂਸ ਕੱਢੇ ਐਮਰਜੈਂਸੀ 'ਚ, ਅਤੇ ਅੰਮ੍ਰਿਤ ਕਿਰਪਾ ਨਾਲ ਕੋ ਲਾਈਦਾ ਨਾ ਪਿੰਡਾਂ 'ਚ, ਬੜੀ ਕਿਰਪਾ ਕਰ ਗਏ। ਮਤਲਬ ਕਿੰਨਾ ਕੁ ਦੱਸੀਏ, ਉਹਨਾਂ ਦੇ ਪਰਉਪਕਾਰ ਬਹੁਤ ਆ। ਉਹਨਾਂ ਤੋਂ ਬਾਅਦ ਕੁਦਰਤੀ ਮਹਾਰਾਜ ਸੱਚਖੰਡ ਚਲ ਗਏ। ਇਹ ਬਾਬੇ ਜਰਨੈਲ ਸੁਣੀ ਆ ਗਏ। ਹਾਂਜੀ, ਸੰਤ ਕਿਰਪਾਲ ਸਿੰਘ ਉਹਨਾਂ ਦਾ ਬਚਨ ਕੋਕਰੀ ਵਾਲੇ ਸੰਤ ਕਰਤਾਰ ਸਿੰਘ ਦੇ ਬਚਨ ਨਾਲ ਜਿਹੜੇ ਸੰਤ ਬਾਬਾ ਕਰਤਾਰ ਉਹਨਾਂ ਹੋਇਆ ਸੀ। ਉਹ 6ਵੇਂ ਪਾਤਸ਼ਾਹ ਸਥਾਨ 'ਤੇ ਸੇਵਾ ਕਰਦੇ ਸੀ, ਅਤੇ ਸੰਤ ਕਰਤਾਰ ਸਿੰਘ ਦੀ ਉਹ ਸੱਜੀ ਬਾਂਹ ਸੀ। ਫਿਰ ਜਿਹਦੇ ਭਾਗਾਂ 'ਚ ਹੁੰਦੀ ਦਾਤ ਉਹਨੂੰ ਮਿਲਣੀ ਆ। ਬਾਬੇ ਜਰਨੈਲ ਸੁਣ ਸੇਵਾ ਮਿਲ ਗਈ। ਉਹ ਨਿਰੰਕਾਰੀ ਨੇ ਸ਼ਹੀਦ ਕੀਤੇ ਸਿੰਘ। ਅਸੀਂ ਇੱਥੇ ਡੇਰ ਸਾਹਿਬ ਪਾਠ ਰੱਖਿਆ ਸੀ, ਅਤੇ ਸੰਤ ਇੱਧਰੋਂ ਪਿੱਛੋਂ ਆਏ ਆ। ਇਹਨਾਂ ਦੀ ਬੱਸ ਲੰਘੀ ਆ। ਮੈਂ ਸਿੰਘ ਮੋਟਰਸਾਈਕਲ 'ਤੇ ਲਿਆਉਂਦੇ ਸੀ। ਮੈਂ ਦੇਖ ਲਿਆ ਵੀ ਬੱਸ ਸੰਤਾਂ ਦੀ ਆ। ਅਸੀਂ ਮੋਟਰਸਾਈਕਲ ਮਗਰ ਲਾਤਾ ਅਤੇ ਅੱਡੇ ਕੋ ਜਾ ਕੇ ਮਿਲ ਪਿਆ। ਅਤੇ ਮੈਂ ਕਿਹਾ ਬੱਸ ਪਿੱਛੇ ਮੁੜੋ। ਹਾਂਜੀ, ਅੱਜ ਉੱਥੇ ਭੋਗ ਗਿਆ 13 ਸਿੰਘਾਂ ਦਾ, ਸ਼ਹੀਦਾਂ ਦਾ। ਅਤੇ ਉਹ ਕਹਿੰਦੇ ਪ੍ਰੋਗਰਾਮ ਬੜਾ ਦਿੱਤਾ। ਉਹ ਸਿੰਘ ਬੜੇ ਹੈਰਾਨ ਵੀ ਇੰਨਾ ਦਲੇਰੀ ਵਾਲਾ ਬੰਦਾ ਸੰਤਾਂ ਨਾਲ ਗੱਲ ਕਰਦਾ। ਉਹ ਬਾਬਾ ਜੀ ਕਹਿੰਦੇ ਖੂੰਡੇ ਵਾਲੇ ਸੰਤ, ਇਹਨਾਂ ਦਾ ਹੁਕਮ ਮੰਨਣਾ ਪੈਣਾ। ਉਹ ਬੱਸ ਵਾਲਿਆਂ ਨੂੰ ਕਹਿੰਦੇ ਵੀ ਤੁਸੀਂ ਲਿਆਓ, ਅਤੇ ਅਸੀਂ ਤੁਰ ਕੇ ਜਾਂਦੇ ਹਾਂ ਅਤੇ ਕੁਝ ਗੁਪਤ ਵਚਨ ਕਰਨੇ ਆ। ਉੱਥੋਂ ਫਿਰ ਤੁਰ ਕੇ ਆਏ। ਇਹ ਪੌਣਾ ਘੰਟਾ ਉਹਨੇ ਕਿਰਪਾ ਕੀਤੀ, ਕਥਾ ਕੀਤੀ, ਸਾਰੀ ਦੱਸਿਆ ਵੀ ਕਿਵੇਂ ਹੋਇਆ। ਉਹ ਤੋਂ ਬਾਅਦ ਫਿਰ ਮੈਨੂੰ ਕਹਿੰਦੇ ਤੁਸੀਂ ਘਰ ਦੇ ਸੰਤ ਸੀਗੇ ਅਤੇ ਸਾਡਾ ਜਿਹੋ ਜਿਹਾ ਪ੍ਰੋਗਰਾਮ ਨਹੀਂ ਬਣਾਉਂਦੇ। ਹਾਂਜੀ, ਮੈਂ ਕਿਹਾ ਜੀ ਹੁਕਮ ਕਰੋ। ਹਾਂਜੀ, ਉਹ ਕਹਿੰਦੇ ਵੀ ਜਥਾ ਹੁਣ ਤਰਨ ਤਾਰਨ ਸਾਹਿਬ ਹੋਣਾ, ਅਤੇ ਉੱਥੇ ਆ ਜਾਓ, ਫਿਰ ਆਪਾਂ ਬਹਿ ਕੇ ਬਣਾਵਾਂਗੇ। ਅਤੇ ਉੱਥੇ ਗਏ। ਫਿਰ ਪ੍ਰੋਗਰਾਮ ਇੱਥੇ ਬਣਾਇਆ ਹਟ ਸਾਹਿਬ। ਇੱਥੇ ਫਿਰ 14 ਦਿਨ ਰਹੇ। ਫਿਰ ਦੂਜੀ ਵਾਰੀ, ਫਿਰ ਤੀਜੀ ਵਾਰੀ, ਫਿਰ ਜਦੋਂ ਚੰਦੋ ਕਲਾਂ ਦਾ ਹੋਇਆ, ਉਦੋਂ ਫਿਰ ਮੈਂ ਕਹੀ ਬਾਬਾ ਜੀ ਵੀ ਤੁਸੀਂ ਹੁਣ ਜਦੋਂ ਨਵੇਂ ਸਿਰੇ ਪ੍ਰਚਾਰ ਸ਼ੁਰੂ ਕਰਨਾ ਨਾ, ਅਤੇ ਤੁਸੀਂ ਸੁਲਤਾਨਪੁਰ ਮਹਾਰਾਜ ਦੀ ਆਸ਼ੀਰਵਾਦ ਲੈ ਕੇ ਫੇਰ ਕਰਨਾ। ਕਹਿੰਦੇ 7 ਵਜੇ। ਅਤੇ ਫਿਰ ਉਹਨਾਂ ਨੇ ਇੱਥੇ ਪ੍ਰੋਗਰਾਮ ਰੱਖਿਆ। ਅੰਮ੍ਰਿਤ ਪ੍ਰਚਾਰ ਵੀ ਹੋਏ, ਸਾਰਾ ਕਥਾ ਵਾਰਤਾ ਵੀ। ਹਾਂਜੀ, ਉਦੋਂ ਕਥਾ ਸੀ ਪਾਲ ਸੁਹਾ, ਇਹ ਸਲੋਕ ਸੀਗਾ। ਹਾਂਜੀ, 800। ਅਤੇ ਫਿਰ ਕਥਾ ਕੀਤੀ। ਫਿਰ ਖਡੂਰ ਸਾਹਿਬ ਸੀ, ਉੱਥੇ ਭੋਗ ਪਾਉਣਾ ਸੀ, ਉੱਥੇ ਬੁਲਾਇਆ। ਹੇਰਾ ਮੋਰਚਾ ਸੀ ਜਦੋਂ ਗ੍ਰਿਫਤਾਰੀ, ਉਦੋਂ ਵੀ ਕਹਿੰਦੇ ਸੰਗਤ ਲੈ ਕੇ ਆਇਓ। ਫਿਰ ਉੱਥੇ ਮੰਜੀ ਸਾਹਿਬ ਵੀ ਸਾਰਾ ਜਾਂਦੇ ਹੋਣੇ ਪਿਆ। ਧਰਮ ਜਦੋਂ ਮੋਰਚਾ ਲੱਗ ਗਿਆ, ਉਹਦੇ 'ਚ ਫਿਰ ਉਹ ਮੈਨੂੰ ਵੀ ਲੈ ਗਏ। ਉਹ ਗੁਰਦਾਸਪੁਰ ਜੇਲ੍ਹ 'ਚ ਉੱਥੇ ਰਹੇ ਕਾਫੀ ਚਿਰ। ਅਤੇ ਜਿਹੜੇ ਅਖੰਡ ਫੌਜਾ ਸਿੰਘ ਸੀ, ਇਹ ਪਹਿਲਾਂ ਰਹੇ ਆ। ਹਾਂਜੀ, ਅਤੇ ਬਹੁਤ ਗੁਰਮੁਖ ਸੀ, ਚੜ੍ਹਦੀ ਕਲਾ ਹੈ। ਹਾਂਜੀ, ਉੱਥੇ ਫਿਰ ਇਹਨਾਂ ਅਕਾਲੀਆਂ ਦੇ ਵੀ 6-7 ਜ਼ਿਲ੍ਹਿਆਂ ਦੇ ਹੈਗੇ। ਫਿਰ ਉੱਥੇ ਜੇਲ੍ਹ 'ਚ ਕਥਾ ਕਰਨੀ ਸ਼ੁਰੂ ਕਰਤੀ, ਖੰਡਾ ਪਾਠ ਲੜੀ ਚਲਾਤੀ। ਇੱਕ ਵਾਰੀ ਅੰਮ੍ਰਿਤ ਪ੍ਰਚਾਰ ਵੀ ਕਰਾਇਆ। ਹਾਂਜੀ, ਉਹ ਫਿਰ ਜਾਇ ਸਾਹਿਬ ਸਾਡੇ ਇੱਥੇ ਸੀਗੇ, ਉੱਥੇ ਗਏ ਹੋ ਸੀ।
ਉਹਨੇ ਫਿਰ ਸੁਪਰਡੈਂਟ ਨੂੰ ਕਦੇ ਕਹਿ ਦਿੱਤਾ ਇੱਥੇ ਇੱਕ ਸੰਤ ਆਏ ਆ, ਖਿਆਲ ਰੱਖਿਓ। ਉਹ ਅਫਸਰ ਫਿਰ ਮੈਂ ਤਾਂ ਜੇਲ੍ਹ ਸੀ, ਫਿਰ ਥੋੜ੍ਹਾ ਜਿਹਾ ਖੁੱਲ੍ਹਾ ਸੀ ਉੱਥੇ। ਹੁਣ ਜੇਲ੍ਹ ਦਾ ਕਿੱਥੇ ਖਾਣਾ ਜੀ, 15 ਦਿਨ ਤਾਂ ਮੈਂ ਖੰਡ ਜਿਹੀ ਘੋਲ ਕੇ ਪੀਂਦਾ ਰਿਹਾ। ਹਾਂਜੀ, ਫਿਰ ਉਹਨਾਂ ਨੇ ਭਾਂਡੇ ਲਿਆਤੇ, ਇੱਕ ਸਰੋਪ ਦੇ ਦਿੱਤਾ, ਉਹ 'ਤੇ ਫਿਰ ਮੈਂ 8 ਪਹਿਰੇ ਫੁਲਕਾ ਬਣਾ ਲੈਣਾ, ਅਤੇ ਉਹ ਸੁੱਕਾ ਦੁੱਧ, ਫਲ ਫਰੂਟ ਤਾਂ ਪ੍ਰੇਮੀ ਬਹੁਤ ਲੈ ਜਾਂਦੇ ਆ ਸਿੰਘਾਂ ਲਈ। ਹਾਂਜੀ, ਉੱਥੇ ਫਿਰ ਰਹੇ, ਫਿਰ ਇਹ ਤਨ ਚੱਲਦਾ ਰਿਹਾ। ਫਿਰ ਜਿਹੜੇ ਦਰਬਾਰ ਸਾਹਿਬ ਹੋ ਗਿਆ, ਹੁਣ ਗੱਲਾਂ ਤਾਂ ਬਹੁਤ ਲੰਮੀਆਂ। ਉਦੋਂ 3 ਜੂਨ ਨੂੰ ਮੈਂ ਉੱਥੇ ਗਿਆ ਸੀ, ਅਤੇ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਜਿਹੜੇ ਬੇਗੋਵਾਲ ਉਹਨਾਂ ਦੀ ਬਰਸੀ ਸੀ। ਸ਼੍ਰੀਮਾਨ ਬਾਬਾ ਸੁੰਦਰ ਸਿੰਘ, ਭਾਗ ਸਿੰਘ ਅਤੇ ਬਾਬਾ ਪ੍ਰੇਮ ਇਕੱਠੇ ਉੱਥੇ ਬਾਬਾ ਬਿਸ਼ਨ ਸਿੰਘ ਜੋ ਵਿਦਿਆ ਪੜ੍ਹਿਆ, ਹੋਰ ਵੀ ਵਿਆਹੁੰਦੇ ਅਣਮੁਖੀ ਮਹਾਂਪੁਰਖ ਗੱਲ ਕਰਦੇ। ਅਤੇ ਸੰਤ ਪ੍ਰੇਮ ਬਹੁਤ ਕਰਦੇ ਸੀ, ਕਿਉਂਕਿ ਪਹਿਲਾਂ ਬਾਬਾ ਜਵਾਲਾ ਸਿੰਘ ਮਹਾਰਾਜ ਦੇ ਨਾਲ ਸੰਤ ਸੁੰਦਰ ਸਿੰਘ ਜੀ ਮਹਾਰਾਜ ਦਾ ਸੀਗਾ, ਉਹਨੇ ਤਾਂ ਦਰਸ਼ਨ ਨਹੀਂ ਸਾਨੂੰ, ਇਹ ਪਹਿਲਾਂ ਚਲੇ ਗਿਆ। ਫਿਰ ਗਿਆਨੀ ਗੁਰਬਚਨ ਸਿੰਘ ਜੀ ਆ ਗਏ, ਸੰਤ ਮੋਹਨ ਸਿੰਘ ਜੀ ਆ ਗਏ, ਸ਼੍ਰੀਮਾਨ ਬਾਬਾ ਕਰਤਾਰ, ਬਾਬਾ ਜਰਨੈਲ ਸਿੰਘ ਆ ਗਏ, ਅਤੇ ਹੁਣ ਲੈ ਲਓ 5 ਪੁਸ਼ਤਾਂ ਹੋ ਚੱਲੀਆਂ, ਅਤੇ ਸੰਗਤ ਦੇ ਨਾਲ ਪ੍ਰੇਮ ਤੁਰਿਆ ਜਾ ਰਿਹਾ। ਹਾਂਜੀ, ਫਿਰ ਸ਼੍ਰੀਮਾਨ ਬਾਬਾ ਠਾਕਰ ਸਿੰਘ ਜੀ ਆ ਗਏ। ਹਾਂਜੀ, 21 ਸਾਲ ਹੋ ਰਹੇ ਆ, ਹਨੇਰੀ 'ਚ ਦੀਵਾ ਵੀ ਨਹੀਂ ਬਾਲਿਆ, ਅਤੇ ਸਾਰਾ ਬਚਾ ਗਿਆ, ਕੋਈ ਮਹਿਮਾ ਨਹੀਂ ਉਹਨਾਂ ਦੀ, ਬਾਣੀ ਦਾ ਸਰੂਪ ਸੀਗੇ ਉਹ 24 ਘੰਟੇ। ਹਾਂਜੀ, ਉਹ ਵੀ ਹੁਣ ਵਿਛੋੜਾ ਦੇ ਗਿਆ। ਉਹ 3 ਤਰੀਕ ਉੱਥੇ ਸੀ, ਸੰਤ ਮੈਨੂੰ ਕਹਿੰਦੇ ਵੀ ਇਹ ਸਾਤੋਂ ਤਾਂ ਜਾ ਨਹੀਂ ਹੋਣਾ, ਵੀ ਤੁਸੀਂ ਬੇਗੋਵਾਲ ਚਲੇ ਜਾਓ ਬਾਬਾ ਪ੍ਰੇਮ ਸਿੰਘ ਬਰਸੀ 'ਤੇ। ਉੱਥੇ ਲੱਗਾ ਵੀ ਹਮਲਾ ਹੋ ਗਿਆ। ਉੱਥੇ ਕਵੀ ਦਰਬਾਰ ਹੁੰਦਾ ਸੀ ਬਹੁਤ ਤਕੜਾ, ਉਹ ਮੈਂ ਜਿਹੜੇ ਬੋਲਿਆ, ਅਤੇ ਜਿਹੜੇ ਹੁਣ ਦਰਬਾਰ ਸਾਹਿਬ ਉਹ ਬਰਦਾਸ਼ਤ ਥੋੜ੍ਹੀ ਹੁੰਦਾ ਜੀ, ਹੋਰ ਕੀ ਨਿੰਦਾ ਸੁਣੀ ਨਾ। ਉੱਥੇ ਬਹੁਤ ਸਖਤ ਬੋਲੇ, ਅਤੇ ਦੁਆਬੇ 'ਚ ਸਟੇਜ ਬਹੁਤ ਵੱਡੀ ਸਟੇਜ ਆ। ਜਿਹੜੇ ਲਵਾਣੇ ਆ ਨਾ, ਬਾਬਾ ਪ੍ਰੇਮ ਨੂੰ ਆਪਣਾ ਪੈਗੰਬਰ ਮੰਨਦੇ, ਉਹਨਾਂ ਦੀਆਂ ਕਵਿਤਾ ਕਵੀ ਆਉਂਦੇ ਸੀ ਚੋਟੀ 'ਤੇ। ਉਹ ਜਿਹੜੇ ਇਹ ਬੋਲਿਆ ਕਵੀ ਕਹਿੰਦੇ ਵੀ ਹੁਣ ਕੀ ਬੋਲੀਏ, ਹੁਣ ਇਹ ਕਵਿਤਾ ਕਿਹਨੂੰ ਸੁਣੀ। ਉਹਨੇ ਬੈਠਿਆਂ ਨੇ ਸਾਰਿਆਂ ਨੇ ਫਿਰ ਇਸੇ ਕਵਿਤਾ ਬਣਾਈਆਂ। ਪਬਲਿਕ ਪੁਲਿਸ ਵੀ ਬੜੀ ਸੀ। ਉਹ ਮੈਨੂੰ ਅਤੇ ਫਿਰ ਉੱਥੋਂ ਚਲੇ ਗਏ, ਫਿਰ ਇਸ ਤਰ੍ਹਾਂ ਵਿਚਰਦੇ ਰਹੇ। ਹਾਂਜੀ, ਇਹ ਹਰਖਵਾਲ ਸੀ, ਉੱਥੇ 14 ਸਾਲ ਕਥਾ ਵਾਰਤਾ ਕੀਤੀਆਂ। ਹਾਂਜੀ, ਅਤੇ ਮਹਾਰਾਜ ਦਾ ਜਿੱਥੇ ਸੇਵਾ ਲੈਣੀ ਆ ਬੇਬੇ ਨਾਨਕੀ ਨੇ ਇੱਥੇ ਲੈ ਆਏ ਆ। ਹੁਣ ਇੱਥੇ 1996 ਤੋਂ ਮਹਾਰਾਜ ਚਰਨਾਂ 'ਚ ਬੈਠੇ ਹਾਂ, ਅਤੇ 9 ਸਾਲ ਕਥਾ ਲਗਾਤਾਰ ਕੀਤੀ ਹੈ। ਸਾਰਾ ਗੁਰੂ ਗ੍ਰੰਥ ਸਾਹਿਬ, ਸੂਰਜ ਪ੍ਰਕਾਸ਼, ਪੰਥ ਪ੍ਰਕਾਸ਼, ਭਾਈ 12 ਕਵਿਤ ਸੋਈਏ, ਆਨੰਦ ਗਜ਼ਲਾਂ। ਅਤੇ ਫਿਰ ਹੋਇਆ ਅਤੇ ਸੰਤਾਂ ਨੇ ਕਿਹਾ ਸੀ ਇਹ ਸਾਰੀ ਸੇਵਾ 'ਚ ਵਿੱਦਿਆ ਮਿਲੀ ਆ, ਇਵੇਂ ਵੰਡਣੀ ਆ। ਫਿਰ ਇੱਥੇ ਕੀਤਾ, ਇੱਥੇ ਹੁਣ ਕਾਫੀ ਵਿਦਿਆਰਥੀ ਚਲੇ ਗਏ ਆ ਸਿੱਖ ਕੇ, ਕੋਈ ਹੈਡ ਗ੍ਰੰਥੀ ਲਗਾਇਆ, ਕੋਈ ਰਾਗੀ ਲਗਾਇਆ, ਕੋਈ ਪ੍ਰਦੇਸ਼ਾਂ 'ਚ ਲਗਾਇਆ। ਅਤੇ ਹੁਣ ਤੁਹਾਡੇ ਸਾਹਮਣੇ ਬੱਚਿਆਂ ਦੀ ਰੁਚੀ ਬਾਹਰ ਦੀ ਜ਼ਿਆਦਾ, ਪਰ ਆਪਣਾ ਉੱਦਮ ਕਰੀ ਜਾਂਦੇ ਹਾਂ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਾਉਂਦੇ ਸੀ, ਉਹ ਨਾਲੇ ਨਾਲੇ ਰਿਕਾਰਡ ਕਰਦੇ ਰਹੇ। ਅਤੇ ਹੁਣ ਸੂਰਜ ਪ੍ਰਕਾਸ਼ ਉਹ ਵੀ ਭਾਈ 12 ਕਵਿਤ ਸੋਈਏ, ਆਨੰਦ ਦੀਆਂ ਗਜ਼ਲਾਂ, ਇਹ ਸਾਰੇ ਯੋਗ ਦਰਸ਼ਨ, ਮੈਦਾਨ ਦਰਸ਼ਨ। ਇਹ ਫਿਰ ਉਹ ਮੈਂ ਕਿਹਾ ਵੀ ਸੰਤਾਂ ਤੋਂ ਪੜ੍ਹੇ ਉਹਨਾਂ ਦੇ ਨਾਂ 'ਤੇ, ਫਿਰ ਭਾਨੂ ਪ੍ਰਕਾਸ਼ ਇੱਕ ਗ੍ਰੰਥ ਲਿਖਿਆ। ਹਾਂਜੀ, ਅਤੇ ਉਹਦਾ ਹੀ ਤਾਂ ਜ਼ਿਆਦਾ ਭਜਨ ਬਾਣੀ ਦਾ ਹੀ ਆ। ਸਹੇਲ ਪ੍ਰਕਾਸ਼ ਹੈ, ਉਹਦੇ ਜ਼ਿਆਦਾ ਫਿਰ ਬਦਾਂਤ ਵਾਲਾ ਹੈ। ਇੱਕ ਫਿਰ ਵਿਚਾਰ ਸਾਗਰ ਪੇਡਾ ਕੋਈ ਪੜ੍ਹਦਾ ਨਹੀਂ, ਵੇਦਾਂਤ ਪ੍ਰਦੀਪਕਾ ਬਣਾਈ, ਅਤੇ ਜਿੰਨਾ ਕੁ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਲੋੜ ਆ ਇੰਨੇ ਕੁ ਨਾਲ ਸਰ ਜੂਗਾ। ਫਿਰ ਬਾਬਾ ਜਵਾਲਾ ਸਿੰਘ ਜੀ ਦਾ ਜੀਵਨ ਸੀਗਾ, ਉਹ ਵੀ ਸੰਤ ਕਹਿਣ ਲੱਗੇ ਵੀ ਤੁਸੀਂ ਵਾਕਫੀ ਆ, ਬਾਅਦ 'ਚ ਪਤਾ ਨਹੀਂ ਰਹਿਣਾ ਉਹਨਾਂ ਦੇ ਪ੍ਰੇਮੀਆਂ ਦਾ, ਉਹਨਾਂ ਦਾ ਜੀਵਨ ਕਰਨਾ। ਹਾਂਜੀ, ਫਿਰ ਚਣਾਕਾ ਰਾਜਨੀਤ ਇਹਦਾ ਟੀਕਾ ਕੀਤਾ ਸੀ। ਹਾਂਜੀ, ਅਤੇ ਇੱਕ ਫਿਰ ਬਾਬਾ ਨਾਨਕ ਸਿੰਘ ਦੇ ਬਚਨ ਸੀਗੇ, ਪ੍ਰੇਮ ਭਗਤ ਪ੍ਰਭ ਲਾਗੀ। ਹਾਂਜੀ, ਉਹ ਤਕਰੀਬਨ ਉਹਨਾਂ ਦੇ ਬਚਨ ਹੀ ਆ, ਸਾਡੇ ਵੱਲੋਂ ਐਡ ਘੱਟ। ਅਤੇ
ਉਸ ਤੋਂ ਬਾਅਦ ਹੁਣ ਫਿਰ ਇੱਕ ਜਿਵੇਂ ਸੰਸਕ੍ਰਿਤ ਦੇ ਗ੍ਰੰਥ ਆ, ਹੁਣ ਅੱਜ ਬੱਚਿਆਂ ਕੋਲ ਇੰਨਾ ਟਾਈਮ ਨਹੀਂ, ਉਹ ਫਿਰ ਹੁਣ ਗੁਰਮੁਖੀ ਦੇ ਵਿੱਚ ਤਿਆਰ ਕੀਤਾ। ਉਹਦਾ ਨਾਂ ਅਨੁਭਵ ਪ੍ਰਕਾਸ਼। ਉਹਦੇ 'ਚ ਗੀਤਾ ਦਾ ਵੀ, ਭਜਨ ਬਾਣੀ ਜੋਗਤੀਆਂ, ਸਤਸੰਗ ਮਹਿਮਾ, ਗੁਰੂ ਮਹਿਮਾ, ਉਪਨਿਸ਼ਦਾਂ ਬਾਰੇ, ਵਿਦਾਂਤ ਸੂਤਰ, ਯੋਗ ਬਾਰੇ, 10 ਦੁਆਰ ਦੀ ਪ੍ਰਕਿਰਿਆ, ਉਹ ਪੰਜਾਬੀ ਦੇ ਵਿੱਚ ਸਾਰਾ ਉਹ ਛੁਪਾਇਆ। ਹਾਂਜੀ, ਫਿਰ ਹਿੰਦੀ ਸੰਸਕ੍ਰਿਤ ਤਾਂ ਕਾਫੀ ਆ, ਚੀਜ਼ਾਂ ਤਾਂ ਉਹੀ ਪਦਾਰਥ ਹੁੰਦੇ ਆ। ਹਾਂਜੀ, ਕੋਈ ਨਵੇਂ ਨਹੀਂ ਹੁੰਦੇ, ਚਾਹੇ ਸਤਿਯੁਗ ਜਾਂ ਚਾਹੇ ਤ੍ਰੇਤਾ ਜਾਂ ਦੁਆਪਰ ਕਾਲ, ਉਹੀ ਚੀਜ਼ਾਂ ਰਹਿਣੀਆਂ। ਹੁਣ ਸਤਿਯੁਗ ਜੇ ਸੌਂਪ ਨੇ ਸੌਂਪੇ ਰਹਿਣਾ, ਬੋਲੀ ਭੇਦ ਦੇ ਨਾਮ ਬਦਲ ਜਾਂਦੇ ਆ। ਕੋਈ ਵਾਟਰਮੈਲਨ ਕਹਿ ਲਓ, ਤਰਬੂਜ ਕਹਿ ਲਓ, ਦੁਆੜਾ ਕਹਿ ਲਓ, ਮਤੀਰਾ, ਚੀਜ਼ ਇੱਕੋ ਹੀ ਆ। ਇਹ ਜਿਹੜਾ ਕਰਮ ਉਪਾਸਨਾ ਇਹ ਵੱਖਰੀ ਵੱਖਰੀ ਹੁੰਦੀ ਆ, ਜਿਹੜਾ ਗਿਆਨ ਇਹ ਵੱਖਰਾ ਨਹੀਂ ਹੁੰਦਾ। 100 ਸਿਆਣਾ ਇੱਕੋ ਹੀ ਮਤ। ਉਹ ਜਿਹੜਾ ਬ੍ਰਹਮ ਗਿਆਨ ਹੈ ਉਹਦੇ 'ਚ ਕੋਈ ਭੇਦ ਨਹੀਂ। ਪੂਜਾ ਦੀ ਸਰੀਰਕ ਕਿਰਿਆ, ਹੋਰ ਕਿਰਿਆ, ਉਹ ਵੱਖਰੀ ਵੱਖਰੀ ਹੋ ਸਕਦੀ ਹੈ। ਨਿਆਰੇ ਨਿਆਰੇ ਭੇਦ, ਹਾਂਜੀ, ਦੇਸਾਂ ਕੋ ਪ੍ਰਭਾਵ ਮਹਾਰਾਜ ਵੀ ਕਹਿੰਦੇ ਆ। ਅਤੇ ਬਾਕੀ ਜਿਹੜਾ ਗਿਆਨ ਹੁੰਦਾ ਗਿਆਨਵਾਨਾਂ ਦਾ, ਉਹ 2-3 ਨਹੀਂ ਹੁੰਦੇ, ਇੱਕੋ ਹੀ ਹੁੰਦਾ। ਉਹਦੇ ਲਈ ਫਿਰ ਉਹ ਜਿਵੇਂ ਹੁਣ ਆਪਣੇ ਵਿਦਿਆਰਥੀ ਆ, ਇੰਨਾ ਟਾਈਮ ਨਹੀਂ, ਉਮਰਾਂ ਘੱਟ ਆ, ਅਤੇ ਪੁਰਾਣੇ ਸਾਧੂ ਵੀ ਤਕਰੀਬਨ ਵਾਹਿਗੁਰੂ ਪਿਆਰੇ ਹੋ ਗਏ ਆ, ਅਤੇ ਉਹਨਾਂ ਗ੍ਰੰਥਾਂ ਦਾ ਵੀ ਲੋਪ ਹੁੰਦਾ ਜਾ ਰਿਹਾ। ਹਾਂਜੀ, ਅਤੇ ਹੁਣ ਉਹ ਡਰੋਲੀ ਵੀ, ਬਿਲਾਸਪੁਰ, ਸੰਤ ਸਪੂਰਨ ਸਿੰਘ, ਅਤੇ ਇਸ ਤਰ੍ਹਾਂ ਸੀਗੇ, ਅਤੇ ਹੋਰ ਡੇਰੇ ਵੀ ਕਿੰਨੇ ਕੁ ਗਿਣੇ ਆ। ਗਾਂਵ ਚੀਜ਼ ਦੀ ਬੜੀ ਕਮੀ ਪੈ ਰਹੀ ਆ। ਉਹ ਫਿਰ ਪੰਜਾਬੀ 'ਚ ਅਸੀਂ ਛੁਪਾਇਆ ਅਤੇ ਚਲੋ ਇਹਦੇ 'ਚੋਂ ਜਾਣੀ ਜਿੰਨਾ ਚਿਰ ਹੁਣ ਆਪਾਂ ਉਹ ਚੀਜ਼ਾਂ ਨਹੀਂ ਪੜ੍ਹਦੇ, ਪਦਾਰਥਾਂ ਬਾਰੇ ਪਤਾ ਨਹੀਂ ਲੱਗਦਾ। ਜੇ ਹੁਣ ਆਪਾਂ ਅੰਤਿਸ਼ਕਰਨ ਕਹਿੰਦੇ ਹਾਂ, ਜੇ ਕੋਈ ਪੁੱਛੇ ਖੁਲਾਸਾ ਨਹੀਂ ਹੋਣਾ। 10 ਇੰਦਰੀਆਂ ਕਿਹੜੀਆਂ, 5 ਇੰਦਰੀਆਂ, ਗਿਆਨ ਇੰਦਰੀਆਂ, ਕਰਮ ਇੰਦਰੀਆਂ ਕਿਹੜੀਆਂ, ਹਾਂਜੀ, ਅਤੇ 14 ਜਿਹੜੇ ਇੰਦਰੀਏ, ਇਹਨਾਂ ਦਾ ਅਧਿਆਤਮ ਕੀ ਆ, ਦੀ ਭੂਤ ਕੀ ਆ, ਦੀ ਦੈਵ ਕੀ ਆ, ਉਹ ਹੁਣ ਗ੍ਰੰਥ ਪੜ੍ਹਾਂਗੇ ਫੇਰ ਪਤਾ ਲੱਗੂ। ਉਹਨਾਂ ਚਿਰ ਬਾਣੀ ਦਾ ਵੀ ਖੁਲਾਸਾ ਪੂਰਾ ਹੁੰਦਾ ਨਹੀਂ। ਫਿਰ ਹੁਣ ਗੁਰੂ ਗ੍ਰੰਥ ਮਹਾਂਭਾਰਤ ਦੇ ਵੀ ਦ੍ਰਿਸ਼ਟਾਂਤ ਆ, ਰਮਾਇਣ ਦੇ ਆ, ਵਿਸ਼ਨੂੰ ਪੁਰਾਣ ਦੇ ਆ, ਸ਼ਿਵ ਪੁਰਾਣ ਦੇ ਵੀ ਹੈਗੇ ਆ, ਹਾਂਜੀ, ਹੋਰ ਵੀ ਹੈਗੇ ਆ। ਜਿੰਨਾ ਚਿਰ ਨਹੀਂ ਪੜ੍ਹਦੇ, ਜਿਵੇਂ ਹੁਣ ਆਉਂਦਾ ਨਾ ਕਰਮ ਕਰ ਖਾਰਮ ਫੀਟ ਸ੍ਰੀ, ਹੁਣ ਪੁਰਾਣਾ ਗ੍ਰੰਥ ਪੜ੍ਹਿਆ ਹੋਵੇ, ਖਾਰਾ ਸਮੁੰਦਰ ਕਿਵੇਂ ਹੋਇਆ, ਤੇ ਅਗਸਤ ਮੁਨੀ ਨੇ ਕਿਵੇਂ ਕੀਤਾ। ਹੁਣ ਆਹੀ ਸ਼ਬਦ ਤੁਸੀਂ ਲੈ ਲਓ, ਇਹ 'ਚ ਸਾਰੀ ਰਮਾਇਣ ਮਹਾਂਭਾਰਤ ਫਿੱਟ ਹੋਈ ਹੋ। ਰੋਵੇ ਰਾਮਨ ਕਾਲਾ ਪਿਆ, ਸੀਤਾ ਲਕਸ਼ਮਣ ਵਿਛੜ ਗਿਆ। ਇੱਕ ਪੰਗਤੀ ਜਿਹੜੇ ਅਗਲਾ ਪੁੱਛੂ ਵੀ ਉਹ ਰੋਏ ਕਿਵੇਂ, ਪਾਂਡਵ ਕਿਵੇਂ ਰੋਏ। ਹੁਣ ਮਹਾਂਭਾਰਤ ਪੜ੍ਹੀ ਹੋ ਰਮਾਇਣ, ਫਿਰ ਇਹ ਦੱਸਾਂਗੇ। ਠੀਕ ਆ ਵੀ ਗੁਰਮਤਿ ਦੀ ਆਪਣੀ ਮਹਾਨਤਾ ਆ, ਅਤੇ ਮਹਾਰਾਜ ਨੇ ਉਹ ਦ੍ਰਿਸ਼ਟਾਂਤ ਦਿੱਤੇ ਆ। ਉਹ ਦ੍ਰਿਸ਼ਟਾਂਤ ਦੀ ਸਿੱਧੀ ਤਾਂ ਹੀ ਹੋਊਗੀ ਨਾ ਜੇ ਉਹਦਾ ਖੁਲਾਸਾ ਕਰਾਂਗੇ। ਹਾਂਜੀ, ਇਸ ਕਰਕੇ ਫਿਰ ਉਹ ਜਿਹੜੇ ਗ੍ਰੰਥ ਆ ਉਹਨਾਂ ਦਾ ਵੀ ਨੌਲੇਜ, ਕਿ ਮਹਾਰਾਜ 10ਵੇਂ ਪਾਤਸ਼ਾਹ ਨੇ ਅਤੇ 10ਵੇਂ ਗ੍ਰੰਥ ਹੋਰ ਗ੍ਰੰਥਾਂ ਦੇ ਅਨੁਵਾਦ ਕਰਾਏ। ਫਿਰ ਸਾਡੇ ਸਿੱਖ ਸੰਸਕ੍ਰਿਤ ਬ੍ਰਾਹਮਣ ਪੜ੍ਹਾਉਂਦੇ ਨਹੀਂ, 12 ਸਾਲ ਵਿਆਕਰਨ ਪੜ੍ਹੋ ਫਿਰ ਪੜ੍ਹੋ, ਉਹਨੇ ਟਰਾਂਸਲੇਟ ਕਰਾਏ ਸੀ। ਉਹ ਜੰਗਾਂ ਜਿੱਦਾਂ ਬਹੁਤ ਖਜ਼ਾਨਾ ਨਸ਼ਟ ਹੋ ਗਿਆ, ਕੁਝ ਸਰਬ ਲਓ ਜਾਂ 10 ਗੁਣਾ ਜਿੰਨਾ ਕਿਸੇ ਨੂੰ ਮਿਲਿਆ, ਉਹਨਾਂ ਨੇ ਜਲਦਾਂ ਬਣਾਤੀਆਂ, ਹਾਂਜੀ, ਗ੍ਰੰਥ ਜਿਹੜੇ ਸੀਗੇ। ਅਤੇ ਇਸ ਤਰ੍ਹਾਂ ਬਹੁਤ ਕੁਛ ਲੋਪ ਹੋ ਗਿਆ। ਹੁਣ ਚੱਲਿਆ ਅਤੇ 84 'ਚ ਹੋਇਆ, ਅਤੇ ਦਰਬਾਰ ਸਾਹਿਬ ਭਾਈ ਸੰਤੋਖ ਲਾਇਬ੍ਰੇਰੀ ਥੋੜ੍ਹਾ ਕੁਛ ਲੋਪ ਹੋਇਆ ਜਾਂ ਹੋ ਰਿਹਾ। ਇਹ ਤਾਂ ਅੱਖਾਂ ਨਾਲ ਚਸ਼ਮਦੀਦ ਆ ਨਾ, ਹਾਂਜੀ, ਕਿਉਂਕਿ ਜਦੋਂ ਦੁਸ਼ਟ ਲੋਕ ਆਉਂਦੇ ਆ, ਉਹਨਾਂ ਨੂੰ ਹੁੰਦਾ ਪਈ ਇਹ ਗ੍ਰੰਥਾਂ ਤੋਂ ਜਾਂ ਸਾਧਾਂ ਤੋਂ ਕੰਮ ਚੱਲਦਾ, ਇਹਨਾਂ ਨੂੰ ਖਤਮ ਕਰੋ। ਟਕਸਾਲਾਂ ਸੰਪਰਦਾ ਕਾਇਮ ਰਹਿਣਗੀਆਂ, ਪ੍ਰਚਾਰ ਕਰਨਗੇ, ਉਹਨਾਂ ਕੋਲ ਵਿੱਦਿਆ ਹੁੰਦੀ ਗਾਂਹ ਕਰਨਗੇ, ਕਿ ਇਹਨਾਂ ਨੂੰ ਵੀ ਖਤਮ ਕਰੋ, ਇਹਨਾਂ ਗ੍ਰੰਥਾਂ ਨੂੰ ਵੀ ਕਰੋ। ਹਾਂਜੀ, ਬਾਕੀ ਚੀਜ਼ਾਂ ਮਕਾਨ ਬਣਦੇ ਢਹਿੰਦੇ ਰਹਿੰਦੇ ਆ, ਇਹ ਚੀਜ਼ਾਂ ਰੋਜ਼ ਨਹੀਂ ਨਾ ਹੁੰਦੀਆਂ। ਸੋ ਇਸ ਕਰਕੇ ਫਿਰ ਹੁਣ ਦਿਖਾਂਤ ਵਾਪਰੇ, ਹੋਰ ਕਿੰਨਾ ਕੁਛ ਹੈ, ਅਤੇ ਬਹੁਤ ਕੁਛ ਹੈ। ਹਾਂਜੀ, ਅਤੇ ਇਸ ਤਰ੍ਹਾਂ ਹੁਣ ਮਹਾਰਾਜ ਚਰਨਾਂ 'ਚ, ਹਾਂਜੀ, ਹੁਣ ਉਮਰ 77 ਸਾਲ ਹੋ ਗਈ ਆ। ਜ਼ਿੰਦਗੀ ਦੇ 3 ਹਿੱਸੇ ਬੀਤ ਗਏ। 75 3 ਬਣੇ ਨਾ, 25 50 75, ਅਤੇ ਹੁਣ ਪਤਾ ਨਹੀਂ ਉਹਦਾ ਹੁਕਮ ਸੱਦਾ ਕਦੋਂ ਹੋਣਾ। ਅਤੇ ਇਹਨਾਂ ਨੂੰ ਬੱਚਿਆਂ ਨੂੰ ਕਹੀਦਾ ਕਿ ਗੁਣ ਲੈ ਲਓ, ਅਤੇ ਗੁਣ ਤਾਂ ਹੁਣ ਸੰਤ ਬੇਅੰਤ ਦੇ ਗਿਆ,
ਜੋਤਿਸ਼ ਹੈ, ਵੈਦਿਕ ਆ, ਇੱਧਰ ਗੁਰਮਤ ਦਾ ਆ, ਉੱਧਰ ਭਾਰਤੀ ਸੰਸਕ੍ਰਿਤੀ ਦਾ ਹੈਗਾ। ਹਾਂਜੀ, ਅਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਹਵਾ ਅੱਜ ਕੱਲ੍ਹ ਵਿਦੇਸ਼ਾਂ ਦੀ ਜ਼ਿਆਦਾ ਹੋ ਗਈ ਹੈ। ਰਾਗੀ ਵੀ, ਗਿਆਨੀ ਵੀ, ਗ੍ਰੰਥੀ ਵੀ, ਸਾਰਿਆਂ ਦਾ ਉੱਧਰ ਦਾ ਰੁਝਾਨ ਬਣ ਗਿਆ। ਦਰਬਾਰ ਸਾਹਿਬ ਦੇ ਜਿਹੜੇ ਹਜ਼ੂਰੀ ਰਾਗੀ ਛੱਡ ਕੇ ਜਾਈ ਜਾਂਦੇ ਆ। ਹਾਂਜੀ, ਅਤੇ ਬੱਚੇ ਜਿਹੜੇ ਆਮ ਆ +2 ਤੋਂ ਟੱਪਦੇ ਨਹੀਂ। ਕਾਲਜ ਯੂਨੀਵਰਸਿਟੀਆਂ ਬੰਦ ਹੋਣ 'ਤੇ ਆਈਆਂ, +2 ਕਰਕੇ ਜਾਈ ਜਾਂਦੇ ਆ। ਇੱਧਰ ਸਾਡੇ ਪਾਸੇ ਆਉਂਦੇ ਆ, ਇੱਕ ਗ੍ਰਸਤੀਆਂ ਦਾ ਇੱਕੋ ਇੱਕ ਬੱਚਾ, ਅਤੇ ਗਾਂਹ ਜਿਹੜਾ ਟਕਸਾਲਾਂ ਸੰਪਰਦਾ ਸਥਾਨਾਂ ਦਾ ਭਵਿੱਖ ਆ ਉਹ ਵੀ ਤੁਹਾਡੇ ਸਾਹਮਣੇ ਆ। ਕਿਉਂਕਿ ਹੁਣ ਸੇਵਾ ਦਾ ਤਾਂ ਗ੍ਰਸਤੀਆਂ 'ਚੋਂ ਹੋਣੇ ਆ। ਗ੍ਰਸਤੀਆਂ ਦੇ ਇੱਕ ਬੱਚਾ, ਉਹ ਬਾਹਰ ਦਾ ਸਾਰਿਆਂ ਦੇ ਇੱਕੋ ਹੀ ਮਤਲਬ ਹੋ ਗਿਆ, ਹਵਾ ਹੀ ਇੱਕ ਫਿਰ ਗਈ ਆ। ਅਤੇ ਉਹਦੇ ਹੁਣ ਨਾ ਡੇਰਿਆਂ ਜਿਹੜੇ ਪੱਗ ਬਣਾਉਣ ਕਦੇ ਸਾਦੇ ਆ, ਬੰਦੇ ਨਹੀਂ ਮਿਲਦੇ, ਕੀ ਕਰੀਏ। ਜ਼ਿਆਦਾਤਰ ਕਿਸੇ ਨੂੰ ਕੌੜੀ ਨਹੀਂ ਲੱਗਦੀ। ਮਾੜੇ ਬੰਦੇ ਹੋਣਗੇ ਬਦਨਾਮੀ ਕਰਨਗੇ, ਬੰਦੇ ਮਿਲ ਜਾਂਦੇ। ਜੇ ਗ੍ਰਸਤੀ ਨੂੰ ਕਹੀਦਾ ਵੀ ਤੁਸੀਂ ਹੁਣ ਗ੍ਰਸਤ ਭੋਗ ਲਿਆ, ਤੁਸੀਂ ਛੱਡ ਕੇ ਆ ਜਾਓ, ਉਹ ਵੀ ਮੋਹ ਜਾਲ ਨਹੀਂ ਛੱਡਦੇ। ਕੋਈ ਬਿਆਨ ਬਣੋ, ਇੱਧਰ ਵੀ ਹੈ ਨਹੀਂ। ਅਤੇ ਇਸ ਵੇਲੇ ਸਾਡੀ ਬੜੀ ਹਾਲਤ ਡਾਮਾਡੋਲ ਆ। ਕਿਉਂ ਪ੍ਰਚਾਰ ਕਿਵੇਂ ਹੋਊਗਾ? ਹਾਂਜੀ, ਹੁਣ ਬੰਦੇ ਉੱਤੋਂ ਤਾਂ ਆਉਣੇ ਨਹੀਂ, ਇੱਥੋਂ ਹੀ ਆਉਣੇ ਆ। ਅਤੇ ਇਸ ਕਰਕੇ ਹਾਲਾਤ ਇਸ ਤਰ੍ਹਾਂ ਦੇ। ਇੱਕ ਹੁਣ ਸਿੱਖ ਕੌਮ ਦੇ ਅੰਦਰ ਜਥੇਬੰਦੀਆਂ ਬਹੁਤ ਬਣ ਗਈਆਂ, ਫੁੱਟ ਬੜੀ ਹੈ, ਹਰੇਕ ਆਪੋ ਆਪਣੀ ਗੱਲ ਕਰ ਰਿਹਾ। ਜਿਹੜੀ ਯੂਨਿਟੀ ਆ ਉਹ ਖਤਮ ਹੈ। ਜਿਵੇਂ 7ਵੇਂ ਪਾਤਸ਼ਾਹ ਨੇ ਕਿਹਾ ਸੀ, ਅਫਸੋਸ ਅਫਸੋਸ ਅਫਸੋਸ। ਸਿੱਖ ਕਹਿੰਦੇ ਮਹਾਰਾਜ ਆਪ ਦੇ ਰਸਮ ਨੂੰ। ਕਹਿੰਦੇ ਗੁਰੂ ਨਾਨਕ ਸਿੰਘ ਜਿਹੜਾ ਜਹਾਜ਼ ਬਣਾ ਸੀ ਫੁੱਟ ਗਿਆ। ਕਹਿੰਦੇ ਮਹਾਰਾਜ ਤੁਸੀਂ ਉਹੀ ਰੂਪ ਆ, ਇਹਨੂੰ ਕਾਇਮ ਕਰੋ। ਕਹਿੰਦੇ 10 ਵਜੇ ਮੈਂ ਇਹ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਕਿਰਪਾ ਕੀਤੀ। ਅਤੇ ਹੁਣ ਹਾਲਤ ਤੁਹਾਡੇ ਸਾਹਮਣੇ ਕੀ ਬੋਲੀ ਆ। ਹਾਂਜੀ, ਆਪਣੇ ਝੱਗਾ ਝੱਗੇ ਢਿੱਡ ਦੇ ਖੰਡਣ ਵਾਲੀ ਗੱਲ ਆ। ਅਤੇ ਗੁਰੂ ਗ੍ਰੰਥ ਸਾਹਿਬ ਇੱਕ ਸੀਗਾ, ਇਹ 'ਤੇ ਵੀ ਲੋਕਾਂ ਨੇ ਹੱਥ ਚੁੱਕ ਲਿਆ। ਇਹਦੇ ਪਾਠ ਬਦਲੀ ਜਾਂਦੇ ਆ, ਮੰਗਲ ਬਦਲੀ ਜਾਂਦੇ ਆ, ਥਾਂ ਬੇਅਦਬੀਆਂ ਹੋਣ ਰਹੀਆਂ। ਅਤੇ ਮਤਲਬ ਦੁਖਾਂਤ ਇੰਨਾ ਵਾਪਰਿਆ। ਉਹ ਮਹਾਂਪੁਰਖਾਂ ਨੇ ਇੱਕ ਦਿਨ ਬਾਬੇ ਹਰੀਆਂ ਬੇਲਾਂ ਨੂੰ ਬਚਨ ਹੋਇਆ, ਉਹ ਕਹਿੰਦੇ ਬਈ ਹੁਣ ਤਾਂ ਹਾਲਾਤ ਇਹ ਆ ਕਿ ਅਕਾਲ ਤਖ਼ਤ ਨੂੰ ਕਹੀਦਾ ਕੋਈ ਬੱਟੀ ਨਹੀਂ, ਸੁਣਾਈ ਨਹੀਂ, ਅਤੇ ਹੁਣ ਤੂੰ ਆਪਣੇ ਚਰਨਾਂ 'ਚ ਸੱਦ ਲਾ, ਅਤੇ ਜਾਂ ਹੁਣ ਆਪ ਆ ਕੇ ਸੰਭਾਲੋ ਇਹਨਾਂ ਨੂੰ। ਹਾਲਾਤ ਇਸ ਤਰ੍ਹਾਂ ਦੇ ਆ। ਹਾਂਜੀ, ਇਸ ਕਰਕੇ ਇਹ ਅਰਦਾਸ ਕਰੀਦੀ ਹੈ ਕਿ ਭਾਈ ਇਹ ਫੁੱਟ ਨੇ ਅੱਗੇ ਬੜਾ ਨੁਕਸਾਨ ਕੀਤਾ। ਬੰਦੇ ਬਹਾਦਰ ਵੇਲੇ ਹੋਇਆ, ਫਿਰ ਰਣਜੀਤ ਸਿੰਘ ਤੋਂ ਬਾਅਦ ਹੋਇਆ, ਹੁਣ ਫੇਰ ਹੋਇਆ, ਹੋਈ ਜਾ ਰਿਹਾ। ਹਾਂਜੀ, ਅਤੇ ਸਿੰਘਾਂ ਦੀਆਂ ਕੁਰਬਾਨੀਆਂ ਦੀ ਕੋਈ ਕਮੀ ਨਹੀਂ। ਅਤੇ ਮਤਲਬ ਇਹ ਆ ਕਿ ਹੁਣ ਤੁਹਾਨੂੰ ਵੀ ਸਾਰੀ ਸੰਗਤ ਨੂੰ ਇਹ ਬੇਨਤੀ ਕਰੀਦੀ ਹੈ ਕਿ ਮਹਾਰਾਜ ਤੁਹਾਨੂੰ ਖਾਲਸੇ ਨੂੰ ਸਾਰਾ ਕੁਝ ਦੇ ਗਿਆ। ਹੁਣ ਖਾਲਸੇ ਦੀ ਆਪਣੀ ਜ਼ਿੰਮੇਵਾਰੀ ਆ। ਜਿਹੜੀ ਕਮੀ ਆ ਉਹ ਆਪਾਂ ਜਥੇਬੰਦਕ ਹੋ ਕੇ ਆਪ ਦੂਰ ਕਰ ਲਈਏ। ਗੁਆਂਢੀਆਂ ਤਾਂ ਕਰਨੀ ਨਹੀਂ, ਚਾਹੇ ਵਿਦੇਸ਼ਾਂ ਦੇ ਸਿੱਖ ਆ ਚਾਹੇ ਇੱਥੇ ਆ। ਮਹਾਰਾਜ ਦਾ ਪੰਥ ਆ, ਇਹਦਾ ਬੀਜਨਾਸ ਤਾਂ ਹੋਣਾ ਨਹੀਂ। ਅਕਾਲ ਪੁਰਖ ਦੇ ਹੁਕਮ 'ਚ 68 ਪੈਮ ਜੋਰ ਕਰ ਬਚਨ ਕਰਨ ਆਏ, ਪੰਥ ਤਬ ਜਗਤ ਮੈਂ ਜਬ ਤੂੰ ਕਰੇ ਸਾਏ। ਪਰ ਇਸ ਵੇਲੇ ਢਾਹ ਤਾਂ ਬਹੁਤ ਲੱਗੀ ਆ ਨਾ। ਹਾਂਜੀ, ਅਤੇ ਜੇ ਹੁਣ ਆਪਾਂ ਮੂਕ ਦਰਸ਼ਕ ਬਣ ਕੇ ਦੇਖਦੇ ਰਹੀਏ ਫੇਰ ਵੀ ਨਹੀਂ। ਆਪਣਾ ਸਾਰਿਆਂ ਦਾ ਹੀ A ਤੋਂ Z ਫਰਜ਼ ਆ। ਜਿੰਨੀ ਕਿਸੇ ਨੂੰ ਸੋਝੀ ਸਮੱਤ ਦਿੱਤੀ ਹੈ, ਉਹਨਾਂ ਯੋਗਦਾਨ ਪਾਈਏ, ਕਰੀਏ। ਅਤੇ ਹੁਣ ਉਮਰ ਪੁਰਾਣੀ ਆ, ਨਾਲ ਦੇ ਸਾਥੀ ਚੱਲ ਗਏ ਆ, ਆਪਣਾ ਪਤਾ ਨਹੀਂ ਕਦੋਂ ਸੱਦਾ ਆ ਜਾਣਾ। ਇਸ ਕਰਕੇ ਜਿੰਨੀ ਕੁ ਹਿੰਮਤ ਹੈ ਉਨਾ ਕੁ ਕੋਸ਼ਿਸ਼ ਕਰਦੇ ਹਾਂ। ਮਹਾਰਾਜ ਅੱਗੇ ਬੇਨਤੀ ਕਰੀਦੀ ਆ, ਸੱਚੇ ਪਾਤਸ਼ਾਹ ਤੇਰਾ ਪੰਥ ਆ, ਉਹ ਆਪੇ ਹੀ ਸੰਭਾਲ, ਆਪੇ ਕਿਰਪਾ ਕਰ। ਸੋ ਇਸ ਕਰਕੇ ਤੁਹਾਡਾ ਸਿੰਘਾਂ ਦਾ ਧੰਨਵਾਦ ਆ। ਉੱਥੇ ਜਾਂਦੇ ਆ, ਪਿਆਰ ਕਰਦੇ ਆ, ਇੱਥੇ ਆ ਕੇ ਪਿਆਰ ਕਰਦੇ ਆ। ਇੱਥੇ ਦੀ ਸੰਗਤ ਵੀ, ਵਿਦੇਸ਼ ਦੀ ਸੰਗਤ ਵੀ ਹੱਥਾਂ 'ਤੇ ਚੁੱਕਦੀ ਹੈ। ਹਾਂਜੀ, ਸੰਗਤ ਦਾ ਧੰਨਵਾਦ ਜਿੰਨਾ ਕਰੀਏ ਥੋੜ੍ਹਾ ਹੀ ਆ। ਅਤੇ ਉੱਥੇ ਹੁਣ ਸਿੱਖੀ ਸਗੋਂ ਚਮਕਦੀ ਆ, ਇੱਥੇ ਤਾਂ ਤੁਹਾਡੇ ਸਾਹਮਣੇ ਦੇਖੀ ਜਾਂਦੇ ਨੇ। ਹਾਂਜੀ, ਕੇਸ ਰੱਖਣ ਨੂੰ ਤਿਆਰ ਨਹੀਂ, ਬੱਚਿਆਂ 'ਚ ਵੀ ਬਚਣ 'ਚ ਵੀ ਨਸ਼ਾ ਬਹੁਤ ਪ੍ਰਵਾਨ ਹੋ ਗਿਆ। ਹਾਂਜੀ,
ਤੇ ਮਹਾਰਾਜ ਬਥੇਰਾ ਕਥਾ ਵਾਰਤਾ ਪ੍ਰਚਾਰ ਕਰਦੇ ਆ। ਪਤਾ ਨਹੀਂ ਸਾਡੇ ਕਰਮ ਮਾੜੇ ਆ, ਸਾਡੇ 'ਚ ਕਮੀ ਆ, ਕਹਿੰਦਾ ਸਾਡੇ ਬਚਨ ਨਹੀਂ ਗ੍ਰਹਿਣ ਕਰਦੇ, ਬਾਣੀ ਆ ਉਹਨੂੰ ਮੰਨਣ ਨੂੰ ਤਿਆਰ ਨਹੀਂ। ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਜਾਂ ਤਾਂ ਤੁਸੀਂ ਹੁਣ ਆਪ ਆਓ, ਜਾਂ ਕਿਰਪਾ ਕਰੋ, ਜਾਂ ਕੋਈ ਜਿਵੇਂ ਬਾਬਾ ਸੁੰਦਰ ਸਿੰਘ, ਬਾਬਾ ਜਵਾਲਾ ਸਿੰਘ, ਬਾਬਾ ਮਸਤੂਆਂ ਨੇ, ਐਸੀਆਂ ਸ਼ਖਸੀਅਤਾਂ ਨੂੰ ਫੇਰ ਭੇਜੋ। ਮਹਾਰਾਜ ਰਣਜੀਤ ਸਿੰਘ ਤੋਂ ਬਾਅਦ ਡੇਰਕੋਟ ਉਸ ਵੇਲੇ ਸਿੱਖ ਸੀਗਾ 20 ਲੱਖ ਰਹਿ ਗਏ ਸੀ। ਫਿਰ ਆ ਸਿੰਘ ਸਭਾ ਲਹਿਰਾਂ ਗੱਲੀਆਂ, ਫਿਰ ਇਹ ਮਹਾਂਪੁਰਖ ਆਏ, ਉੱਥੇ ਬਾਬਾ ਕਰਮ ਸਿੰਘ ਮਹਾਂਪੁਰਖ, ਬਾਬਾ ਅਮੀਰ ਸਿੰਘ 60 ਕਥਾ ਕੀਤੀਆਂ ਅੰਮ੍ਰਿਤਸਰ ਜ਼ਿੰਦਗੀ, ਬਾਬਾ ਸੁੰਦਰ ਸਿੰਘ ਹਰਖੋਲ ਵਾਲੇ, ਮਸਤੂਆਂ ਨੇ, ਰੇਰੂ ਸਾਹਿਬ ਵਾਲੇ ਆ, ਰਾੜੇ ਵਾਲੇ ਆ, ਨਾਨਕਸਰ ਵਾਲੇ ਆ, ਹੋਰ ਬੇਅੰਤ ਮਹਾਂਪੁਰਖ ਜਿਨ੍ਹਾਂ ਨੇ ਕਹਾਰਪੁਰ ਵਾਲੇ, ਜੌਲਾਂ ਵਾਲੇ, ਦਸਲਪੁਰ ਵਾਲੇ ਕਿਰਪਾ ਕਰਦੇ ਰਹੇ। ਇਹੋ ਜਿਹੀਆਂ ਸ਼ਖਸੀਅਤਾਂ ਭੇਜੋ ਥਾਪ ਵਾਲੀਆਂ, ਜਿਹੜੇ ਤੇਰੇ ਪੰਥ ਦੀ ਸੇਵਾ ਕਰਕੇ ਚੜ੍ਹਦੀ ਕਲਾ ਹੋਵੇ। ਸੋ ਇਸ ਵਾਸਤੇ ਅਰਦਾਸ ਹੀ ਕਰ ਸਕਦੇ ਹਾਂ ਮਹਾਰਾਜ ਅੱਗੇ। ਤੁਸੀਂ ਵੀ ਅਰਦਾਸ ਕਰੋ, ਮੈਂ ਵੀ ਕਰਦਾ, ਸਾਰੇ ਸੰਗਤ ਕਰੋ, ਪੰਥ ਦੀ ਬਾਗ ਡਮਕ ਸੰਭੋ। ਤੇ ਹੁਣ ਨਾਲ ਦੇ ਸਾਥੀ ਚਲੇ ਗਏ, ਦਿਲ ਵੀ ਟੁੱਟ ਜਾਂਦਾ। ਬਾਬਾ ਠਾਕਰ ਸਿੰਘ ਉਹਨਾਂ ਨਾਲ ਸੀਗਾ, ਉਹ ਵੀ ਚਲਾ ਗਿਆ। ਹਰ ਕੋਲ ਸਾਰੇ ਬਜ਼ੁਰਗ ਸੀ, ਉਹ ਚਲੇ ਗਏ। ਪਿੰਡਰੀ ਸੰਤ ਮੋਹਨ ਸਿੰਘ ਸੀ, ਉਹ ਵੀ ਚਲੇ ਗਿਆ। ਹੁਣ ਤਾਂ ਇਹ ਕਰੀਏ ਕਿਹਦੇ ਕੋਲ ਜਾ ਕੇ ਬੈਠੀਏ, ਮਨ ਨੂੰ ਸਕੂਨ ਨਹੀਂ ਆਉਂਦਾ ਹੈ ਕਿ ਨਹੀਂ ਜੀ? ਕਿਉਂ? ਬਜ਼ੁਰਗ ਜਿਹੜੇ ਬੋਹੜ ਦਾ ਦਰਖਤ ਹੁੰਦਾ, ਮਹਾਂਪੁਰਖ ਜਿਹੜੇ ਹੁੰਦੇ, ਕਹਿ ਤਾਂ ਦਿੰਦੇ ਆ ਮਹਾਂਪੁਰਖਾਂ ਦਾ ਬੜਾ ਆਸਰਾ ਹੁੰਦਾ। ਪੁਰਸ਼ ਤਾਂ ਸਾਰੇ ਆ, ਮਹਾਂਪੁਰਸ਼ ਸਾਰੇ ਨਹੀਂ ਨਾ ਹੁੰਦੇ, ਹਾਂਜੀ। ਅਤੇ ਹੁਣ ਸੰਤ ਮੋਹਨ ਸਿੰਘ 103 ਸਾਲ ਹੋ ਕੇ ਗਏ ਆ। ਕਿੰਨਾ ਦੇਖ ਲਓ, ਇੱਥੇ ਪੁਲਿਸ ਵਾਲਾ ਨਹੀਂ ਬੜਿਆ, ਕਿੰਨਾ ਤਪ ਤੇਜ ਸੀ। ਹੋਰ ਮਹਾਂਪੁਰਖ ਲੈ ਲਓ, ਹੁਣ ਤਾਂ ਡੇਰਿਆਂ ਵੀ ਜਾਓ, ਇਹ ਨਹੀਂ ਹੁਣ ਕਿਹਦੇ ਕੋਲ ਬੈਠੇ ਬੰਦਾ। ਹੋਰ ਇਹ ਹੈ ਨਹੀਂ ਜਿਹੜਾ ਕੋਈ ਤਪ ਵਾਲਾ, ਮਨ ਨੂੰ ਸ਼ਾਂਤੀ ਦੇਣ ਵਾਲਾ, ਕਹਿੰਦੇ ਜੀ। ਪਰ ਇਹ ਆ ਪੰਥ ਆ ਗੁਰੂ ਦਾ, ਗੁਰਸਿੱਖ ਹੈਗੇ ਆ ਵਿੱਚ, ਨਿਤਨੇਮੀ ਪ੍ਰੇਮੀ, ਜਿਨ੍ਹਾਂ ਦੇ ਸਿਰ 'ਤੇ ਚੱਲੀ ਜਾਂਦਾ। ਅਰਦਾਸ ਕਰੀਏ, ਇਹੀ ਆਪਣੇ ਕੋਲ। ਸੋ ਇਸ ਕਰਕੇ ਤੁਸੀਂ ਆਏ ਆ, ਜੀ ਆਇਆਂ, ਤੁਹਾਨੂੰ ਪਾ ਗਿਆ। ਅਤੇ ਤੁਸੀਂ ਇਹ ਪ੍ਰਸ਼ਨ ਕੀਤਾ। ਬਾਕੀ ਜੀਵਨੀਆਂ ਤਾਂ 10 ਗੁਰੂਆਂ ਦੀਆਂ ਹੀ ਆ, ਜਾਂ ਜਿਹੜੇ ਉਹਨਾਂ ਤੋਂ ਭਰੋਸਾ ਹੈ, ਗੁਰਸਿੱਖ ਆ। ਅਤੇ ਅਸੀਂ ਕਲਯੁਗੀ ਜੀਵੀਆਂ, ਸਾਡੀਆਂ ਕਾਹਦੀਆਂ ਜੀਵਨੀਆਂ। ਇਹ ਜ਼ਰੂਰ ਆ ਇਹ ਚੰਗੇ ਚੰਗੇ ਮਹਾਂਪੁਰਖਾਂ ਦੇ ਦਰਸ਼ਨ, ਕੋਈ ਸੰਗਤ ਮਿਲਿਆ, ਉਹਨਾਂ ਦੇ ਭੋਰੇ ਮਿਲੇ ਆ, ਜਾਂ ਜਿੱਥੋਂ ਜਿੱਥੋਂ ਨੇ ਗੁਣ, ਜਿੰਨੀ ਕਿ ਹਿੰਮ ਸਮਰੱਥਾ ਕਰੀ ਜਾਂਦੇ ਹਾਂ, ਹਾਂਜੀ। ਅਤੇ ਮਹਾਰਾਜ ਕਿਰਪਾ ਕਰਨ, ਇਹ ਬੇਨਤੀਆਂ ਪ੍ਰਵਾਨ ਕਰ ਲੈਣ। ਤੁਹਾਡਾ ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਆ। ਸੰਗਤਾਂ ਦਾ ਵੀ ਤੁਹਾਨੂੰ ਸ਼ੌਕ ਆ ਵੀ ਇਹ ਜਿਹੜਾ ਖਜ਼ਾਨਾ ਲੋਪ ਨਾ ਹੋਵੇ। ਹੁਣ ਇੱਕ ਨੂਰ ਵਾਲੇ ਗੁਰਪ੍ਰੀਤ ਸਿੰਘ ਆਉਂਦੇ ਹੁੰਦੇ ਆ, ਉਹ ਵੀ ਕਹਿਣਗੇ, ਕਹਿੰਦੇ ਬਾਬਾ ਜੀ ਵੀ ਤੁਹਾਡੇ ਕੋਲ ਆਈਦਾ ਨਾ, ਅਤੇ ਪੁਰਾਣੇ ਸਾਰੇ ਮਹਾਂਪੁਰਖਾਂ ਬਾਰੇ ਸਾਨੂੰ ਰੋਸ਼ਨੀ ਮਿਲ ਜਾਂਦੀ ਆ, ਉਹਨਾਂ ਬਾਰੇ, ਸੰਪਰਦਾ ਬਾਰੇ ਬਹੁਤ ਨੌਲੇਜ ਮਿਲ ਜਾਂਦਾ। ਜਿਹੜੇ ਹੁਣ ਨਵੇਂ ਆ ਉਹਨਾਂ ਨੂੰ ਪਤਾ ਨਹੀਂ ਹੈ, ਹਾਂਜੀ। ਕੋਈ ਹੁਣ ਸੰਪਰਦਾ ਭਾਈ ਮਨੀ ਸਿੰਘ ਦੀ ਆ, ਕੋਈ ਬਾਬਾ ਦੀਪ ਸਿੰਘ ਦੀ ਚੱਲਦੀ ਹੈ, ਭਾਈ ਦਇਆ ਸਿੰਘ ਆ, ਧਰਮ ਸਿੰਘ ਆ। ਹੁਣ ਹੋਤੀ ਮਿਲਣਾ ਦੇ ਲਓ, ਭਾਈ ਦਇਆ ਸਿੰਘ ਆ, ਬਾਬਾ ਸੋਭਾ ਸਿੰਘ ਆ, ਬਾਬਾ ਸਾਹਿਬ ਬੇਦੀ ਜੀ ਨੇ ਰਣਜੀਤ ਸਿੰਘ ਰਾਜ ਦਿੱਤਾ, ਬਾਬਾ ਭਾਂਖੁਰੀ ਵਾਲੇ ਆ, ਬਾਬਾ ਮੀਨਰੰਗਾਬਾਦ ਜਿਹਨੇ ਖਾਲਸਾ ਰਾਜ ਲਈ 13,000 ਸਿੰਘ ਸ਼ਹੀਦ ਹੋਏ, ਬਾਬਾ ਖਦਾਲ ਸਿੰਘ ਲਾਹੌਰ ਨਜ਼ਰਬੰਦ ਰਿਹਾ, ਜਾ ਨਹੀਂ ਸਕਦੇ ਬਾਹਰ, ਬਾਬਾ ਮਹਾਰਾਜ ਸਿੰਘ ਸਿੰਗਾਪੁਰ ਦੀਆਂ ਕਾਲ ਕੋਠੜੀਆਂ 'ਚ ਸ਼ਹੀਦ ਹੋਇਆ। ਜੇ ਸਿੰਘ ਆਏ ਸੀ, ਕਹਿੰਦੇ ਅਸੀਂ ਉੱਥੇ ਆ ਕੇ ਆਏ, ਫੋਟੋਆਂ ਦਿਖਾਉਂਦੇ ਸੀ। ਫਿਰ ਲੈ ਲਓ ਬਾਬਾ ਰਾਮ ਸਿੰਘ, ਉਹਨਾਂ ਨੂੰ ਫੜਦੇ ਰਹੇ। ਫਿਰ ਉੱਥੇ ਬਾਬਾ ਕਰਮ ਸਿੰਘ ਆ, ਬਾਬਾ ਸਿੰਘ, ਬਾਬਾ ਜਵਾਲਾ ਸਿੰਘ ਆ, ਉਹਨਾਂ ਤੋਂ ਭਰੋਸਾ ਹੈ। ਹੋਰ ਮਹਾਂਪੁਰਖ ਬਿਆਨ ਤੇ ਇੱਧਰ ਪਿੰਡਰਾਂ ਵਾਲੇ ਆ, ਹਾਂਜੀ। ਸੰਤ ਸੁੰਦਰ ਸਿੰਘ ਜੀ ਆ, ਸੰਤ ਗਿਆਨੀ ਗੁਰਬਚਨ ਸਿੰਘ ਜੀ ਆ, ਸੰਤ ਬਾਬਾ ਮੋਹਨ ਸਿੰਘ, ਕਰਤਾਰ ਸਿੰਘ ਜੀ ਆ, ਬਾਬੇ ਜਰਨੈਲ ਸਿੰਘ, ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖ ਹੈਗੇ ਆ। ਅਤੇ ਕਈ ਵਾਰੀ ਅੱਖਾਂ ਭਰੇ ਆਉਂਦੀਆਂ
ਇਹ ਮਹਾਂਪੁਰਖੋਂ ਹਾਰੇ ਛੱਡ ਕੇ ਚਲੇ ਗਏ ਕਿ ਨਹੀਂ। ਉਹ ਸਥਾਨ ਤੇ ਹੈਗੇ ਆ ਪਰ ਬਰਕਤ ਮਹਾਂਪੁਰਖਾਂ ਨੂੰ ਹੁੰਦੀ ਹੈ। ਤੁਪ ਕਮਾਈ ਵਾਲੇ ਜਿਹੜੇ ਕਮਾਈ ਵਾਲਿਆਂ ਦੇ ਨਾਲ ਗੱਲਾਂ ਹੁੰਦੀਆਂ। ਸੋ ਇਸ ਕਰਕੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਤੇਰਾ ਪੰਥ ਆ, ਤੁਸੀਂ ਆਪੇ ਕਿਰਪਾ ਕਰੋ, ਇਹਦੀ ਬਾਂਹ ਫੜੋ, ਚੜ੍ਹਦੀ ਕਲਾ, ਕੌਮ 'ਚ ਏਕਤਾ, ਇਤਫਾਕ, ਪਿਆਰ, ਚੜ੍ਹਦੀ ਕਲਾ। ਤੇ ਗਿਆਨੀ ਜੋ ਸੁਣੋ ਕਹਿੰਦੇ ਮਹਾਰਾਜ ਤੁਹਾਡਾ ਇਤਿਹਾਸ ਲਿਖਣਾ, ਕਹਿੰਦੇ 10 ਗੁਰੂਆਂ ਦਾ ਹੈ ਨਹੀਂ ਸੰਗਤ ਦਾ ਭਲਾ, ਕਹਿੰਦੇ ਉਹ 10 ਗੁਰੂਆਂ ਦੇ ਨਹੀਂ ਹੋਇਆ ਸਾਡੇ ਨਾਲ ਹੋ ਜਾਊਗਾ। ਉਹ ਕਹਿੰਦੇ ਮਹਾਰਾਜ ਹੋਰ ਤਾਂ ਹੈ ਨਹੀਂ, ਇਹ ਜਿਹੜੇ ਗਾਂਹ ਬੱਚੇ ਆਉਣਗੇ ਜੇ ਤੁਹਾਡਾ ਕਰਾਂਗੇ ਉਹਨਾਂ 'ਚ ਉਤਸ਼ਾਹ ਬਣ ਜਾਊਗਾ ਕਿ ਨਹੀਂ। ਤੇ ਜੇ ਹੁਣ ਨਹੀਂ ਕਰਾਂਗੇ ਫਿਰ ਉਹ ਭੁੱਲ ਭੁਲਾ ਜਾਣਗੇ। ਤੇ ਇਸ ਤਰ੍ਹਾਂ ਫਿਰ ਉਹ ਵੀ ਹੁਣ ਪੁਰਾਣੇ ਸਰੀਰਾਂ ਨੂੰ ਯਾਦ ਸ਼ਕਤੀ ਹੁੰਦੀ ਹੈ। ਉਹ ਗਿਆਨੀ ਭੁਪਿੰਦਰ ਸੁਣੀ, ਗਿਆਨੀ ਇੰਦਰਜੀਤ ਸੁਣੀ, ਉੱਥੇ ਬੁੱਲਾਂ ਵਾਲੇ ਬੁੱਲਾਂ ਪਰ ਭੋਗ ਪਾਇਆ ਗਿਆ ਸਾਡਾ। ਅਤੇ ਉੱਥੇ ਬਾਬਾ ਜੈਬ ਸਿੰਘ ਵੀ ਆਏ ਸੀ, ਬਾਬਾ ਸੁੰਦਰ ਸਿੰਘ ਵਿਦਿਆਰਥੀ ਪਰੇ, ਬਾਬਾ ਨਰੈਣ ਸਿੰਘ ਲਧਾਈ ਗਏ, ਉਹਨਾਂ ਦੇ ਦਰਸ਼ਨ ਕੀਤੇ 2-4 ਵਾਰੀ। ਅਤੇ ਸੰਤ ਇੰਦਰ ਸਿੰਘ ਜੀ ਮਹਾਰਾਜ ਦੇ ਭਰਾ ਬਾਬਾ ਸੁੰਦਰ, ਉਹਨਾਂ ਨੇ ਤਾਂ ਕਾਫੀ ਦਰਸ਼ਨ ਕੀਤੇ। ਅਤੇ ਬਾਬਾ ਦਦਾਰ ਸਿੰਘ ਪੁਰਾਣੇ ਸੀਗੇ। ਅਤੇ ਉੱਥੇ ਫਿਰ ਉਹ ਕਥਾ ਕੀਤੀ, ਗਿਆਨੀ ਇੰਦਰਜੀਤ ਸੁਣੀ ਵੀ, ਗਿਆਨੀ ਭੁਪਿੰਦਰ ਸੁਣੀ। ਅਤੇ ਸੰਤ ਬਾਬਾ ਜੈਬ ਸਿੰਘ, ਉਹ ਮੈਨੂੰ ਵੀ ਟਾਈਮ ਦਿੱਤਾ। ਉਹ ਫਿਰ ਹੁਣ ਸਾਰੇ ਟਕਸਾਲ ਦੇ ਸੀ, ਅਤੇ ਉਹ ਫਿਰ ਮਾਹੌਲ ਦੇ ਮੁਤਾਬਿਕ ਕਥਾ ਕਰਨੀ ਪੈਂਦੀ ਨਾ। ਮੈਂ ਸੰਤ ਸੁੰਦਰ ਸਿੰਘ ਕੋ ਬਚਨ ਸੁਣਾਏ। ਅਤੇ ਬਾਬਾ ਜੈਬ ਸਿੰਘ ਬਜ਼ੁਰਗ ਸੀਗੇ, ਕਹਿੰਦੇ ਵੀ ਕਮਾਲ ਕਰਤੀ ਵੀ ਅਸੀਂ ਨਾਲ ਰਹੇ ਹਾਂ ਕਿ ਲਿਆਓ ਕਿੱਥੇ ਆ। ਉਹਨੇ ਫਿਰ ਮੈਨੇ ਨਾ ਅੱਖਾਂ 'ਚ ਅੱਖਾਂ ਪਾਈਆਂ ਅਤੇ ਜੱਫੀ ਪਾ ਲਈ, ਅੱਖਾਂ ਭਰ ਲਈਆਂ। ਕਹਿੰਦੇ ਕਮਾਲ ਦੀ ਗੱਲ ਆ, ਇਹੋ ਜਿਹੇ ਬਚਨ ਵਧੀਆ ਸੁਣਾਏ ਆ। ਉਹ ਇਹ ਵੀ ਪੁਰਾਣੇ ਮਹਾਂਪੁਰਖੋਂ ਤੋਂ ਚੀਜ਼ਾਂ ਮਿਲਦੀਆਂ, ਇਹ ਘਰੇ ਤਾਂ ਕੋਈ ਚੀਜ਼ ਜੰਮਦੀ ਨਹੀਂ। ਹੁਣ ਦਵਾਈਆਂ ਬੂਟੀਆਂ ਧਰਤੀ 'ਤੇ ਹੁੰਦੀਆਂ, ਤਾਂ ਸਾਰੀਆਂ ਨੇ ਸਾਂਭੀਆਂ ਹੁੰਦੀਆਂ। ਉਹ ਪੈਸੇ ਵੱਟਦੇ ਆ, ਆਪਾਂ ਰੋਲੀ ਜਾਂਦੇ, ਦਵਾਈਆਂ ਪਾਵੋ ਫੂਕੀ ਜਾਂਦੇ ਹਾਂ। ਇਸ ਤਰ੍ਹਾਂ ਵੀ ਇਹ ਖਜ਼ਾਨਾ ਲੜੀ ਤੁਰੀ ਆਉਂਦੀ ਹੈ। ਇਹਨੂੰ ਪਰੰਪਰਾ ਕਹਿੰਦੇ ਆ, ਜਿਹੜੀ ਗਾਂਹ 'ਤੇ ਗਾਂਹ ਤੁਰੀ ਜਾਂਦੀ ਹੈ। ਹਾਂਜੀ, ਲੜੀਵਾਰ ਸੰਪਰਦਾ ਕਹਿ ਦਿਓ। ਹਾਂਜੀ, ਅਤੇ ਸੰਪਰਦਾ ਦਾ ਮਤਲਬ ਵੀ ਪਰੰਪਰਾ ਹੁੰਦਾ, ਸਾਮ ਵਿਸ਼ੇਸ਼ ਕਰਕੇ ਪਰੰਪਰਾ ਜਿਹੜੀ ਕੋਈ ਸੀਨੇ ਪਸੀਨੇ ਤੁਰੀ ਆਉਂਦੀ। ਹੁਣ ਬਾਬਾ ਕਿਰਪਾਲ ਸਿੰਘ ਟੀਕਾ ਕਰਕੇ ਦੇ ਗਿਆ, ਹੁਣ ਜਿੰਨੇ ਮਰਜ਼ੀ ਕਰ ਲਓ, ਐਡੀ ਛਾਲ ਮਾਰਨੀ ਔਖੀ ਆ। ਹਾਂਜੀ, ਅਤੇ ਇਸ ਤਰ੍ਹਾਂ ਸੰਤਾਂ ਦੀਆਂ 16 ਟੇਪਾਂ ਹੋ ਗਈਆਂ। ਬਾਬੇ ਠਾਕੁਰ ਸੁਣੇ ਉਦੋਂ ਉਹ ਆਪਣੇ ਤਵਿਆਂ ਤੋਂ ਸਾਰਾ ਮਾਸਟਰ ਜੀ ਨੇ ਅਤਾਰਾ ਕੀਤਾ ਸੀ, ਸਿੰਘਾਪੁਰੀ ਸੰਗਤ ਨੇ ਕੀਤਾ, ਕਿੰਨਾ ਲਾਭ ਆ। ਇਸ ਕਰਕੇ ਤੁਹਾਡਾ ਦੁਬਾਰਾ ਫੇਰ ਸਾਰੇ ਸਿੰਘਾਂ ਦਾ ਧੰਨਵਾਦ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਦੇ ਚਰਨ 'ਚ ਆਪਾਂ ਰਲ ਮਿਲ ਕੇ ਅਰਦਾਸ ਕਰੀਏ, ਬਿਰਥਾ ਕਦੇ ਨਾ ਹੋਵੇ। ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਦਾਸ। ਕਿ ਜਿੰਨੀਆਂ ਵੀ ਸਿੰਘਾਂ ਨੇ ਜਥੇਬੰਦੀਆਂ, ਇਹਨਾਂ ਸਾਰਿਆਂ ਨੂੰ ਵੀ ਆਪਾਂ ਹਾਂਜੀ ਇੱਕੋ ਹੀ ਬਾਗ ਦੇ ਫੁੱਲਿਆਂ, ਇਕੱਲਾ ਫੁੱਲਿਆ ਇਕੱਠੇ ਕਰੀ ਗੁਲਦਸਤਾ ਬਣ ਜਾਂਦਾ। ਇਹ ਭੇਦ ਨਾ ਪਾਓ, ਇਹ ਫਲਾਨੀ ਜਥੇਬੰਦੀ ਫਲਾਨੀ, ਸਾਰੇ ਰਲ ਮਿਲ ਕੇ ਆਪਾਂ ਸਭ ਸਖਾਲੀ ਬੂਠੀਆ ਇਹ ਹੋਆ ਹਲੇਮੀ ਰਾਜਿਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਦੇਸਾਂ ਪ੍ਰਦੇਸਾਂ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਉਹਨਾਂ ਮਹਾਂਪੁਰਖਾਂ ਦੇ ਚਰਨਾਂ 'ਚ ਵੀ ਅਰਦਾਸ ਕਰੀ ਦੀ ਹੈ ਕਿ ਸਾਡਾ ਤਾਂ ਕੋਈ ਜਪ ਤਪ ਹੈ ਨਹੀਂ, ਤੁਸੀਂ ਆਪਣੀ ਕਮਾਈ 'ਚੋਂ ਕਿਣਕਾ ਦੇ ਕੇ ਅੱਗੇ ਵੀ ਕਿਰਪਾ ਕਰਦੇ ਹਾਂ, ਹੋਰ ਕਿਰਪਾ ਕਰ ਦਿਓ। ਇਹ ਮਨੁੱਖ ਜਨਮ ਮਿਲਿਆ, ਹੁਣ ਮਾਂ ਪਿਓ ਨੇ ਇੱਧਰ ਤੋਰਿਆ, ਇੱਧਰ ਆਏ ਹਾਂ, ਉਹਨਾਂ ਨੂੰ ਵੀ ਮੂੰਹ ਦਿਖਾਉਣਾ ਕੀ ਕਰਕੇ ਆਇਆ, ਪੂਰਾ ਉਤਰਿਆ ਕਿ ਨਹੀਂ, ਵੀ ਅਧੂਰਾ ਹੀ ਹਾਂ। ਵੀ ਸੱਚੇ ਪਾਤਸ਼ਾਹ ਮਿਹਰ ਕਰੋ, ਝੋਲੀ ਖੈਰ ਪਾਓ, ਹਮ ਭੀਖ ਭਿਖਾਰੀ ਤੇਰੇ, ਤੂੰ ਨਿਜਬਤ ਹੈ ਦਾਤਾ, ਤੁਸੀਂ ਕਿਰਪਾ ਕਰਦੇ ਹੋ। ਤੁਹਾਡੇ ਰਾਜ ਸੱਜਣ ਠਾਕੁਰ ਚੋਂ ਲੱਖੋ ਧੜ ਵੀ ਕਿਰਪਾ ਕਰ ਦਿੰਦੇ ਹਾਂ। ਅਤੇ ਜਿੱਦਾਂ ਬੰਦਾ ਆਪਣੀ ਚਤਰਾਈ ਨਾ ਕਰੀ ਜਾਏ, ਕਹਿੰਦੇ ਘਾਲ ਨਾ ਮਿਲਿਓ ਸੇਬ ਨਾ ਮਿਲਿਓ ਆਏ ਚਿੰਤਾ। ਜੇ ਤੁਸੀਂ ਮਿਹਰ ਕਰਦੇ ਹੋ ਤੁਹਾਨੂੰ ਫਰਕ ਕੋਈ ਨਹੀਂ ਪੈਣਾ। ਅਤੇ ਰਵਿਦਾਸ ਜੀ ਕਹਿੰਦੇ ਵੀ ਤੁਹਾਡਾ ਨਾਮ ਪਤਿਤ ਪਾਵਨ ਆ,
ਨਾਮ ਤੁਹਾਡੇ ਬਹੁਤ ਹੈ। ਜੇ ਅਸੀਂ ਪਾਪ ਨਾ ਕਰਦੇ ਤੁਹਾਡੇ ਨਾਮ ਪਤਿਤ ਪਾਵਨ ਕਿਵੇਂ ਪੈਂਦਾ? ਇਹ ਕਿਰਪਾ ਕਰਕੇ ਸਾਨੂੰ ਬਖਸ਼ ਦਿਓ। ਹੁਣ ਉਹਨਾਂ ਦਾ 647ਵਾਂ ਜਨਮ ਦਿਨ ਮਨਾਇਆ, ਭਗਤ ਰਵਿਦਾਸ ਜੀ ਦਾ, ਗੁਰੂ ਹਰਿਰਾਏ ਸਾਹਿਬ ਦਾ ਵੀ ਅਵਤਾਰ ਪੁਰਬ ਮਨਾਇਆ। ਉਹਨਾਂ ਦੀ ਵੀ ਉਹ ਸਿੰਘਾਂ ਨੇ ਥੋੜ੍ਹੀ ਕਥਾ ਰਿਕਾਰਡ ਕੀਤੀ ਸੀ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਬਾ ਜੀ, ਬਹੁਤ ਬਹੁਤ।